जी का खालसा वाहिगुरु जी की फतेह। भाई साहब भाई कुलविंदर सिंह जी हजूरी रागी जत्था गुरुद्वारा साहिब पातशाही 10वीं सिरसा, इस जत्थे का बहुत बहुत धन्यवाद। भावें शहर दी संगतां रोज़ाना सुन रही हैं, पर अज जो लाइव ते तुहाडा सारिਆਂ ਦਾ जो गुरु साहब का जस आप गा रहे हैं और साहिबजादे की शहीदी बारे आप सुन रहे हैं। जो शब्द भाई साहब उन्होंने पढ़िया वो गुरु गोबिंद सिंह जी महाराज ने इस तरह ही मरना मनसा सूर्या हक है, क्योंकि आपां अपने जो अधिकार ने अपने जो ड्यूटियां फर्ज वो संपूर्ण तौर पर गुरु आशे अनुसार निभाउण लई पूरी दृढ़ता दे विच रहना चाहिए। गुरु महाराज कृपा करन सारिਆਂ ते ही। मैं हुण बेनती करूँगा साडे इत्थों दे प्रचारक भाई गोपाल सिंह जी सिर्फ 10 मिनट के लिए आप संगतां नूं वो अज दी जो संदर्भ है, जो सफरे शहादत है, ਉਹਦੇ बारे वो लड़ी चलाउणगे। उस तो बाद साडे कोले सियाणे सियाणे प्रचारक आए ने, वो लड़ी नूं अगे चलदी रखणगे। और इन्हां ने इत्थे रह के तुहाडे कोले सरसे दे पिंडां दे विच और सारे इलाकों के इन्होंने प्रचार प्रसार साढ़े नाल पिछले 2 महीनों तो ये लगे हुए हैं। सो भाई साहब को बेनती है कि भाई गोपाल सिंह जी सिर्फ 10 मिनट लिए अपना प्रकरण शुरू करन। वाहिगुरू जी का खालसा वाहिगुरू जी की फतेह। तो संगतां नूं बेनती है भाई जरूरी कि जिथे कोई तुहानूं जगह मिलती है वो उस तरह सजण की कृपालता करन, क्योंकि जिहड़ा कोई ਤੋਰਾ फेरा ਜਾਂ कोई इधर उधर जे होना वो डिस्टर्ब ना आप करिए। सारियां LEDs बाहर लगियां ने, इत्थे 2 लगियां ने लंगर दे विच ते मेन गेट दे विच। उत्थे जिथे जिथे भी तुसी सेवावां भी कर रहे हो नाल दी नाल सरवण भी करो ते चुप दा दान बख्शो, एकाग्रता बनाई रखो। वाहिगुरू जी का खालसा वाहिगुरू जी की फतेह। धन वाहिगुरू साहिब जी। जाओ तो प्रेम खेलन का चाओ, सिर धरो तली गली मेरी आओ। इत मार्ग पैर तरीजै, सिर दीजै कान न कीजै। जो तेरा रंग राते स्वामी, तिनका जन्म मरण दुख नासा। तेरी बख्श न मिटै कोई, सतगुर का दिलासा। जो तेरा रंग राते
ਤਾਂ ਕਿ ਸਾਡੀ ਸਾਰਿਆਂ ਦੀ ਤਨ ਕਰਕੇ, ਮਨ ਕਰਕੇ ਔਰ ਧਨ ਕਰਕੇ ਹਾਜ਼ਰੀ ਲੱਗੇ। ਕੁਝ ਸਿੱਖਣ ਦਾ ਯਤਨ ਕਰਿਓ, ਕਿਉਂਕਿ ਆਏ ਸਾਲ ਦੀ ਤਰ੍ਹਾਂ ਆਪਾਂ ਇਹ ਸ਼ਹੀਦੀ ਜਿਹੜਾ ਦਿਹਾੜਾ ਮਨਾਉਣੇ ਆਂਗੇ, ਪਰ ਮਨਾਉਣ ਦਾ ਸਾਡਾ ਇਹ ਮਕਸਦ ਹੋਣਾ ਚਾਹੀਦਾ ਵੀ ਕੁਝ ਸਿੱਖਿਆ ਜਾਵੇ। ਜੋ ਦਾਸ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਦੋ ਬਚਨ, ਦੋ ਪੰਕਤੀਆਂ ਅਤੇ ਸੁਆਮੀ ਦੁੱਖ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦ ਹੋਏ। ਸਰੀਰਕਾਂ ਦੇ ਬਚਨ ਨੇ, ਜੋ ਤੇਰਾ ਰੰਗੀ ਬਖਸ਼ ਨਾ ਮੇਟੈ ਕੋਈ, ਸਤਿਗੁਰੂ ਕਾ ਦਿਲਾਸਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਜਿਹੜੇ ਤੇਰੇ ਨਾਲ ਜੁੜ ਗਏ, ਹੇ ਪ੍ਰਮਾਤਮਾ, ਜਿਹੜੇ ਤੇਰੇ ਨਾਲ ਜੁੜ ਗਏ, ਹੇ ਪ੍ਰਮਾਤਮਾ, ਜਿਹੜੇ ਤੇਰੇ ਨਾਲ ਜੁੜ ਗਏ ਨਾ, ਉਹਨਾਂ ਦਾ ਜੰਮਣਾ ਮਰਨਾ ਮੁੱਕ ਜਾਂਦਾ ਏ। ਇੱਕ ਤੇ ਮਰਨਾ ਹੁੰਦਾ ਸਰੀਰ ਕਰਕੇ, ਤੇ ਦੂਜਾ ਮਰਨਾ ਸਾਧ ਸੰਗਤ ਆਤਮਿਕ ਮੌਤ। ਮੇਰੇ ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਸਰੀਰ ਕਰਕੇ ਵੀ ਜਿਹੜਾ ਮਰਨਾ ਮੁੱਕ ਜਾਂਦਾ ਹੈ ਸਾਡੀ ਸੁਰਤ ਦੇ ਵਿੱਚੋਂ। ਸਰੀਰ ਕਰਕੇ ਤੇ ਇੱਕ ਦਿਨ ਅਸੀਂ ਮਰਨਾ ਹੀ ਮਰਨਾ ਵਾ, ਪਰ ਮਹਾਰਾਜ ਜੀ ਕਹਿੰਦੇ ਆਤਮਿਕ ਮੌਤ ਤੇ ਨਹੀਂ ਮਰਨਾ। ਪਰ ਆਤਮਿਕ ਮੌਤ ਸਾਡੀ ਕਦੋਂ ਹੁੰਦੀ ਆ ਗੁਰੂ ਸਵਾਰਿਓ? ਗੁਰੂ ਨਾਨਕ ਸਾਹਿਬ ਜੀ ਦੇ ਬਚਨ ਪੜ੍ਹਦੇ ਆ ਨਾ ਪਰੋਜ, ਆਸਾ ਮਹਿਲਾ ਪਹਿਲਾ, ਆਖਾਂ ਜੀਵਾਂ ਵਿਸਰੈ ਮਰ ਜਾਉ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਦੋਂ ਅਸੀਂ ਪ੍ਰਮਾਤਮਾ ਦਾ ਨਾਮ ਆਖਦੇ ਆਂ, ਨਾਮ ਲੈਂਦੇ ਆਂ ਤੇ ਜਿਉਂਦੇ ਆਂ, ਤੇ ਜੇ ਸਾਡੇ ਤੋਂ ਵਿਸਰ ਜਾਂਦਾ ਤੇ ਸਾਡੀ ਆਤਮਿਕ ਮੌਤ ਹੋ ਜਾਂਦੀ ਆ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰੂ ਕਾ ਦਿਲਾਸਾ। ਸੱਚਮੁੱਚ ਗੁਰਮ ਪਿਆਰਿਓ, ਅੱਜ ਦਾ ਜਿਹੜਾ ਦਿਨ ਹੈ ਨਾ 21 ਦਸੰਬਰ 6 ਪੋਹ, ਅੱਜ ਦਾ ਜਿਹੜਾ ਦਿਨ ਸਕੱਤਰ ਸਾਹਿਬ ਜੀ ਜ਼ਿਕਰ ਕਰਦੇ ਸੀ ਆਪ ਸੰਗਤਾਂ ਦੇ ਨਾਲ ਕਿ ਅੱਜ ਦੀ ਜਿਹੜੀ ਰਾਤ ਲੰਘ ਕੇ ਗਈ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਨੰਦਪੁਰ ਸਾਹਿਬ ਦਾ ਕਿਲਾ ਛੱਡਿਆ। ਹੌਸਲਾ ਵੇਖੋ,
ਕਲਗੀਧਰ ਪਾਤਸ਼ਾਹ ਜੀ ਦਾ। ਔਰ ਜਿਹੜੇ ਨਾਲ ਸਿੰਘ ਨੇ, ਇੱਕ 40 ਸਿੰਘ 40 ਮੁਕਤੇ ਹੋਏ ਜੋ ਬਾਅਦ ਵਿੱਚ, ਇੱਕ ਉਹ 40 ਸਿੰਘ ਜਿਨ੍ਹਾਂ ਨੇ ਬੇਦਾਵਾ ਲਿਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਉਹ ਤੇ ਛੱਡ ਕੇ ਚਲੇ ਗਏ। ਪਰ ਜਿਹੜੇ ਅੰਦਰ ਸਨ, ਭਾਈ ਦਇਆ ਸਿੰਘ ਜੀ ਵਰਗੇ, ਭਾਈ ਮਾਨ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਭਾਈ ਜੀਵਨ ਸਿੰਘ ਜੀ ਵਰਗੇ, ਔਰ ਚਾਰੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਜੀ, ਹੋਰ ਕਿੰਨੇ ਸਿੰਘ ਨੇਗੇ, ਉਹਨਾਂ ਦਾ ਦਿਲਾਸਾ, ਉਹਨਾਂ ਦਾ ਹੌਸਲਾ ਵੇਖੋ। ਉਹ ਹੌਸਲਾ ਆਇਆ ਕਿੱਥੋਂ ਹੈ ਗੁਰਮੁਖੋ? ਉਹ ਦ੍ਰਿੜਤਾ ਕਿੱਥੋਂ ਆਈ ਹੈ? ਗੁਰਸਵਾਰਿਓ, ਜੇ ਦ੍ਰਿੜਤਾ ਦਾ ਸੰਕਲਪ, ਜੇ ਇਰਾਦੇ ਦਾ ਸੰਕਲਪ, ਜੇ ਹੌਸਲੇ ਦਾ ਸੰਕਲਪ ਵੇਖਣਾ ਚਾਹੁੰਦੇ ਹੋ ਤੇ ਆ ਦਿਨਾਂ ਨੂੰ ਯਾਦ ਕਰਿਓ। ਆ ਦਿਨਾਂ ਦਾ ਜੋ ਇਤਿਹਾਸ ਹੈ ਇਹਨੂੰ ਯਾਦ ਕਰਿਓ ਤੇ ਪੜ੍ਹਿਓ। ਤੁਹਾਨੂੰ ਦ੍ਰਿੜ ਇਰਾਦੇ ਦਾ ਸੰਕਲਪ, ਤੁਹਾਨੂੰ ਹੌਸਲੇ ਦਾ ਸੰਕਲਪ ਮਿਲ ਜਾਣਾ। ਤੇਰੀ ਬਖਸ਼ ਨਾ ਮਿਟੇ ਕੋਈ, ਸੱਚਮੁੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਖਸ਼ਿਸ਼ ਸੀ ਉਹਨਾਂ ਸਿੰਘਾਂ ਤੇ, ਉਹਨਾਂ ਪਿਆਰਿਆਂ ਤੇ, ਜਿਨ੍ਹਾਂ ਦੇ ਇਰਾਦੇ ਦ੍ਰਿੜ, ਜਿਨ੍ਹਾਂ ਦੇ ਹੌਸਲੇ ਬਰਕਰਾਰ ਸੀ। ਉਹ ਚਾਹੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸਿੰਘ ਸਨ, ਭਾਈ ਮਤੀ ਦਾਸ ਜੀ ਵਰਗੇ, ਭਾਈ ਸਤੀ ਦਾਸ ਜੀ ਵਰਗੇ, ਭਾਈ ਦਿਆਲਾ ਜੀ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੂੰ ਆਪਾਂ ਗੁਰਮੁਖੋ ਰੋਜ਼ ਅਰਦਾਸ ਦੇ ਵਿੱਚ ਯਾਦ ਕਰਦੇ ਆ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਆਰਿਆਂ ਨਾਲ ਚਿਰੇ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਉਹਨਾਂ ਦੇ ਦ੍ਰਿੜ ਇਰਾਦੇ ਵੇਖਿਓ, ਕਿਉਂਕਿ ਸਤਿਗੁਰਾਂ ਦੀ ਬਖਸ਼ਿਸ਼ ਸੀ ਉਹਨਾਂ ਤੇ। ਜੋ ਮਹਾਰਾਜ ਕਹਿੰਦੇ, ਜੋ ਤੇਰੇ ਰੰਗ ਦਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨਾ ਮਿਟੇ ਕੋਈ, ਸਤਿਗੁਰੂ ਕਾ ਦਿਲਾਸਾ। ਉਹਨਾਂ ਤੇ ਕਿਰਪਾ ਸੀ ਗੁਰੂ ਪਾਤਸ਼ਾਹ ਜੀ ਦੀ, ਤਾਂ ਕਰਕੇ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ। ਸੋ ਜਿੰਨਾ ਸਮਾਂ ਮਿਲਿਆ ਸੀ ਆਪ ਸੰਗਤ ਦੇ ਨਾਲ ਵਿਚਾਰ ਕੀਤੀ ਹੈ, ਭੁੱਲ ਚੁੱਕ ਦੀ ਖਿਮਾ ਬਖਸ਼ਿਓ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਬਲਾਉ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਸਾਹਿਬ, ਭਾਈ ਗੋਪਾਲ ਸਿੰਘ ਹੋਰਾਂ ਦਾ। ਪਲੀਜ਼ ਸਮੇਂ 'ਚ ਰਹਿ ਕੇ ਆਪਣੀਆਂ ਹਾਜ਼ਰੀਆਂ ਲਵਾਓ, ਕਿਉਂਕਿ ਆਪਣੇ ਕੋਲ ਸਾਰੇ ਵਿਦਵਾਨ ਸੱਜਣ ਵੀ ਆ ਚੁੱਕੇ ਨੇ। ਭਾਈ ਸਾਹਿਬ ਭਾਈ ਅਮਰਿੰਦਰ ਸਿੰਘ ਜੀ ਵੀ ਆ ਰਹੇ ਨੇ, ਔਰ ਕਵੀ ਅਵਤਾਰ ਸਿੰਘ ਤਾਰੀ ਵੀ ਆ ਰਹੇ ਨੇ। ਆਪਾਂ ਉਹਨਾਂ ਤੋਂ ਵੀ ਸੁਣਨਾ। ਸਿਰਫ ਹੁਣ 10 ਮਿੰਟ ਲਈ ਭਾਈ ਸਾਹਿਬ ਭਾਈ ਇੰਦਰਪਾਲ ਸਿੰਘ ਜੀ, ਜੋ ਸਾਡੇ ਬਹੁਤ ਵਧੀਆ ਵਿਦਵਾਨ ਪ੍ਰਚਾਰਕ ਨੇ, ਪੜ੍ਹੇ ਲਿਖੇ ਨੇ, ਔਰ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਸਮੇਂ 'ਚ ਰਹਿ ਕੇ ਪਲੀਜ਼ ਬਾਰ-ਬਾਰ ਨਾ ਕਹਿਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ। ਮਨ ਤਨ ਅੰਤਰ ਵਸ ਦੁਖਾ ਨਾਸ ਹੋਏ, ਹੱਥ ਦੇ ਆਪ ਰਖ ਵਿਆਪੈ ਭਉ ਨਾ ਕੋਏ। ਹੱਥ ਦੇ ਆਪ ਰਖ ਵਿਆਪੈ ਭਉ ਨਾ ਕੋਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਪਾਵਨ ਦਰਬਾਰਾਂ ਅੰਦਰ ਆਪਾਂ ਸੱਜ ਬੈਠੇ ਹਾਂ। ਮਹਾਨ ਸ਼ਹੀਦ ਮਾਤਾ ਗੁਜਰ ਕੌਰ, 4 ਸਾਹਿਬਜ਼ਾਦੇ, ਹੋਰ ਅਨੇਕਾਂ ਗੁਰੂ ਕੇ ਪਿਆਰਿਆਂ ਦੀ ਸ਼ਹਾਦਤ ਨੂੰ ਯਾਦ ਕਰਨ ਦੇ ਲਈ ਸਫਰੇ ਸ਼ਹਾਦਤ ਸਮਾਗਮ ਦੇ ਵਿੱਚ ਆਓ, ਜਿੰਨਾ ਕੁ ਸਮਾਂ ਹੈ ਆਪਾਂ ਉਹਨਾਂ ਮਹਾਨ ਸ਼ਹੀਦਾਂ, ਯੋਧਿਆਂ, ਸੂਰਬੀਰਾਂ ਨੂੰ ਯਾਦ ਕਰੀਏ। ਜਿੱਥੇ ਆਪਾਂ ਉਹਨਾਂ ਮਹਾਨ ਸੂਰਬੀਰ ਯੋਧਿਆਂ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ, 5-7 ਮਿੰਟ ਉਹਨਾਂ ਸੂਰਬੀਰ ਯੋਧਿਆਂ ਦੀਆਂ ਪਿਆਰ ਦੀਆਂ ਗੱਲਾਂ ਆਪਾਂ ਸਾਂਝੀਆਂ ਕਰੀਏ। ਆਰੰਭਤਾ ਤੋਂ ਪਹਿਲਾਂ ਲਈਏ ਗੁਰੂ ਪਿਤਾ ਦੇ ਕੋਲੋਂ ਅਸੀਸ, ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ 1-2 ਗੱਲਾਂ ਸਿੱਖਣੀਆਂ ਨੇ ਸਾਹਿਬਜ਼ਾਦਿਆਂ ਦੇ ਕੋਲੋਂ। ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਹੁੰਦੀ ਹੈ,
ਇਹ ਜੋ ਦਿਨ ਅੱਜ ਤੋਂ ਸ਼ੁਰੂ ਹੋਇਆ ਹੈ, ਇਹ 13 ਪੋਹ ਤੱਕ ਇਸੇ ਤਰ੍ਹਾਂ ਚੱਲਣੇ ਹਨ। ਜਿੱਥੇ ਖੂਨ ਦੀ ਗੱਲ ਹੋ ਰਹੀ ਹੈ, ਮੌਤ ਦੀ ਗੱਲ ਹੋ ਰਹੀ ਹੈ, ਉੱਥੇ ਪਿਆਰ ਦੀਆਂ ਖੇਡਾਂ ਵੀ ਖੇਡੀਆਂ ਜਾ ਰਹੀਆਂ ਨੇ। ਅੱਜ ਆਪਣੇ ਪਰਿਵਾਰਾਂ ਦੇ ਅੰਦਰ ਆਪਸੀ ਪਿਆਰ ਇਤਫਾਕ ਦੀ ਜੋ ਘਾਟ ਪੈਂਦੀ ਜਾ ਰਹੀ ਹੈ ਨਾ, ਆਪਾਂ ਸਾਹਿਬਜ਼ਾਦਿਆਂ ਤੋਂ ਸਿੱਖੀਏ। ਜਦੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਜੰਗ ਦੇ ਅੰਦਰ ਸ਼ਹੀਦ ਹੋ ਜਾਂਦੇ ਨੇ, ਛੋਟੇ ਭਰਾਤਾ ਬਾਬਾ ਜੁਝਾਰ ਸਿੰਘ ਜੀ ਜਾ ਕੇ ਆਪਣੇ ਪਿਤਾ ਦੇ ਨਾਲ ਇੱਕ ਗਿਲਾ ਕਰਦੇ ਨੇ, ਰੋਸ ਪ੍ਰਗਟ ਕਰਦੇ ਨੇ। ਤੇ ਉਹ ਰੋਸ ਹੁੰਦਾ ਹੈ, भाई से बिछड़ कर हमें जीना नहीं आता, सोना नहीं, खाना नहीं, पीना नहीं भाता। सतगुरु जी नूं कहंदे ने, सतगुरु जी जदों दा मैं वड्डा होया, मैं खेडिया मेरे वड्डे भरा दे नाल, असीं रोटी इकट्ठियां खाधी, असीं शस्त्र विद्या इकट्ठियां सिੱਖੀ, सब कुछ इकट्ठियां कीता, वस्त्र लए इकट्ठियां लए, किते जांदे सां इकट्ठे जांदे सां। ਅੱਜ ਮੌਤ ਦੀ ਵਾਰੀ ਆਈ ਹੈ ਤੇ ਮੇਰੇ ਵੱਡੇ ਭਰਾ ਨੂੰ ਇਕੱਲਿਆਂ ਕਿਉਂ ਤੋਰਿਆ ਹੈ? ਇਹ ਉਹਨਾਂ ਦਾ ਗਿਲਾ ਹੈ। ਭਾਈ ਸੇ ਵਿਛੜ ਕਰ ਹਮੇ ਜੀਣਾ ਨਹੀਂ ਆਤਾ, ਖਾਣਾ ਨਹੀਂ, ਪੀਣਾ ਨਹੀਂ, ਸੋਨਾ ਨਹੀਂ ਪਾਤਾ। ਅੱਜ ਕੱਲ੍ਹ ਆਪਾਂ ਸਮਾਜ ਵਿੱਚ ਵੇਖਦੇ ਹਾਂ, 4 ਪੈਸਿਆਂ ਦੇ ਲਈ ਭਰਾ ਭਰਾ ਦਾ ਕਾਤਲ ਬਣ ਜਾਂਦਾ ਹੈ। ਸਾਨੂੰ ਸਿੱਖਣ ਦੀ ਲੋੜ ਹੈ। ਤੇ ਜਦੋਂ ਬਾਬਾ ਜੁਝਾਰ ਸਿੰਘ ਜੀ ਮੈਦਾਨੇ ਜੰਗ ਦੇ ਅੰਦਰ ਗਏ, ਜ਼ਖਮੀ ਹਾਲਤ ਹੈ, ਤੇ ਕਵੀ ਜੀ ਲਿਖਦੇ ਨੇ, ਵੱਡੇ ਭਰਾ ਦੀ ਲਾਸ਼ ਨੂੰ ਝੋਲੀ ਵਿੱਚ ਰੱਖਿਆ ਤੇ ਸਵਾਲ ਕਰਦੇ ਨੇ, ਸਰ ਗੋਦ ਮੇ ਲੇਕਰ ਕਹਾ ਭਾਈ ਸੇ ਬੋਲੋ, ਦੇਖੋ ਤੋ ਜਰਾ ਕੌਣ ਹੈ ਹਮ ਆਂਖ ਤੋਂ ਖੋਲੋ, ਇਸ ਖਾਬੇ ਗਿਰਾਂ ਸੇ ਜਰਾ ਹੋਸ਼ਿਆਰ ਤੋਂ ਹੋ ਲੋ। ਕਹਿਣ ਲੱਗੇ, ਵੀਰ ਵੇਖ ਤੈਨੂੰ ਮਿਲਣ ਵਾਸਤੇ ਕੌਣ ਆਇਆ। ਮੈਂ ਇੱਕ ਆਵਾਜ਼ ਮਾਰਦਾ ਸਾਂ, ਤੂੰ ਦੌੜਿਆ ਆਉਂਦਾ ਸੈਂ। ਅੱਜ ਵੇਖ ਤੈਨੂੰ ਮਿਲਣ ਵਾਸਤੇ ਕੌਣ ਆਇਆ ਹੈ। ਸਰ ਗੋਦ ਮੇ ਲੇਕਰ ਕਹਾ ਭਾਈ ਸੇ ਬੋਲੋ, ਇਸ ਖਾਬੇ ਗਿਰਾਂ ਸੇ ਜਰਾ ਹੋਸ਼ਿयार तो हो लो, देखो तो जरा कौन है हम आंख तो खोलो, सोने की ही ठानी है अगर मिल के तो सो लो। कहते जे तेनू सौना ही चंगा लगा ते मैनू भी नाल सवा, भाई अगर तुम्हें गंजे शहीदां की ज़मी है, ठानी हुई बसेरे की हमने भी यही है। कह लगे जो थां मौत वास्ते मेरे वड्डे भरा नूं चंगी लगी, मैं भी अपने वड्डे भरा दे नाल ही इत्थे प्राण त्यागने हन। इह सी उन्हां दा प्यार। दूजी घाटना साडे समाज दे अंदर वड्डियां दे सत्कार दी है। अज समाज दे विच वेखीदा बहुत सारे बजुर्ग तरसदे ने, साडे बच्चे साडे कोल बहन, कोई गलबात करन, कोई प्यार नाल बुलाउण। बहुत सारे बजुर्ग इसे करके मानसिक रोगी हुंदे जा रहे ने। पर जदों माता गुजर कौर ते छोटे साहिबजादियां दा प्यार तकदे हां, ढाडी सोहन सिंह जी शीतल ने लिखिया, कहंदे किन्ना प्यार है जदों आखिरी वार फतेह बुलाई ना, साहिबजादे आखिरी वार ठंडे बुरज चों विदा होण लगे ने ते उत्थे ढाडी साहब ने कविता लिखी, तुर पै दोवें लाडले जद फतेह बुला के, वार अखीरी मां दे चरनी हथ ला के, बूहे विचों परत के बोले मुस्का के, मां उड़ीकांगे असीं सचखंड विच जाके। कहंदे हुण तां तुसीं सानूं उड़ीकिया करदे सी भी बच्चे आउणगे, खवावां पियावांगे, पर अज असीं नहीं, अज तुसीं नहीं, अज असीं उड़ीकांगे। मां उड़ीकांगे असीं सचखंड विच जाके, पर ना आउणा तुसां ने चिर बहुता ला के, साडा जी नहीं लगना तुसीं छेती आउणा, नहीं तां रुस पऊ फतेह सिंह तेरा दिल परचाउणा, तेरी गोदी बाजना सचखंड भी पाउणा। 3 महीनिਆਂ ਦੇ ਸਾਹਿਬਜ਼ਾਦੇ ਨੂੰ माता गुजर कौर जी ने दुध दीआं पूणियां ਭਿਉਂ ਭਿਉਂ के पालिया। ਤੇ ਜਦੋਂ ਸਾਹਿਬਜ਼ਾਦੇ ने बाबा फतेह सिंह जी ने होश संभाली, मां ਦੇ रूप ਦੇ ਵਿੱਚ माता गुजर कौर जी ਨੂੰ ਹੀ ਉਹਨਾਂ ਨੇ ਦੀਦਾਰ ਕੀਤੇ। ਤੇ ਜਾਂਦੇ ਹੋਏ ਕਹਿ ਰਹੇ ਨੇ, ਤੇਰੀ ਗੋਦੀ ਬਾਜਨਾ ਸੱਚਖੰਡ ਵੀ ਪਾਉਣਾ, ਮਾਵਾਂ ਬਾਜੋ ਲੱਗਦਾ ਮਾਂ ਸੁਰਗ ਡਰਾਉਣਾ। ਕਹਿਣ ਲੱਗੇ ਤੇਰੇ ਤੋਂ ਬਿਨਾਂ ਤਾਂ ਸਾਨੂੰ ਸਵਰਗ ਵੀ ਡਰਾਉਣਾ ਲੱਗੇਗਾ। ਤੇ ਮਾਤਾ ਗੁਜਰ ਕੌਰ ਜੀ ਦਾ ਕਿੰਨਾ ਪਿਆਰ ਹੈ ਸਾਹਿਬਜ਼ਾਦਿਆਂ ਦੇ ਨਾਲ। ਮਾਤਾ ਜੀ ਕਹਿਣ ਲੱਗੇ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਜੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ,
ਮਾਂ ਪੁੱਤਰਾਂ ਦੀ ਸਾਂਝ ਜਿਉਂ ਚਾਨਣ ਪਰਛਾਵਾਂ, ਪੁੱਤਾਂ ਦੁਆਲੇ ਰਾਮ ਕਰ ਮਾਵਾਂ ਦੀਆਂ ਬਾਹਾਂ, ਤੋਰ ਘਰਾਂ ਦੀਆਂ ਰੌਣਕਾਂ ਮੈਂ ਸੁਰਗ ਵਸਾਵਾਂ। ਕਹਿਣ ਲੱਗੇ ਮੈਂ ਤਾਂ ਸਵਰਗ ਦੇ ਹੁਣ ਜਾ ਕੇ ਉੱਥੇ ਉਸ ਥਾਂ ਤੇ ਜਾ ਕੇ ਸਵਰਗ ਵਸਾਉਣੇ ਹਨ। ਏਸੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਦਾ ਪਿਆਰ, ਪਰਿਵਾਰ ਦੇ ਅੰਦਰ ਸਤਿਕਾਰ। ਕਿੰਨੀ ਲੋੜ ਹੈ ਅੱਜ ਦੇ ਸਮੇਂ ਐਸੀਆਂ ਸ਼ਖਸੀਅਤਾਂ ਦੀ, ਉਹਨਾਂ ਤੋਂ ਸਾਨੂੰ ਸਿੱਖਣ ਦੀ ਲੋੜ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਹਿਬ ਜੀ ਦਾ ਵੀ ਸਿੱਖਾਂ ਦੇ ਨਾਲ ਕਿੰਨਾ ਪਿਆਰ ਹੈ, ਇਹ ਵੀ ਸਾਂਝਾ ਕਰ ਲਈਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਆਪਣੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਜੀ ਦੇ ਲਾਸ਼ਾਂ ਦੇ ਕੋਲੋਂ ਦੀ ਲੰਘਣ ਲੱਗਦੇ ਨੇ ਨਾ, ਤੇ ਕਵੀ ਨੇ ਉੱਥੇ ਬੜੀ ਸੋਹਣੀ ਪਿਆਰ ਦੀ ਗੱਲ ਆਖੀ। ਕਹਿੰਦੇ ਬਾਬਾ ਦਇਆ ਸਿੰਘ ਜੀ ਨੇ ਜਦੋਂ ਆਖਿਆ ਕਿ ਤੁਸੀਂ ਇਹਨਾਂ ਨੂੰ ਕਫਨ ਦੇ ਅੰਦਰ ਲਿਟਾਓ, ਜੇ ਤੁਸੀਂ ਹੁਕਮ ਕਰੋ ਤੇ ਕਫਨ ਪਾ ਦਿਆਂ, ਤੇ ਕਵੀ ਨੇ ਲਿਖਿਆ ਸੁਨਕਰ ਬਾਤ ਗੁਰੂ ਜੀ ਬੋਲੇ, कहने लगे सुन गुरु सिखा, धर्म की राह पर चलने वाले के नहीं कफन किस्मत में लिखा। शहीद के मुंह पे कफन का पर्दा शहादत का दस्तूर नहीं, केवल मेरा बेटा कफन में लेटे ये मुझको मंजूर नहीं। और भी कितने सिंह हैं मेरे जिन्होंने जंग में शहीदी पाई, पुरजा पुरजा कट मरे दुश्मन को ना पिठ दिखलाई। फिर एक के साथ प्यार जताना ये कोई इंसाफ नहीं, बेटों बेटों में जो फर्क समझे ऐसा भी कोई बाप नहीं। कहते इत्थे मेरे ये दो नहीं 40 पुत्र पै हुए ने, ते मैं अपने पुत्रां दे अंदर फर्क नहीं समझांगा। ये धन गुरु गोबिंद सिंह साहब जी का सिखां दे नाल प्यार है। पुत्रां तो वध के साहब जी ने प्यार किया। होर भी बड़ियां प्यार दीयां खेडां ने, पर समय की सीमा विच रहना जरूरी हुंदा है। सतगुरु जी कृपा करन, संगत नूं चढ़दी कला बख्शण। समूह प्रबंधक साहिबानां दा, प्रधान जी दा, मैंबर साहिबानां दा, आई हुई साध संगत जी दा, सकत्तर साहिब जी दा, धन श्री गुरु ग्रंथ साहिब सच्चे पातशाह जी दा धन्नवाद। बोलदियां कोलों होईयां गलतियां संगत ते गुरु जी बख्श लैण। बुलाओ फतेह आखो जी। वाहिगुरू जी का खालसा, वाहिगुरू जी की फतेह। बहुत बहुत धन्नवाद भाई साहब भाई इंद्रपाल सिंह जी का, जिन्हों ने बहुत थोड़े समय दे विच जो अज का प्रकरण है सफरे शहादत, जिस तरह की दास्तान बयान की है, उन्होंने बहुत सोहने लफ्ज़ों के विच सारी साध संगत जी नूं उस समय का इतिहास सरवण करवाया। उन्होंने बहुत बहुत धन्नवाद। संगतां प्रति बेनती है कि भाई बच्चों नूं चुप कराओ, चुप का दान बख्शो। जिथे जगह मिलती है, देखो पिछे बड़िया बड़िया LED बाहर सारे लगियां हुई हैं। वैसे तो पंडाल च सजो, पंडाल बहुत बड़ा है, पंडाल दे विच जिथे भी जगह मिलती है प्लीज़ उत्थे बड़ी शांति दे नाल बैठो। प्रबंधक वीर मेरे वो भी आसे पासे सारिया संगतां नूं यही प्रेरणा कर रहे हैं कि जिथे जिथे भी LED लगियां ने, जे तुसीं नहीं पंडाल च बैठना जां बच्चे तुहानूं थोड़ा जिहा परेशान करदे आ, उन्हां नूं LED दे सामने बिठा लो और पर एकाग्रता बख्शो। एकाग्रता नाल ही सारी ये जिहड़ा प्रकरण है वो शुरू होना है। मैं साडे बहुत ही सत्कारयोग कवि सरदार अवतार सिंह जी तारी साहब, जिहड़े स्पैशल तौर पर गुरु की नगरी श्री अंमृतसर साहब तो आए ने। देशां विदेशां दे विच उन्हां दा नाम है। रोज़ाना ही तुसीं TV माध्यम राहीं जां अपने WhatsApp ते YouTube ते उन्हां नूं सरवण करदे हो, और उन्हां ने देशां विदेशां विच नामना खट्टी है। गोल्ड मैडलिस्ट ने। पिछले 4-5 दिनों तो जदों भी वो स्टेज ते आके अज दी दास्तान सुणाउंदे है, मानो सीन पेश कर देंगे है। और रात तो संगत इन्नियां भावुक हो गई कि इन्हां दी अखां भी छलक रही सन और संगतां भी भुब्बां मार के रो रही सन। रोण भी क्यों ना, क्योंकि अज दे सर्दियां दे दिनां च जदों आपां सारे रजाइयां कंबलां मखमली बिस्तरियां दे विच बैठे हुन्ने आ, तां तुसीं अपने दिल ते हत्थ धर के अखां नेत्र बंद करके सोचो कि वो 7 साल ते 9 साल के साहिबजादे
ਜੋ ਦਾਦੀ ਮਾਂ ਨਾਲ ਠੰਡੇ ਬੁਰਜ ਦੇ ਵਿੱਚ ਭੁੱਖਣ ਪਾਣੇ, ਉਹ ਉੱਥੇ ਅੱਜ ਦੀਆਂ ਰਾਤਾਂ ਕਿਵੇਂ ਗੁਜ਼ਾਰਦੇ ਸਨ, ਇਹ ਆਪਾਂ ਨੂੰ ਬੱਚਿਆਂ ਵਾਲਿਆਂ ਨੂੰ ਪਤਾ ਹੈ। ਅਸੀਂ ਉਹਨਾਂ ਦੀਆਂ ਜੋ ਕਥਾ ਕਹਾਣੀਆਂ ਨੇ, ਜੋ ਉਹਨਾਂ ਸੂਰਬੀਰ ਯੋਧਿਆਂ ਨੇ ਸਾਡੀਆਂ ਸਰਦਾਰੀਆਂ ਕਾਇਮ ਕਰਨ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ, ਧੰਨ ਦਸ਼ਮੇਸ਼ ਪਿਤਾ, ਧੰਨ ਦਸ਼ਮੇਸ਼ ਪਿਤਾ ਦੇ ਸਾਹਿਬਜ਼ਾਦੇ, ਇਹੀ ਕਹਿਣਾ ਬਣਦਾ ਹੈ। ਔਰ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੂੰ ਕਿ ਆਪਣੇ ਬੱਚਿਆਂ ਨੂੰ ਅੱਜ ਦਾ ਜੋ ਤੁਸੀਂ ਸੁਣ ਕੇ ਜਾਓਗੇ, ਸਾਰਾ ਉਹ ਕਥਾ ਕਹਾਣੀਆਂ ਸਾਖੀਆਂ ਦੇ ਰੂਪ ਦੇ ਵਿੱਚ ਸੁਣਾ ਕੇ ਤੁਸੀਂ ਸਾਰਿਆਂ ਨੇ ਉਹਨਾਂ ਨੂੰ ਵੀ ਗੁਰਮਤਿ ਦੇ ਨਾਲ ਜੋੜਨਾ ਹੈ। ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਵਿੱਚ ਸੰਤ ਬਾਬਾ ਗੁਰਮੀਤ ਸਿੰਘ ਜੀ ਤਲੋਕੇ ਵਾਲੇ, ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਉਹ ਸਾਡੇ ਹਰਿਆਣਾ ਕਮੇਟੀ ਦੇ ਵੀ ਮੀਤ ਪ੍ਰਧਾਨ ਨੇ, ਉਹਨਾਂ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਜੀ ਸਾਹੂਵਾਲਾ ਅਤੇ ਨਾਲ ਮਲਕ ਸਿੰਘ ਜੀ ਭਵਦੀ, ਉਹ ਸਾਰੇ ਆ ਰਹੇ ਨੇ। ਮੈਂ ਉਹਨਾਂ ਦਾ ਸਟੇਜ ਵੱਲੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆ ਕੇ ਸਟੇਜ 'ਤੇ ਨਾਲ ਸੱਜ ਜਾਣ। ਉਹਨਾਂ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਸਰਦਾਰ ਅਵਤਾਰ ਸਿੰਘ ਜੀ ਤਾਰੀ ਸਾਹਿਬ ਉਹ ਆਪਣੀਆਂ ਰਚਨਾਵਾਂ ਪੇਸ਼ ਕਰਨ। ਉਹਨਾਂ ਦੇ ਨਾਲ ਬਹੁਤ ਸਾਰੀਆਂ ਸ਼ਖਸੀਅਤਾਂ, ਜਿਸ ਤਰ੍ਹਾਂ ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲੇ, ਬਾਬਾ ਪੂਰਨਦਾਸ ਜੀ, ਹੋਰ ਵੀ ਜਿਨ੍ਹਾਂ ਦੇ ਨਾਮ ਮੇਰੇ ਕੋਲ ਆਈ ਜਾਣਗੇ, ਮੈਂ ਸਾਰੇ ਬੋਲੀ ਜਾਵਾਂਗਾ। ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਬਾਬਾ ਜੀ ਦੇ ਨਾਲ, ਸਾਰੀ ਕਮੇਟੀ ਦੇ ਨਾਲ ਆ ਰਹੇ ਹਨ। ਉਹ ਜਿਵੇਂ ਜਿੱਥੇ ਕੋਈ ਜਗ੍ਹਾ ਮਿਲਦੀ ਹੈ ਜਾਂ ਉੱਪਰ ਸਟੇਜ 'ਤੇ ਜੋ ਵੀ ਜਗ੍ਹਾ ਉੱਪਰ ਆ ਕੇ ਬਿਰਾਜਮਾਨ ਹੋ ਜਾਣ। ਔਰ ਇੱਧਰ ਦੀ ਆ ਜਾਓ ਬਾਬਾ ਜੀ। ਸੋ ਸਾਰੀਆਂ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਭਾਈ ਚੁੱਪ ਦਾ ਦਾਨ ਬਖਸ਼ੋ ਅਤੇ ਆਪਾਂ ਤਾਰੀ ਸਾਹਿਬ ਦੀਆਂ ਰਚਨਾਵਾਂ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਰੀ ਸਾਹਿਬ ਜੀ। ਵਾਹਿਗੁਰੂ। ਥੋੜਾ ਬੇਸ ਕਰਿਓ, ਇੱਕੋ ਕਰਕੇ ਨਾ ਥੋੜਾ ਬੇਸ ਕਰੋ। ਵਾਹਿਗੁਰੂ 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 ਜੀ। ਥੋੜਾ ਹੋਰ ਕਰੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੁਗ ਜੁਗ ਅਟਲ ਦਸਾਂ ਗੁਰੂਆਂ ਦੀ ਜੋਤ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ। ਆਓ ਅੱਜ ਆਪਾਂ ਪਿਛਲੇ 4 ਦਿਨਾਂ ਤੋਂ ਕਲਗੀਧਰ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ
ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸੰਬੰਧਿਤ ਇਹ ਦੀਵਾਨ ਸੱਜ ਰਹੇ ਹਨ ਸਾਧ ਸੰਗਤ ਜੀ, ਜੋ ਹਰਿਆਣਾ ਮੈਨੇਜਮੈਂਟ ਕਮੇਟੀ ਨੇ ਉਲੀਕੇ ਹਨ ਆਪ ਸੰਗਤਾਂ ਦੇ ਸਹਿਯੋਗ ਨਾਲ। ਸਤ ਸੰਗਿਓ, ਜਿਉਂ ਦਾ ਹਰਿਆਣਾ ਬਣਿਆ ਅੱਜ ਤੱਕ ਸਾਧ ਸੰਗਤ ਜੀ ਇਹੋ ਜਿਹੇ ਸਮਾਗਮ, ਗੁਰਮੁਖ ਸਮਾਗਮ ਕਦੀ ਨਹੀਂ ਹੋਏ। ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ ਫਤਿਹਗੜ੍ਹ ਸਾਹਿਬ ਵੱਲ, ਚਮਕੌਰ ਸਾਹਿਬ ਵੱਲ, ਮਾਸੀਵਾੜੇ ਸਾਹਿਬ ਵੱਲ ਜਾਣਾ ਪੈਂਦਾ ਸੀ। ਅੱਜ ਵੀ ਜਾਂਦੇ ਹੋ, ਲੇਕਿਨ ਇਹ ਉਪਰਾਲਾ ਹਰਿਆਣਾ ਸਿੱਖ ਮੈਨੇਜਮੈਂਟ ਕਮੇਟੀ ਨੇ ਕੀਤਾ, ਜੋ ਵਧਾਈ ਦੇ ਪਾਤਰ ਹਨ। ਥੋੜ੍ਹਾ ਜਿਹਾ ਹੋਰ ਕਰੇ, ਇੱਕੋ ਕਰਕੇ ਖੜਾ। ਵਾਹਿਗੁਰੂ, ਇੱਕੋ ਖੜਾ ਲਗਾ ਜਾ। ਵਾਹਿਗੁਰੂ ਵਾਹਿਗੁਰੂ। ਠੀਕ। ਪਿਛਲੇ ਦੀਵਾਨਾਂ ਵਿੱਚ ਸਾਧ ਸੰਗਤ ਮੈਂ ਸ਼ਹਾਦਤ ਪ੍ਰਥਾਏ ਕਵਿਤਾਵਾਂ ਸਾਂਝੀਆਂ ਕਰਦਾ ਆ ਰਿਹਾ ਹਾਂ, ਜਿਵੇਂ ਮੈਨੂੰ ਹੁਕਮ ਹੋਇਆ। ਅੱਜ ਮੈਂ ਇੱਕ ਰਚਨਾ ਚੁਣੀ ਹੈ ਸਾਧ ਸੰਗਤ। ਰਚਨਾ ਸਰਹੰਦ ਦੀ ਦੀਵਾਰ ਦੇ ਸਾਹਮਣੇ ਕਵੀ ਖੜਾ ਹੈ ਔਰ ਉਸ ਖੂਨੀ ਦੀਵਾਰ ਨਾਲ ਕੁਝ ਗੱਲਾਂ ਕਰਦਾ ਹੈ। ਸਾਧ ਸੰਗਤ ਜੀਓ, ਸਤ ਸੰਗਿਓ, ਪਰਿਵਾਰ ਵਿਛੋੜਾ ਹੋ ਗਿਆ। ਕਲਗੀਧਰ ਪਾਤਸ਼ਾਹ ਔਰ ਵੱਡੇ ਸਾਹਿਬਜ਼ਾਦੇ ਕੁਝ ਸਿੰਘਾਂ ਨਾਲ ਕਲਗੀਧਰ ਪਾਤਸ਼ਾਹ ਚਮਕੌਰ ਦੀ ਗੜੀ ਵੱਲ ਚਲੇ ਗਏ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਪਾਰ ਕਰਦਿਆਂ ਵਿਛੜ ਗਏ। ਅੱਗੋਂ ਗੰਗੂ ਮਿਲ ਗਿਆ। ਇਤਿਹਾਸ ਤੋਂ ਆਪ ਜਾਣੂ ਹੋ। ਮੈਂ ਜੋ ਬੇਨਤੀ ਕਰਨ ਲੱਗਾ ਸਾਧ ਸੰਗਤ, ਅੱਜ ਸਾਡੇ ਕੋਲ ਅਨੇਕਾਂ ਹੀ ਸਾਧਨ ਹਨ ਸਰਦੀ ਤੋਂ ਬਚਣ ਵਾਸਤੇ, ਗਰਮੀ ਤੋਂ ਬਚਣ ਵਾਸਤੇ। ਤੇ ਗੁਰੂ ਪਰਿਵਾਰ ਨੇ ਸਾਧ ਸੰਗਤ ਸ੍ਰੀ ਅਨੰਦਪੁਰ ਸਾਹਿਬ ਛੱਡਣ ਲੱਗਿਆਂ ਜੋ ਕੁਝ ਵੀ ਪ੍ਰਸ਼ਾਦਾ ਪਾਣੀ ਛਕਿਆ ਉੱਥੇ ਹੀ ਛਕਿਆ ਹੈ। ਰਸਤੇ ਵਿੱਚ ਕੁਝ ਨਹੀਂ ਮਿਲਿਆ। ਕੋਈ ਬਸਤਰ ਕੋਲ ਨਹੀਂ ਹਨ। ਹਨੇਰੀਆਂ ਰਾਤਾਂ ਸਰਸਾ ਨਦੀ ਪਾਰ ਕਰਦਿਆਂ ਉਹ ਵੀ ਭਿੱਜ ਗਏ, ਪਾਣੀ ਨਾਲ ਗੁੜੁੱਚ ਹੋ ਗਏ। ਕਹਿਰਾਂ ਦੀ ਸਰਦੀ। ਸਾਧ ਸੰਗਤ ਜੀਓ, ਗੰਗੂ ਲੈ ਗਿਆ। ਗੰਗੂ ਦੇ ਆਪਣੇ ਕੋਲ ਕੁਛ ਨਹੀਂ ਸੀ। ਉਹਨੇ ਕੀ ਖਾਣ ਨੂੰ, ਕੀ ਛਕਣ ਨੂੰ, ਕੀ ਦੇਣਾ ਸੀ। ਇੱਥੋਂ ਇਤਿਹਾਸ ਚੱਲਦਾ ਰਿਹਾ। ਕੁਛ ਲਾਲਚ ਕਰਕੇ ਮਾਤਾ ਜੀ ਔਰ ਗੰਗੂ ਨੇ ਸਾਹਿਬਜ਼ਾਦਿਆਂ ਨੂੰ ਹਕੂਮਤ ਦੇ ਹਵਾਲੇ ਕਰ ਦਿੱਤਾ, ਪਕੜਾ ਦਿੱਤਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਗਈ। ਆਪ ਜੀ ਸਾਰਾ ਇਤਿਹਾਸ ਜਾਣਦੇ ਹੋ। ਆਓ ਇੱਕ ਰਚਨਾ ਮੈਂ ਆਪਾਂ ਸਰੀਰਕ ਤੌਰ 'ਤੇ ਗੁਰੂ ਦਰਬਾਰ ਵਿੱਚ ਬੈਠੇ ਰਹੀਏ, ਆਤਮਿਕ ਤੌਰ 'ਤੇ ਆਓ ਸਾਧ ਸੰਗਤ ਫਤਿਹਗੜ੍ਹ ਸਾਹਿਬ ਦੀ ਉਸ ਪਾਵਨ ਧਰਤੀ 'ਤੇ ਚੱਲੀਏ, ਜਿੱਥੇ ਮਾਤਾ ਗੁਜਰੀ ਜੀ ਅਤੇ ਸ਼ਹਿਨਸ਼ਾਹ ਗੁਰਦੇਵ ਪਿਤਾ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਕੈਦ ਹਨ। ਉਸ ਵਕਤ ਦਾ ਸੀਨਮਾ ਆਪ ਜੀ ਦੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗਾ। ਸਾਧ ਸੰਗਤ ਆਓ, ਮਰਿਆਦਾ ਅਨੁਸਾਰ ਫਤਿਹ ਦੀਆਂ ਸਾਂਝਾਂ ਪਾਈਏ। ਕੋਈ ਰਸਨਾ ਖਾਲੀ ਨਾ ਰਹੇ। ਗੱਜ ਕੇ ਆਖੋ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ 'ਤੇ ਬਹੁਤ ਮਹਾਨ ਸ਼ਖਸੀਅਤਾਂ ਬਾਬਾ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਭਰਪੂਰ ਸਿੰਘ ਜੀ, ਸਕੱਤਰ ਧਰਮ ਪ੍ਰਚਾਰ ਕਮੇਟੀ, ਜੋ ਸਟੇਜ ਦੀ ਸੇਵਾ ਬਾਖੂਬੀ ਨਿਭਾ ਰਹੇ ਨੇ। ਸਾਰੀਆਂ ਡਿਊਟੀਆਂ ਜੋ ਸੇਵਾ 'ਚ ਲੱਗੀਆਂ, ਦਿਨ ਰਾਤ ਇੱਕ ਕੀਤਾ ਹੋਇਆ ਇਹਨਾਂ ਵੀਰਾਂ ਸਾਰਿਆਂ ਨੇ। ਅਤੇ ਆਓ ਸਾਧ ਸੰਗਤ ਜੀ, ਉਹ ਰਚਨਾ ਮੈਂ ਸਮੇਂ ਦੀ ਸੀਮਾ ਵਿੱਚ ਰਹਿ ਕੇ ਉਹ ਆਪ ਜੀ ਨਾਲ ਸਾਂਝੀ ਕਰਨ ਲੱਗਾ ਹਾਂ। ਮਾਂ ਗੁਜਰੀ ਦੇ ਬਲੀਦਾਨ ਦਾ ਕੋਈ ਅੰਦਾਜ਼ਾ ਲਾ ਕੇ ਦੱਸੇ। ਮਾਂ ਗੁਜਰੀ ਦੇ ਬਲੀਦਾਨ ਦਾ ਕੋਈ ਅੰਦਾਜ਼ਾ ਲਾ ਕੇ ਦੱਸੇ। ਨੰਨੇ ਨੰਨੇ ਪੋਤਰਿਆਂ ਨੂੰ ਨੀਹਾਂ ਵਿੱਚ ਚਿਣਾ ਕੇ ਦੱਸੇ। ਮਾਂ ਗੁਜਰੀ ਦੇ ਬਲੀਦਾਨ ਦਾ ਕੋਈ ਅੰਦਾਜ਼ਾ ਲਾ ਕੇ ਦੱਸੇ। ਨੰਨੇ ਨੰਨੇ ਪੋਤਰਿਆਂ ਨੂੰ ਨੀਹਾਂ ਵਿੱਚ ਚਿਣਾ ਕੇ ਦੱਸੇ। ਸਤ ਸੰਗਿਓ, ਜਿੰਨਾ ਲਹੂ ਪਿਲਾਇਆ ਮਾਤਾ
ਪਾਣੀ ਕੋਈ ਪਿਲਾ ਕੇ ਦੱਸੇ, ਦਸਮ ਪਿਤਾ ਦੇ ਜਿਗਰੇ ਵਰਗਾ ਜਿਗਰਾ ਕੋਈ ਬਣਾ ਕੇ ਦੱਸੇ। ਜਿੰਨਾ ਲਹੂ ਸਾਧ ਸੰਗਤ ਜੀ, ਦਸਮ ਪਿਤਾ ਦੇ ਜਿਗਰੇ ਵਰਗਾ ਜਿਗਰਾ ਕੋਈ ਬਣਾ ਕੇ ਦੱਸੇ। ਜਿਸਨੇ ਪੱਤ ਵਤਨ ਦੀ ਢੱਕੀ, ਅੱਜ ਵੇਲੇ ਸਿਰ ਆ ਨਹੀਂ ਸਕਿਆ। ਦੋ ਪੁੱਤਰਾਂ ਦੀਆਂ ਲਾਸ਼ਾਂ ਉੱਤੇ 2 ਗਜ਼ ਕੱਪੜਾ ਪਾ ਨਾ ਸਕਿਆ। ਸਾਧ ਸੰਗਤ, ਕਵਿਤਾ ਜਿਹੜੀ ਬਹੁਤ ਸੂਖਮ ਹੈ, ਸੂਖਮ ਹਾਲਾਤ ਦੇ ਵਿੱਚ ਪੜ੍ਹੀ ਜਾਂਦੀ ਹੈ। ਬਹੁਤ ਸੋਹਣਾ ਪ੍ਰਬੰਧ ਹੈ ਸਾਧ ਸੰਗੀਓ। ਲੇਕਿਨ ਜਕਾਰਿਆਂ ਦੀਆਂ ਗੂੰਜਾਂ ਨਾਲ ਕਿਤੇ ਕੋਈ ਸ਼ੇਰ ਚੰਗਾ ਲੱਗੇ ਤਾਂ ਸਤ ਸੰਗੀਓ, ਜਕਾਰਿਆਂ ਦੀਆਂ ਗੂੰਜਾਂ ਨਾਲ ਕਵਿਤਾ ਦਾ ਸਵਾਗਤ ਕਰਨਾ। ਸ਼ਹਿਨਸ਼ਾਹ ਗੁਰਦੇਵ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਰਿਵਾਰ ਦਾ ਇਤਿਹਾਸ। ਆਓ ਮੈਂ ਵੀਰਾਂ ਨੂੰ ਬੇਨਤੀ ਕਰਦਾ ਹਾਂ, ਇੱਕ ਜਕਾਰਾ ਸਾਂਝਾ ਕਰੀਏ, ਫਿਰ ਮੈਂ ਉਹ ਰਚਨਾ ਆਪ ਜੀ ਨਾਲ ਸਾਂਝੀ ਕਰਾਂਗਾ। ਕਰੋ ਕਿਰਪਾ। ਭੈਣੋ, ਤੁਸੀਂ ਵੀ ਆਪਣੇ ਪਿਆਰ ਦਾ ਸਬੂਤ ਦਿਓ। ਤੁਸੀਂ ਮਾਈ ਭਾਗੋ ਦੀਆਂ ਵਾਰਸਾਂ। ਕੋਈ ਮੇਰੀ ਭੈਣ ਇੱਕ ਜਕਾਰਾ ਸਾਂਝਾ ਕਰੇ। ਚੜ੍ਹਦੀ ਕਲਾ। ਇੱਕ ਜਕਾਰਾ ਸਟੇਜ ਵੱਲੋਂ ਮੈਂ ਆਪ ਜੀ ਨਾਲ ਸਾਂਝੀ ਕਰਦਾ ਹਾਂ ਸਾਧ ਸੰਗਤ, ਔਰ ਸਿਮਰ ਬੇਨਤੀ ਵੀ ਕਰਦਾ ਹਾਂ, ਆਪਣੀ ਹੋਂਦ ਅਤੇ ਪਿਆਰ ਦਾ ਸਬੂਤ ਦਿੰਦੇ ਹੋਏ ਗਜ਼ਵੀਂ ਆਵਾਜ਼ ਵਿੱਚ ਸਾਧ ਸੰਗਤ ਜੀ ਉਹ ਜਕਾਰੇ ਦਾ ਉੱਤਰ ਦੇਣਾ। ਬੋਲੇ ਸੋਨੇ ਹਾਲ, ਧਰਮ ਦੇ ਆਕਾਸ਼ ਵਿੱਚ ਰੌਸ਼ਨ ਸਿਤਾਰਿਆਂ ਚੋਂ ਵੱਖਰੀ ਪਛਾਣ ਦਾ ਸਿਤਾਰਾ ਮਾਤਾ ਗੁਜਰੀ। ਧਰਮ ਦੇ ਆਕਾਸ਼ ਵਿੱਚ ਰੌਸ਼ਨ ਸਿਤਾਰਿਆਂ ਚੋਂ ਵੱਖਰੀ ਪਛਾਣ ਦਾ ਸਿਤਾਰਾ ਮਾਤਾ ਗੁਜਰੀ। ਪਤੀ ਸੀ ਸ਼ਹੀਦ ਗੁਰੂ ਲਾਲ ਸਰਬੰਸ ਦਾਨੀ, ਲੈ ਕੇ ਆਈ ਜੀਵਨ ਨਿਆਰਾ ਮਾਤਾ ਗੁਜਰੀ। ਜਿਨ੍ਹਾਂ ਦੀ ਪੁਕਾਰ ਸੁਣੀ ਗਈ ਨਾ ਜਹਾਨ ਵਿੱਚ, ਉਹਨਾਂ ਦੀ ਸੀ ਬਾਤ ਦਾ ਹੁੰਗਾਰਾ ਮਾਤਾ ਗੁਜਰੀ। ਕਹੇ ਇਤਿਹਾਸ ਮਿਥਿਹਾਸ ਦੇ ਝਰੋਖੇ ਵਿੱਚੋਂ, ਆਉਣੀ ਨਹੀਂ ਜੱਗ ਤੇ ਦੁਬਾਰਾ ਮਾਤਾ ਗੁਜਰੀ। ਸਤ ਸੰਗਿਓ, ਇੱਕ ਤਪ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 26 ਸਾਲ 9 ਮਹੀਨੇ 13 ਦਿਨ ਭੋਰਾ ਸਾਹਿਬ ਵਿੱਚ ਹੋਇਆ ਔਰ ਚੱਲ ਰਿਹਾ ਹੈ। ਦੂਸਰਾ ਤਪ 26 ਸਾਲ 9 ਮਹੀਨੇ 13 ਦਿਨ ਭੋਰਾ ਸਾਹਿਬ ਤੋਂ ਬਾਅਦ ਤਪ ਚੱਲਦਾ ਪਿਆ ਹੈ। ਉਹ ਸਾਧ ਸੰਗਤ, ਭੋਰਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸ਼ਾਂਤੀ ਦੇ ਪੁੰਜ ਤਪ ਕਰ ਰਹੇ ਹਨ, ਤੇ 26 ਸਾਲ 13 ਮਹੀਨੇ 9 ਮਹੀਨੇ 13 ਦਿਨ ਮਾਤਾ ਗੁਜਰੀ ਜੀ ਭੋਰਾ ਸਾਹਿਬ ਤੋਂ ਬਾਅਦ ਤਪ ਕਰ ਰਹੇ ਹਨ। ਸਾਧ ਸੰਗਤ, ਹੁਕਮ ਸੀ ਗੁਰੂ ਪਿਤਾ ਦਾ, ਮਾਤਾ ਜੀ ਨੂੰ ਪ੍ਰਸ਼ਾਦਾ ਦੇ ਜਾਣਾ ਤੇ ਬਰਤਨ ਲੈ ਜਾਣੇ। 2 ਲਾਈਨਾਂ ਦੇਖਣਾ ਮੇਰੀਆਂ ਮਾਤਾਵਾਂ ਭੈਣਾਂ ਵੀਰ ਬੈਠੇ ਨੇ। ਖਿੜੇ ਮੱਥੇ ਮਾਤਾ ਜੀ ਨੇ ਹੱਸ ਪ੍ਰਵਾਨ ਕੀਤਾ, ਜ਼ਿੰਦਗੀ 'ਚ ਆਉਂਦੀ ਰਹੀ ਜਿਹੜੀ ਵੀ ਸਮੱਸਿਆ। ਖਿੜੇ ਮੱਥੇ ਮਾਤਾ ਜੀ ਨੇ ਹੱਸ ਪ੍ਰਵਾਨ ਕੀਤਾ, ਜ਼ਿੰਦਗੀ 'ਚ ਆਉਂਦੀ ਰਹੀ ਜਿਹੜੀ ਵੀ ਸਮੱਸਿਆ। ਪਤੀ ਦੇ ਪ੍ਰੇਮ ਵਿੱਚ ਇੰਨਾ ਵੀ ਨਾ ਪਤਾ ਲੱਗਾ, ਕਿਹੜੀ ਗਈ ਪੁੰਨਿਆ ਤੇ ਕਿਹੜੀ ਆਈ ਮੱਸਿਆ। ਇਹ ਸਾਧ ਸੰਗਤ ਜਗਤ ਮਾਤਾ ਮਾਤਾ ਗੁਜਰੀ ਜੀ ਦਾ ਇਤਿਹਾਸ। ਆਓ ਮੈਂ ਰਚਨਾ ਸਾਂਝੀ ਕਰਾਂ। ਸ਼ਾਇਰ ਕੁਛ ਗੱਲਾਂ ਕਰਦਾ ਸਰਹੰਦ ਦੀ ਦੀਵਾਰ ਨਾਲ। ਬੇਟਾ ਥੋੜ੍ਹਾ ਜਿਹਾ ਇੱਕੋ ਖੜਾ ਗੂੰਜ ਪਾ ਦੇ ਥੋੜ੍ਹੀ ਜਿਹੀ। ਕੁਝ ਆਖ ਸਹੀ ਨੀ ਕੁਝ ਬੋਲ ਸਹੀ, ਕੁਝ ਆਖ ਸਹੀ
नी कुछ बोल सही सरहंद दिए दीवारे सरहंद दिए दीवारे किथे लकोए बेदर्दे किथे लकोए बेदर्दे दशमेश दे राज दुलारे सरहंद दिए दीवारे नी कुछ आख सही कुछ बोल सही कुछ आख सही कुछ बोल सही सरहंद दिए दीवारे किथे लकोए बेदर्दे किथे लकोए बेदर्दे दशमेश दे राज दुलारे सरहंद दिए दीवारे नी कुछ आख सही कुछ बोल सही। पहला बंद देखना सत्संगियो। दादी माँ ने ठंडे बुर्जों दादी माँ ने ठंडे बुर्जों तोरे लाल सजा के तोरे लाल सजा के चाई चाई किवें खलो गए नीहां दे विच आके तोरे लाल सजा के सोहल जहे फुल्लां ने हाय सोहल जहे फुल्लां ने हाय पत्थर किवें सहारे सरहंद दिए दीवारे नी कुछ आख सही कुछ बोल सही कुछ आख सही नी कुछ बोल सही। दूसरा बंद देखना सत्संग जियो। ओ जल्लादो खूनी कंद नूं ओ जल्लादो ऐ खूनी कंद नूं होर जरा चमकाओ होर जरा चमकाओ माँ गुजरी दे लहू च इट्टां माँ गुजरी दे
ਡੋਬ ਡੋਬ ਕੇ ਲਾਓ, ਖੂਨੀ ਕੰਧ ਚਮਕਾਓ। ਇਹ ਸਿੱਖੀ ਦਾ ਮਹਿਲ ਸੋਹਣਿਓ, ਇਹ ਸਿੱਖੀ ਦਾ ਮਹਿਲ ਸੋਹਣਿਓ, ਹੋਰ ਵੀ ਚਮਕਾਂ ਮਾਰੇ। ਸਰਹੰਦ ਦੀਏ ਦੀਵਾਰੇ, ਨੀ ਕੁਝ ਆਖ ਸਹੀ, ਕੁਝ ਬੋਲ ਸਹੀ, ਨੀ ਕੁਝ ਆਖ ਸਹੀ, ਕੁਝ ਬੋਲ ਸਹੀ। ਇੱਕ ਹੋਰ ਬੰਦ ਦੇਖਣਾ ਸਾਧ ਸੰਗਤ, ਜਿਹੜੇ ਮਿਸਤਰੀ ਮਜ਼ਦੂਰ ਇਹ ਬਿਲਡਿੰਗਾਂ ਬਣਾਉਂਦੇ, ਘਰਾਂ 'ਚ ਕੰਮ ਕਰਦੇ ਨੇ ਸਾਧ ਸੰਗਤ, ਉਹਨਾਂ ਦੇ ਕੋਲ ਦੋ ਔਜ਼ਾਰ ਹੁੰਦੇ ਆ, ਕਿਉਂਕਿ ਜਿਹੜੇ ਉਹ ਜਲਾਦ ਨੇ ਸੰਤ ਬਾਬਾ ਗੁਰਮੀਤ ਸਿੰਘ ਜੀ ਮੀਤ ਪ੍ਰਧਾਨ ਔਰ ਹਰਦਿਆਲ ਸਿੰਘ ਜੀ 500 ਰੁਪਈਆ ਸਾਧ ਸੰਗਤ ਦੀ ਇਸ ਰਚਨਾ ਦੇ ਭੇਜ ਰਹੇ, ਦਾਸ ਦਾ ਮਾਣ ਕਰਦੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ। ਸਾਧ ਸੰਗਤ ਉਹਨਾਂ ਦੋ ਔਜ਼ਾਰਾਂ ਦਾ ਨਾਮ ਹੈ ਕਾਂਡੀ ਅਤੇ ਤੇਸੀ। ਇਹਨਾਂ ਦੋ ਔਜ਼ਾਰਾਂ ਦੇ ਬਗੈਰ ਮਿਸਤਰੀ ਦਾ ਕੰਮ ਨਹੀਂ ਚੱਲਦਾ। ਉਹ ਸ਼ਾਇਰ ਨੇ ਦੋਹਾਂ ਨੂੰ ਤਸ਼ਬੀਹ ਕਿਵੇਂ ਦਿੱਤੀ ਹੈ ਦੇਖਣਾ। ਕਾਂਡੀ ਕੰਬੇ ਤੇਸੀ ਤੜਪੇ, ਕਾਂਡੀ ਕੰਬੇ ਤੇਸੀ ਤੜਪੇ, ਰਾਜਵੀ ਗੋਤੇ ਖਾਏ, ਰਾਜਵੀ ਗੋਤੇ ਖਾਏ। ਦਸਮ ਪਿਤਾ ਦਿਆਂ ਲਾਲਾਂ ਉੱਤੇ, ਦਸਮ ਪਿਤਾ ਦਿਆਂ ਲਾਲਾਂ ਉੱਤੇ, ਕੰਧ ਉਸਰਦੀ ਜਾਏ, ਕੰਧ ਉਸਰਦੀ ਜਾਏ। ਕੰਧ ਵੇਖ ਕੇ ਸ਼ਾਹ ਮਨਸੂਰ ਵੀ, ਕੰਧ ਵੇਖ ਕੇ ਸ਼ਾਹ ਮਨਸੂਰ ਵੀ, ਕੰਧਾਂ ਨਾ ਸਿਰ ਮਾਰੇ। ਸਰਹੰਦ ਦੀਏ ਦੀਵਾਰੇ, ਕੁਝ ਆਖ ਸਹੀ, ਨੀ ਕੁਝ ਬੋਲ ਸਹੀ, ਕੁਝ ਆਖ ਸਹੀ, ਕੁਝ ਬੋਲ ਸਹੀ। ਇਸ ਰਚਨਾ ਦਾ ਆਖਰੀ ਬੰਦ ਕਹਿ ਕੇ ਫਿਰ ਮੈਂ ਆਪਣੀ ਥਾਂ ਲੈ ਲੈਣੀ ਹੈ। ਸਾਧ ਸੰਗਤ ਜੀਓ, ਅਗਲਾ ਪ੍ਰੋਗਰਾਮ ਪ੍ਰਬੰਧਕ ਵੀਰ ਜੀ ਆਪ ਜੀ ਨਾਲ ਸਾਂਝਾ ਕਰਨਗੇ। ਜਿਵੇਂ ਦਾਸ ਨੂੰ ਹੁਕਮ ਹੋਏਗਾ, ਜੇ ਦੁਬਾਰਾ ਸਮਾਂ ਹੋਇਆ ਤਾਂ ਫਿਰ ਕਿਸੇ ਰਚਨਾ ਨਾਲ ਹਾਜ਼ਰੀ ਲਗਵਾਵਾਂਗਾ। ਜੱਥੇ ਬਹੁਤ ਨੇ, ਸਾਰਿਆਂ ਜੱਥਿਆਂ ਨੂੰ ਜੀ ਆਇਆਂ। ਆਖਰੀ ਸ਼ੇਰ ਦੇਖਣਾ। ਸੂਬਾ ਕਹਿੰਦਾ ਨਿਉ ਜਾਓ ਬੱਚਿਓ, ਸੂਬਾ ਕਹਿੰਦਾ ਨਿਉ ਜਾਓ ਬੱਚਿਓ, ਮੰਨ ਲਓ ਮੇਰਾ ਕਹਿਣਾ, ਮੰਨ ਲਓ ਮੇਰਾ ਕਹਿਣਾ।
ਫਤਿਹ ਸਿੰਘ ਨੇ ਆਖਿਆ ਤੇਰਾ, ਫਤਿਹ ਸਿੰਘ ਨੇ ਆਖਿਆ ਤੇਰਾ, ਇਹ ਜ਼ਾਲਮ ਰਾਜ ਨਹੀਂ ਰਹਿਣਾ, ਜ਼ਾਲਮ ਰਾਜ ਨਹੀਂ ਰਹਿਣਾ। ਫਤਿਹ ਗਜਾਉਂਦੇ ਗਾਉਂਦੇ ਸਫਰੀ, ਫਤਿਹ ਦੇ ਓ ਜੈਕਾਰੇ, ਸਰਹੰਦ ਦੀਏ ਦੀਵਾਰੇ, ਨੀ ਕੁਝ ਆਖ ਸਹੀ ਕੁਝ ਬੋਲ ਸਹੀ। ਮੁਕਾਮੀਆਂ ਸਤਨਾ ਸਾਧ ਸੰਗਤ, ਅੰਮ੍ਰਿਤ ਵੇਲਾ ਹੋਇਆ। ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਨੂੰ ਇੱਕ ਸੁਨੇਹਾ ਆਇਆ, ਔਰ ਬੁੱਢੀ ਦਾਦੀ ਨੂੰ ਸੁਨੇਹਾ ਵੀ ਕਿੱਦਾਂ ਦਾ ਆਇਆ ਸਤਸੰਗੀਓ ਦੇਖਣਾ। ਕੀ ਕਿਹਾ ਆਣ ਕੇ ਹਕੂਮਤ ਦੇ ਉਸ ਸਿਪਾਹੀ ਨੇ, ਠੰਡੇ ਬੁਰਜ ਕਿਸੇ ਮਾਤਾ ਨੂੰ ਸੁਨੇਹਾ ਦਿੱਤਾ, ਮਾਤਾ ਤੇਰੇ ਪੋਤਰੇ ਸ਼ਹੀਦ ਕੀਤੇ ਗਏ ਨੇ। ਠੰਡੇ ਬੁਰਜ ਕਿਸੇ ਮਾਤਾ ਨੂੰ ਸੁਨੇਹਾ ਦਿੱਤਾ, ਮਾਤਾ ਤੇਰੇ ਪੋਤਰੇ ਸ਼ਹੀਦ ਕੀਤੇ ਗਏ ਨੇ। ਤੇਰੇ ਤਾਂ ਦਿਲ ਦੇ ਭਾਵੇਂ ਫੱਟ ਹੋਰ ਖੁੱਲ ਗਏ ਨੇ, ਇਹ ਭਾਰਤ ਮਾਤਾ ਦੇ ਸਾਰੇ ਫੱਟ ਸੀਤੇ ਗਏ ਨੇ। ਠੰਡੇ ਬੁਰਜ ਕਿਸੇ ਮਾਤਾ ਨੂੰ ਸੁਨੇਹਾ ਦਿੱਤਾ, ਮਾਤਾ ਤੇਰੇ ਪੋਤਰੇ ਸ਼ਹੀਦ ਕੀਤੇ ਗਏ ਨੇ। ਤੇਰੇ ਤਾਂ ਦਿਲੇ ਦੇ ਭਾਵੇਂ ਫੱਟ ਹੋਰ ਖੁੱਲ ਗਏ ਨੇ, ਭਾਰਤ ਮਾਤਾ ਦੇ ਸਾਰੇ ਫੱਟ ਸੀਤੇ ਗਏ ਨੇ। ਲਹੂ 'ਚ ਗੜੁੱਚ ਜਦੋਂ ਲਾਲ ਵੇਖੇ ਮਾਂ ਗੁਜਰੀ ਨੇ, ਲਹੂ 'ਚ ਗੜੁੱਚ ਜਦੋਂ ਲਾਲ ਵੇਖੇ ਮਾਂ ਗੁਜਰੀ ਨੇ। ਪਤਾ ਨਹੀਂ ਤਸੀਹਾ ਇੰਨਾ ਦਿਲ ਕਿੱਦਾਂ ਸਹਿ ਗਿਆ, ਲੈ ਗਿਆ ਕਰਜ਼ ਸਾਰਾ ਹਿੰਦੀਆਂ ਦੇ ਸੀਸ ਉੱਤੋਂ, ਪਤੀ ਦਾ ਵੀ ਸੀਸ ਹੈ ਸੀ ਦਿੱਲੀ ਵਿੱਚ ਲੈ ਗਿਆ। ਸਾਧ ਸੰਗਤ, ਲੈ ਗਿਆ ਕਰਜ਼ ਸਾਰਾ ਹਿੰਦੀਆਂ ਦੇ ਸੀਸ ਉੱਤੋਂ, ਪਤੀ ਦਾ ਵੀ ਸੀਸ ਹੈ ਸੀ ਦਿੱਲੀ ਵਿੱਚ ਲੈ ਗਿਆ। ਉਹ ਦੁਨੀਆ ਦੇ ਲੋਕੋ, ਦੋ ਪੋਤੇ ਜੰਗ ਵਿੱਚ, ਦੋ ਪੋਤੇ ਕੰਧ ਵਿੱਚ, ਹਾਏ ਦੋ ਪੋਤੇ ਜੰਗ ਵਿੱਚ, ਦੋ ਪੋਤੇ ਕੰਧ ਵਿੱਚ, ਸੋਨੇ ਤੋਂ ਆ ਮੁੱਲ ਲਹੂ ਮਿੱਟੀ ਵਿੱਚ ਬਹਿ ਗਿਆ। ਐ ਮੇਰੇ ਦੇਸ਼ ਬੋਲ ਗੁਜਰੀ ਦੇ ਜ਼ਿੰਮੇ ਤੇਰਾ ਕਿੰਨਾ ਕੁ ਬਕਾਇਆ ਹਾਲੇ ਵਹੀਆਂ ਵਿੱਚ ਰਹਿ ਗਿਆ। ਦੋ ਪੋਤੇ ਜੰਗ ਵਿੱਚ, ਹਾਏ ਦੋ ਪੋਤੇ ਕੰਧ ਵਿੱਚ, ਦੋ ਪੋਤੇ ਜੰਗ ਵਿੱਚ, ਦੋ ਪੋਤੇ ਕੰਧ ਵਿੱਚ, ਸੋਨੇ ਤੋਂ ਆ ਮੁੱਲ ਲਹੂ ਮਿੱਟੀ ਵਿੱਚ ਬਹਿ ਗਿਆ। ਐ ਮੇਰੇ ਦੇਸ਼ ਬੋਲ ਗੁਜਰੀ ਦੇ ਜ਼ਿੰਮੇ ਤੇਰਾ ਕਿੰਨਾ ਕੁ ਬਕਾਇਆ ਹਾਲੇ ਵਹੀਆਂ ਵਿੱਚ ਰਹਿ ਗਿਆ। ਬੜੇ ਬੜੇ ਬਲੀਦਾਨੀ ਹੋਏ ਨੇ ਜਹਾਨ ਵਿੱਚ, ਗੁਜਰੀ ਦਾ ਲਹੂ ਦਾਨ ਬੜੇ ਤੋਂ ਵੀ ਬੜਾ ਹੈ। ਸਿੱਖੀ ਦੇ ਸ਼ਹੀਦਾਂ ਭਾਰ ਚੁੱਕਿਆ ਸਿਰਾਂ ਤੇ, ਪਰ ਸਿੱਖੀ ਦਾ ਮਹਿਲ ਚੌਹਾਂ ਸਿਰਾਂ ਉੱਤੇ ਖੜਾ ਹੈ। ਸਿੱਖੀ ਦਾ ਮਹਿਲ ਚੌਹਾਂ ਸਿਰਾਂ ਉੱਤੇ ਖੜਾ ਹੈ। ਇੰਨੀ ਹਾਜ਼ਰੀ ਪ੍ਰਵਾਨ ਕਰਨਾ। ਸਕੱਤਰ ਸਾਹਿਬ ਅਗਲਾ ਪ੍ਰੋਗਰਾਮ ਆਪ ਜੀ ਨਾਲ ਸਾਂਝਾ ਕਰਨਗੇ। ਆਉਣ ਵਾਲੇ ਜੱਥਿਆਂ ਨੂੰ ਜੀ ਆਇਆਂ। ਆਓ ਜਿੰਨੇ ਪਿਆਰ ਸਤਿਕਾਰ ਨਾਲ ਸਰਵਣ ਕੀਤਾ, ਉਨੇ ਹੀ ਪਿਆਰ ਤੇ ਸਤਿਕਾਰ ਨਾਲ ਫਤਿਹ ਦੀਆਂ ਸੀਸਾਂ ਦਾਸ ਦੀ ਝੋਲੀ 'ਚ ਪਾਇਓ। ਕੋਈ ਰਸਨਾ ਖਾਲੀ ਨਾ ਰਹੇ। ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀਓ, ਵਾਹਿਗੁਰੂ ਜੀ ਕਾ ਖਾਲਸਾ। ਪਿਛਲੀਆਂ ਬੈਠੀਆਂ ਮੇਰੀਆਂ ਭੈਣਾਂ ਵੀਰਾਂ ਨੂੰ ਵੀ ਨਿਮਰ ਬੇਨਤੀ ਹੈ, ਉਹ ਫਤਿਹ ਦੀਆਂ ਸਾਂਝਾਂ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਅਵਤਾਰ ਸਿੰਘ ਤਾਰੀ ਸਾਹਿਬ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਪੈਸ਼ਲ ਆਏ ਹਨ, ਔਰ ਇਹਨਾਂ ਨੇ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਪੱਸਿਆ ਬਾਰੇ
ਉਹਨਾਂ ਦੇ ਭਜਨ ਬੰਦਗੀ ਸਿਮਰਨ ਬਾਰੇ ਤੇ ਨਾਲ ਮਾਤਾ ਗੁਜਰ ਕੌਰ ਬਾਰੇ ਜੋ ਸੰਗਤਾਂ ਨੂੰ ਜਿੱਥੋਂ ਸ਼ੁਰੂ ਕੀਤਾ ਸੀ ਉਹ ਇੱਕ ਸੀਨ ਪੇਸ਼ ਕਰ ਦਿੱਤਾ। ਦੇਖੋ ਕਿੱਡਾ ਲੰਬਾ ਸਮਾਂ 26 ਸਾਲ ਤੋਂ ਵੀ ਉੱਪਰ ਇਹ ਜੋ ਸਿੱਖ ਪੰਥ ਨੂੰ ਸਾਜਣ ਦੀਆਂ ਵਿਉਂਤਾਂ ਉਦੋਂ ਤੋਂ ਹੀ ਗੁਰੂ ਨਾਨਕ ਦੇਵ ਜੀ ਤੋਂ ਭਾਵੇਂ ਚੱਲੀਆਂ ਹੋਈਆਂ ਨੇ, ਪਰ 10ਵੇਂ ਪਾਤਸ਼ਾਹ ਨੇ ਇਸ ਬੂਟੇ ਨੂੰ ਫਲੀਭੂਤ ਕਰਕੇ ਅੱਜ ਦਾ ਜੋ ਖਾਲਸੇ ਦਾ ਰੂਪ ਹੈ ਉਹ ਆਪਾਂ ਨੂੰ ਦਿੱਤਾ ਹੈ। ਸੋ ਮੈਂ ਤਾਰੀ ਸਾਹਿਬ ਦਾ ਸਾਰੀ ਸਟੇਜ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ ਵੀ ਆ ਚੁੱਕੇ ਨੇ, ਉਹਨਾਂ ਨੇ ਵੀ ਨਾਮ ਸਿਮਰਨ ਕਰਾਉਣਾ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡੇ ਸੰਤ ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲੇ, ਕਿਉਂਕਿ ਉਹਨਾਂ ਦੇ ਸਰੀਰ ਠੀਕ ਨਹੀਂ, ਉਹਨਾਂ ਨੇ ਜਲਦੀ ਸੰਗਤਾਂ ਦੇ ਦਰਸ਼ਨ ਕਰਕੇ ਚਲੇ ਜਾਣਾ। ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ 5-4 ਮਿੰਟ ਲਈ ਸੰਗਤਾਂ ਦੇ ਦਰਸ਼ਨ ਕਰਨ। ਸਾਡੇ ਵਿੱਚ ਸਰਦਾਰ ਪਰਮਜੀਤ ਸਿੰਘ ਜੀ ਮਾਖਾ ਸਾਹਿਬ ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਸਟੇਜ ਵੱਲੋਂ ਧੰਨਵਾਦ। ਹੋਰ ਵੀ ਸਾਰੀਆਂ ਸ਼ਖਸੀਅਤਾਂ ਜੋ ਬਾਬਾ ਗੁਰਮੀਤ ਸਿੰਘ ਜੀ ਤਲੋਕੇ ਵਾਲੇ ਜੋ ਸਾਡੇ ਹਰਿਆਣਾ ਕਮੇਟੀ ਦੇ ਮੀਤ ਪ੍ਰਧਾਨ ਵੀ ਨੇ ਔਰ ਨਾਲ ਹੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਵੀ ਨੇ, ਉਹਨਾਂ ਨੇ 2-2.5 ਮਹੀਨਿਆਂ ਤੋਂ ਇਹ ਤੁਹਾਡੀਆਂ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਜਦੋਂ ਕਮੇਟੀ 'ਚ ਗੱਲ ਕੀਤੀ, ਔਰ ਮੈਂ ਇਸ ਗੱਲ ਦਾ ਬਾਬਾ ਜੀ ਨੂੰ ਤੇ ਤੁਹਾਨੂੰ ਸੰਗਤਾਂ ਨੂੰ ਵਧਾਈ ਦਿੰਦਾ। ਉਹ ਕਹਿੰਦੇ ਵੀ ਦੇਖੋ ਧਰਮ ਦੇ ਪ੍ਰਚਾਰ ਲਈ ਇਹ ਕਮੇਟੀਆਂ ਹੁੰਦੀਆਂ ਨੇ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਹੋਂਦ 'ਚ ਆਈ ਹੈ, ਤੁਹਾਡੀਆਂ ਵੀ ਭਾਵਨਾਵਾਂ ਨੇ, ਤੁਸੀਂ ਵੀ ਬਾਬਿਆਂ ਦਾ ਬਹੁਤ ਸਹਿਯੋਗ ਦਿੱਤਾ ਹੈ। ਸਾਰੇ ਮੈਂਬਰ ਸਾਹਿਬਾਨ ਸਾਡੇ ਬੈਠੇ ਨੇ, ਸਾਹੂਵਾਲ ਸਾਹਿਬ ਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਮਾਲਕ ਸਿੰਘ ਜੀ ਭਾਵਦੀ ਵਾਲੇ, ਉਹ ਸਾਰੇ ਤੁਹਾਡੇ ਇਲਾਕੇ ਦੇ ਜਾਣੇ ਪਛਾਣੀਆਂ ਸ਼ਖਸੀਅਤਾਂ ਨੇ ਔਰ ਇਹਨਾਂ ਸਾਰਿਆਂ ਨੇ ਸੰਘਰਸ਼ੀ ਯੋਧੇ ਨੇ। ਇਹਨਾਂ ਨੇ ਐਡਾ ਵੱਡਾ ਸੰਘਰਸ਼ ਕਰਕੇ ਅੱਜ ਹਰਿਆਣਾ ਕਮੇਟੀ ਹੈ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਉਹ ਹੋਂਦ 'ਚ ਆਈ ਹੈ। ਅੱਜ ਮੈਂ ਕਹਿੰਦਾ ਬਈ ਸਾਰੀਆਂ ਸੰਗਤਾਂ ਦੇ ਚਿਹਰਿਆਂ 'ਤੇ ਇਸ ਗੱਲੋਂ ਪੂਰੀ ਖੁਸ਼ੀ ਹੈ ਕਿ ਸ਼ੁਕਰ ਹੈ ਸਾਨੂੰ ਇਹੋ ਜਿਹੇ ਪ੍ਰੋਗਰਾਮ ਮਿਲੇ ਹੈ। ਬਾਬਾ ਜੀ ਨੇ ਉਸੇ ਦਿਨ ਕਹਿਤਾ ਸੀ ਕਿ ਪਹਿਲਾ ਪ੍ਰੋਗਰਾਮ ਸਾਡੇ ਸਰਸੇ ਰੱਖੋ। ਬਾਬਾ ਗੁਰਮੀਤ ਸਿੰਘ ਹੋਰਾਂ ਨੇ ਪੂਰਾ ਉੱਥੇ ਇਹਨਾਂ ਸਾਰੀਆਂ ਜਿੰਨੀ ਮੀਟਿੰਗ ਦੇ ਵਿੱਚ ਕਾਰਵਾਈ ਸੀ, ਉਹ ਕਹਿੰਦੇ ਵੀ ਪਹਿਲਾਂ ਤੁਸੀਂ ਧਰਮ ਦਾ ਪ੍ਰਚਾਰ ਕਰੋ, ਪ੍ਰੋਗਰਾਮ ਸਾਡੇ ਤੋਂ ਸ਼ੁਰੂ ਕਰੋ। ਮੈਂ ਬਾਬਾ ਜੀ ਦਾ ਧੰਨਵਾਦ ਕਰਦਾ, ਤੁਹਾਡੀਆਂ ਸਾਰੀਆਂ ਸੰਗਤਾਂ ਜਿਨ੍ਹਾਂ ਦਾ ਸਾਡੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਭਰਮਾ ਸਹਿਯੋਗ ਹੈ। ਸੋ ਮਹਾਰਾਜ ਕਿਰਪਾ ਕਰਨ। ਉਸ ਤੋਂ ਬਾਅਦ ਆਪਾਂ ਇਹ 7 ਦਿਨਾਂ ਦਾ ਸਫ਼ਰੇ ਸ਼ਹਾਦਤ ਹੈ, ਇਹਦੇ ਵਿੱਚ ਤਾਂ ਸਿਰਫ ਆਪਾਂ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਦਾਸਤਾਨ ਹੈ ਉਹ ਸਰਵਣ ਕਰ ਰਹੇ ਹਾਂ, ਉਹ ਮਨਾ ਰਹੇ ਹਾਂ, ਉਹ ਸੁਣ ਰਹੇ ਹਾਂ। ਔਰ ਉਸ ਤੋਂ ਬਾਅਦ ਹੋਰ ਵੀ ਪ੍ਰੋਗਰਾਮ ਜਿਵੇਂ ਸਾਰੀ ਸਾਧ ਸੰਗਤ ਬਾਬਾ ਜੀ ਨੂੰ ਮੈਂਬਰ ਸਾਹਿਬਾਨ ਨੂੰ ਸਾਰਿਆਂ ਨੂੰ ਰਲ ਕੇ ਕਹੇਗੀ। ਇਹ ਪ੍ਰੋਗਰਾਮ ਆਪਣੇ ਮਾਲਵੇ ਦੇ ਵਿੱਚ ਵੀ, ਮਾਲਵੇ ਦੀ ਬੈਲਟ ਹੈ ਇਹ ਭਾਵੇਂ ਹਰਿਆਣਾ ਦਾ ਜ਼ਿਲ੍ਹਾ ਡਿਸਟ੍ਰਿਕਟ ਸਰਸਾ, ਪਰ ਇਹ ਬੈਲਟ ਸਾਰੀ ਬਹੁਤ ਹੀ ਗੁਰੂ ਨਾਲ ਜੁੜੇ ਹੋਏ ਸਿੱਖ ਸੇਵਕਾਂ ਦੀ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ 5-7 ਮਿੰਟ ਲਈ ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲੇ ਸੰਗਤਾਂ ਦੇ ਦਰਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੁਸ਼ੋਭਿਤ ਮਾਈ ਭਾਈ ਵੀਰ ਬਜ਼ੁਰਗ ਸੰਤ ਮਹਾਤਮਾ ਗੁਣੀ ਗਿਆਨੀ ਰਾਗੀ ਢਾਡੀ ਸਰਬੱਤਰ ਸੰਗਤਾਂ ਸਤਿਗੁਰੂ ਨੂੰ ਸੀਸ ਨਿਵਾਓ, ਆਪਣੇ ਮੁਖ ਨੂੰ ਕਰੋ ਪਵਿੱਤਰ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ, ਜੋ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਚੇਚੇ ਤੌਰ 'ਤੇ ਗੁਰਮਤਿ ਸਮਾਗਮ ਰੱਖਿਆ, ਜਿਹਦੇ ਵਿੱਚ ਅਨੇਕਾਂ ਹੀ ਸੰਤ ਮਹਾਤਮਾ ਗੁਣੀ ਗਿਆਨੀ ਰਾਗੀ ਢਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਪਹੁੰਚ ਚੁੱਕੇ ਆ ਅਤੇ ਪਹੁੰਚ ਰਹੇ ਨੇ। ਸੰਤ ਬਾਬਾ ਗੁਰਮੀਤ ਸਿੰਘ ਜੀ ਜੋ ਦਿਨ ਰਾਤ ਸੇਵਾ ਕਰ ਰਹੇ ਨੇ, ਉਹਨਾਂ ਨੇ ਹੁਕਮ ਕੀਤਾ ਸੀ, ਕਹਿੰਦੇ ਤੁਸੀਂ ਜ਼ਰੂਰ ਆਇਓ। ਮੈਂ ਆਖਿਆ ਬਾਬਾ ਜੀ ਸਰੀਰ ਢਿੱਲਾ ਜਾਏ, ਕਹਿੰਦੇ ਚਲੋ ਤੁਸੀਂ ਪਹਿਲਾਂ ਆ ਜਾਇਓ ਪਰ ਆ ਜ਼ਰੂਰ ਜਾਇਓ। ਇਹਨਾਂ ਦੇ ਕਹਿਣੇ ਦੇ ਉੱਤੇ ਦਾਸ ਇੱਥੇ ਹਾਜ਼ਰੀ ਲਾਉਣ ਵਾਸਤੇ ਆਇਆ ਹੈ। ਗੁਰੂ ਕੇ ਪਿਆਰਿਓ,
ਅੱਜ ਦੀ ਜੋ ਰਾਤ ਆ ਰਹੀ ਹੈ 6 ਪੋਹ ਦੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦੇ ਸਾਰੀ ਜ਼ਿੰਦਗੀ ਦੇ ਵਿੱਚ ਮੁਸੀਬਤ ਭਰਿਆ ਸਮਾਂ ਇਹ ਰਾਤ ਹੈ। 6 ਤੇ 7 ਪੋਹ ਦੀ ਸਾਂਝੀ ਰਾਤ। ਗੁਰੂ ਕੇ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜਾ ਹੀ ਯਤਨ ਕੀਤਾ ਸਿੰਘਾਂ ਨੂੰ ਮਨਾਉਣ ਵਾਸਤੇ ਵੀ ਤੁਸੀਂ ਨਾ ਜਿੱਦ ਕਰੋ। ਇਹਨਾਂ ਨੇ ਆਪਣੀਆਂ ਗੱਲਾਂ 'ਤੇ ਪੂਰੇ ਨਹੀਂ ਆਉਣਾ। ਕਹਿੰਦੇ ਨਹੀਂ ਮਹਾਰਾਜ, ਉਹ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਆਖੇ ਲੱਗ ਕੇ ਕਹਿੰਦੇ ਆ ਕਿ ਐਂ ਕਰੋ, ਲੈ ਫਿਰ ਤੁਹਾਨੂੰ ਆਪਾਂ ਸਾਹਮਣੇ ਦਿਖਾ ਦਿੰਦੇ ਹਾਂ ਇਹਨਾਂ ਦੀ ਕਰਤੂਤ। ਉਹ ਕਹਿੰਦੇ ਮਹਾਰਾਜ ਦੱਸੋ ਸਤਿਗੁਰੂ ਨੇ ਕੀ ਕੀਤਾ? ਜੋ ਉਹਨਾਂ ਕੋਲੇ ਘੋੜੇ ਚਲਾਣਾ ਕਰ ਚੁੱਕੇ, ਸ਼ਹੀਦ ਹੋ ਚੁੱਕੇ ਸੀ, ਸਿੰਘਾਂ ਦੇ ਪਾਟੇ ਫਟੇ ਕੱਪੜੇ, ਘੋੜਿਆਂ ਦੇ ਹੱਡ, ਹਾਥੀ ਸਾਹਮਣੇ ਮਰਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਤੜਪ ਤੜਪ ਕੇ, ਉਹਨਾਂ ਦੇ ਹੱਡ ਇਕੱਠੇ ਕਰਕੇ, ਪਾਟੇ ਕਛਹਿਰੇ ਇਕੱਠੇ ਕਰਕੇ, ਟੁੱਟੇ ਜੋੜੇ ਕਰਕੇ ਖਚਰਾਂ ਦੇ ਉੱਤੇ ਲੱਦ ਕੇ ਤੇ ਦਿਸਾਲੇ ਪਾ ਦਿੱਤੇ। ਪਹਿਰੇਦਾਰ ਦੁਆ ਤੇ ਤੋਰ ਤੇ ਚਲੋ ਭਾਈ ਤੁਰ ਗਿਆ ਵਹੀਰ। ਜਦੋਂ ਪਤਾ ਲੱਗਿਆ ਕਿ ਗੁਰੂ ਦਾ ਖਜ਼ਾਨਾ ਜਾਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਪੈ ਗਏ ਲੁੱਟਣ ਵਾਸਤੇ ਤੇ ਲੁੱਟ ਲਿਆ ਖਜ਼ਾਨਾ, ਲੈ ਗਏ। ਜਦੋਂ ਜਾ ਕੇ ਖੋਲ੍ਹਿਆ ਤੇ ਉੱਥੇ ਕੁਝ ਵੀ ਨਾ ਹੱਥ ਆਇਆ। ਫਿਰ ਇੰਨੇ ਬੇਸ਼ਰਮ ਹੋਏ ਵੀ ਆਪਾਂ ਆਪਣੇ ਕਹਿਣੇ ਤੋਂ ਵੀ ਮੁੱਕਰੇ ਪਰ ਹੱਥ ਵੀ ਕੁਛ ਨਾ ਆਇਆ, ਬੜੇ ਪਛਤਾਏ। ਸਤਿਗੁਰੂ ਦੇ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਆ ਵੇਖ ਲਓ ਇਹਨਾਂ ਦੀ ਕਰਤੂਤ। ਤੁਸੀਂ ਕਹਿੰਦੇ ਸੀ ਵੀ ਇਹਨਾਂ ਨੇ ਕਹਿਤਾ ਆਪਾਂ ਨੂੰ ਨਹੀਂ। ਫਿਰ ਔਰੰਗਜ਼ੇਬ ਨੇ ਵੀ ਚਿੱਠੀ ਲੈ ਕੇ ਭੇਜੀ, ਕੁਰਾਨ ਸ਼ਰੀਫ ਭੇਜੀ ਤੇ ਰਾਜਾ ਨੇ ਗੀਤਾ ਭੇਜੀ, ਚੌਲ ਸੰਧੂਰ ਸਾਰਾ ਇਕੱਠਾ ਕਰਕੇ ਤੇ ਪੰਡਤ ਭੇਜੇ, ਮੋਹਰੀ ਤੇ ਉਧਰੋਂ ਮੌਲਵੀ ਭੇਜੇ ਵੀ ਅਸੀਂ ਆਹ ਸਹੁੰ ਖਾਂਦੇ ਆ ਆਪਣੇ ਗ੍ਰੰਥਾਂ ਦੀ, ਜਿਹੜੀ ਗਲਤੀ ਸਾਤੋਂ ਹੋ ਗਈ ਉਹ ਹੋ ਗਈ, ਐਦੋਂ ਅੱਗੇ ਗਲਤੀ ਨਹੀਂ ਹੋਊਗੀ। ਤੇ ਜ਼ਰੂਰ ਸਾਡੇ ਆਖੇ ਥਾਂ ਛੱਡ ਦਿਓ, ਅਨੰਦਪੁਰ ਸਾਹਿਬ ਛੱਡ ਦਿਓ, ਨਾਲੇ ਸਾਡੀ ਰਹਿ ਜੂ ਨਾਲੇ ਤੁਹਾਡੀ ਰਹਿ ਜੂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੇਰ ਸਿੱਖਾਂ ਨੇ ਆਖਿਆ, ਸਤਿਗੁਰੂ ਕਹਿਣ ਲੱਗੇ ਇਹ ਜੇ ਤੇਲ ਦੇ ਵਿੱਚ ਬਾਂਹ ਪਾ ਲਓ ਨਾ, ਮੁੜ ਕੇ ਤੇਲਾਂ ਦੇ ਵਿੱਚ ਪਾ ਦਿਓ, ਜਿੰਨੇ ਤੇਲ ਉਹਨੂੰ ਲੱਗ ਜਾਣ ਇੰਨੀਆਂ ਸੌਹਾਂ ਖਾ ਜਾਣ, ਇਹਨਾਂ ਦੀ ਤਵਾਰੀ ਫੇਰ ਵੀ ਨਹੀਂ ਹੈ। ਕਿਹੜਿਆਂ ਦੀ? ਜਿਹੜੇ ਕਰਤੂਤ ਕਰਦੇ ਸੀ, ਬਾਕੀ ਨਹੀਂ। ਬਾਕੀ ਤਾਂ ਬੜੇ ਮੁਸਲਮਾਨ ਹੋਏ ਨੇ ਜਿਹੜੇ ਗੁਰੂ ਸਾਹਿਬ ਦੀ ਇੱਕ ਗੱਲ ਨਹੀਂ ਮੋੜਦੇ ਸੀ। ਤੇ ਗੁਰੂ ਕੇ ਪਿਆਰਿਓ, ਫਿਰ ਇਹ ਤੋਰਿਆ ਗਿਆ ਵਹੀਰ ਤੇ ਫਿਰ ਉਹਨਾਂ ਨੇ ਇਹੀ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ 12 ਵਜੇ ਰਾਤ ਦੇ ਕਿਲ੍ਹਾ ਅਨੰਦਪੁਰ ਸਾਹਿਬ ਛੱਡਿਆ, ਬਸਦਾ ਰੱਖਦਾ ਛੱਡਿਆ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਮੁੱਲ ਖਰੀਦ ਕੇ ਜਗ੍ਹਾ ਲੈ ਕੇ ਤੇ ਵਸਾਇਆ ਸੀ। ਜਿਹੜੀ ਜਗ੍ਹਾ ਵਿੱਚ ਕੋਈ ਖੜਦਾ ਨਹੀਂ ਸੀ, ਕੋਈ ਬਹਿੰਦਾ ਨਹੀਂ ਸੀ, ਮੁੱਲ ਲਈ ਸੀ। ਕਹਿੰਦੇ ਮੁਫਤ ਦਿੰਦੇ ਆ। ਸਤਿਗੁਰੂ ਕਹਿੰਦੇ ਨਾ, ਮੁੱਲ ਲਵਾਂਗੇ। ਮੁੱਲ ਦਿੱਤੀ, ਫਿਰ ਜਗ੍ਹਾ ਦਿੱਤੀ ਮਾਖੋਵਾਲ। ਕਹਿੰਦੇ ਤੇ ਦਾਇਤ ਰਹਿੰਦੇ ਆ, ਇਹ ਗੁਰੂ ਤੇਗ ਬਹਾਦਰ ਦਾ ਫੈਸਲਾ ਕਰ ਦੇਣਗੇ, ਰੋਜ਼ ਦਾ ਝਗੜਾ ਮੁੱਕ ਜੂ, ਉਹ ਜਗ੍ਹਾ ਦੇ ਦਿਓ। ਉਹ ਦੇਤੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹੜਾ ਦਾਇਤ ਬੁਲਾਵੇ? ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰਿਆਂ ਦਾ ਆਧਾਰ ਕਰ ਦਿੱਤਾ, ਉਹ ਜਗ੍ਹਾ ਵਸਾ ਦਿੱਤੀ, ਐਨ ਬਸ ਗਈ। ਤੇ ਫਿਰ ਇਹਨਾਂ ਨੇ ਕਾਰਾ ਕੀਤਾ, 8 ਮਹੀਨੇ ਘੇਰਾ ਪਾ ਕੇ ਰੱਖਿਆ। 8 ਮਹੀਨੇ ਘੇਰਾ ਪਾਉਣ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਕਿਲੇ ਨੂੰ ਛੱਡਦੇ ਆ। ਛੋਟੇ ਛੋਟੇ ਬੱਚੇ ਮਾਤਾ ਗੁਜਰ ਕੌਰ ਦੇ ਕੋਲੇ, ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਸਭ ਨਾਲੋਂ ਛੋਟੇ। ਇਹ ਮਾਤਾ ਦੇ ਹਿੱਸੇ ਆਏ ਸੀ। ਕਿਉਂ? ਜਿਸ ਵੇਲੇ ਮਾਤਾ ਜੀਤੋ ਜੀ ਚਲਾਣਾ ਕਰ ਗਈ ਨਾ, ਉਸ ਵੇਲੇ ਬੱਚੇ ਬੜੇ ਰੋਂਦੇ ਸੀ ਤੇ ਮਾਤਾ ਦਾਦੀ ਜੀ ਨੇ ਉਹਨਾਂ ਨੂੰ ਬਰਿਆਉਣਾ, ਆਪਣੇ ਗਲੇ ਲਗਾਉਣਾ, ਛਾਤੀ ਨਾਲ ਲਾ ਕੇ ਰੱਖਣਾ। ਅੱਜ ਵੀ ਜੇ ਕਿਸੇ ਘਰੇ ਭਾਣਾ ਵਰਤ ਜੇ ਤੇ ਗੁਰੂ ਕੇ ਪਿਆਰੋ, ਫਿਰ ਦਾਦੀਆਂ ਹੀ ਇਹ ਕੰਮ ਕਰਦੀਆਂ। ਦਾਦੀਆਂ ਆਪਣੇ ਬੱਚਿਆਂ ਨੂੰ ਪਾਲਦੀਆਂ ਨੇ ਤੇ ਦਾਦੀ ਨੇ ਪਾਲੇ ਸੀ, ਤਾਂ ਕਰਕੇ ਦਾਦੀ ਦੇ ਨਾਲ ਸੀਗੇ। ਦਾਦੀ ਉਹਨਾਂ ਨੂੰ 1 ਮਿੰਟ ਨਹੀਂ ਵਸਾਉਂਦੀ, ਪਰੇ ਕਰਦੀ ਸੀ। ਤੇ 12 ਵਜੇ ਰਾਤ ਦੇ ਕਿਲ੍ਹਾ ਛੱਡਿਆ। ਜਦੋਂ ਕਣੀਆਂ ਪੈਂਦੀਆਂ ਸੀਆਂ, ਹਵਾ ਚੱਲਦੀ ਸੀ। ਅੱਜ ਵੀ ਜਾਵੋਗੇ ਨਾ ਤੁਸੀਂ, ਇੱਥੋਂ ਜਾਓ, ਬਿਲਕੁਲ ਸ਼ਾਂਤਵਰਨ ਹੁੰਦਾ।
ਵਾਤਾਵਰਨ ਸ਼ਾਂਤ ਹੁੰਦਾ, ਪਰ ਜਦੋਂ ਉੱਥੇ ਜਾਓਗੇ ਨਾ ਤੁਹਾਨੂੰ ਕਣੀਆਂ ਵੀ ਪੈਣਗੀਆਂ ਤੇ ਤੁਹਾਡੇ ਉੱਤੇ ਠੰਡ ਵੀ ਪੂਰੀ ਲੱਗੂਗੀ। ਉਹੀ ਸੀਨ ਬਣ ਜਾਂਦਾ ਜਿਹੜਾ ਸਾਹਿਬਜ਼ਾਦਿਆਂ ਦੇ ਵਰਤਿਆ ਸੀ। ਤੇ ਗੁਰੂ ਕੇ ਪਿਆਰਿਓ ਛੱਡ ਦਿੱਤਾ ਕਿਲਾ 12 ਵਜੇ। ਰਾਮ ਚੰਦਰ ਜੀ ਨੇ ਅਯੁੱਧਿਆ ਦਿਨ ਦੇ 12 ਵਜੇ ਛੱਡੀ ਸੀ, ਦਿਨ ਦੇ 12 ਵਜੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਾਤ ਦੇ 12 ਵਜੇ ਕਿਲਾ ਛੱਡਿਆ। ਕਿੰਨਾ ਫਰਕ ਹੈ। ਫਿਰ ਕਿੰਨਾ ਕੱਕੜ ਪੈਂਦਾ ਸੀ, ਠੰਡ ਪੈਂਦੀ ਸੀ, ਛੱਡ ਦਿੱਤਾ ਕਿਲਾ। ਤੇ ਗੁਰੂ ਕੇ ਪਿਆਰਿਓ ਪਰ ਸੱਚੇ ਪਾਤਸ਼ਾਹ ਜੀ ਲੈ ਕੇ ਬਹੀਰ ਨੂੰ ਚੱਲਦੇ ਰਹਿ ਗਏ। ਤੇ ਇੱਧਰੋਂ ਅਯੁੱਧਿਆ ਛੱਡੀ ਤੇ ਗੁਰੂ ਕੇ ਪਿਆਰਿਓ ਉਹਨਾਂ ਦਾ ਪਿਤਾ ਜਥਰਥ ਮਹਿਲਾਂ ਤੋਂ ਛਾਲ ਮਾਰ ਕੇ ਖਤਮ ਹੋ ਗਿਆ ਸੀ। ਪੁੱਤ ਨੂੰ ਜਾਂਦੇ ਨੂੰ ਦੇਖ ਕੇ, ਨੂੰਹ ਨੂੰ ਜਾਂਦੀ ਨੂੰ ਦੇਖ ਕੇ ਤੇ ਉਦੋਂ ਝੱਲਿਆ ਨਹੀਂ ਗਿਆ। ਜਿੰਨਾ ਚਿਰ ਦੇਖਦਾ ਰਿਹਾ, ਦਿਖਦੇ ਰਹੇ, ਉਹਨਾਂ 'ਚ ਜੀਵਤ ਰਿਹਾ। ਜਦੋਂ ਦਿਸਣੋਂ ਹਟ ਕੇ ਮਹਿਲਾਂ ਤੋਂ ਛਾਲ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਧੰਨ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਪੌਣੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਦੇ ਸੀਸ ਨੂੰ ਝੋਲੀ ਵਿੱਚ ਪਵਾਇਆ, ਪੌਣੇ 9 ਸਾਲ ਦੀ ਉਮਰ ਵਿੱਚ। ਤੇ ਹੁਣ ਆਪਣੇ ਬੱਚਿਆਂ ਨੂੰ, ਸਾਰੇ ਪਰਿਵਾਰ ਨੂੰ ਤੋਰ ਰਹੇ ਨੇ। ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਆ ਗਏ, ਉੱਥੇ ਵਿਛੋੜਾ ਪਿਆ। ਮੈਂ ਲੰਮਾ ਨਹੀਂ ਜਾਂਦਾ। ਤੇ ਗੁਰੂ ਕੇ ਪਿਆਰੇ ਬਸ ਇੰਨੇ ਕਹਿਣਾ ਵੀ ਅੱਜ ਦੀ ਰਾਤ ਜਿਹੜੀ ਹੈ ਇਹ ਗੁਰੂ ਸਾਹਿਬ ਨੇ ਕੋਈ ਮੁਸੀਬਤ ਨਹੀਂ ਮੰਨੀ। ਸੂਲਾਂ ਦੇ ਉੱਤੇ ਮੌਜਾਂ ਨਾਲ ਪਏ ਹੈ, ਜਾਰੇ ਦਾ ਸਾਨੂੰ 70 ਜੰਗਾ ਉਹਤੇ ਪਏ ਹੈ। ਤੇ ਗੁਰੂ ਕੇ ਪਿਆਰੇ ਗੁਰੂ ਸਾਹਿਬ ਨੇ ਕੋਈ ਮੁਸੀਬਤ ਨਹੀਂ ਮੰਨੀ। ਪਰ ਆਪਾਂ ਵੇਖੀਏ ਵੀ ਕਿੰਨਾ ਹੀ ਮੁਸੀਬਤ ਭਰਿਆ ਉਹ ਸੀਨ ਸੀ ਜਿਹੜਾ ਗੁਰੂ ਸਾਹਿਬ ਨੇ ਆਪਣੇ ਉੱਤੇ ਸੁਹਾਇਆ, ਹੰਡਾਇਆ। ਕਿਹਦੇ ਵਾਸਤੇ? ਆਪਣੇ ਵਾਸਤੇ। ਆਪਾਂ ਗੁਰਦੁਆਰੇ ਵੀ ਨਹੀਂ ਆਉਂਦੇ, ਬਾਣੀ ਵੀ ਨਹੀਂ ਪੜ੍ਹਦੇ, ਨਾਮ ਵੀ ਨਹੀਂ ਜਪਦੇ ਤੇ ਇੱਧਰਲੇ ਪਾਸੇ ਨੂੰ ਖਿਆਲ ਵੀ ਨਹੀਂ ਕਰਦੇ। ਤੇ ਆਪਣਾ ਕੀ ਬਣੂਗਾ? ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਨੇ, ਆਹ ਬੱਚੇ ਹੁਣ ਇਹਨਾਂ ਦੇ ਕੋਲੇ ਨੇ, ਕਿੰਨੇ ਲੁਕੋਏ ਹੋਏ ਨੇ। ਪਰ ਗੁਰੂ ਕੇ ਪਿਆਰਿਓ ਉਹ 12 ਵਜੇ ਕਿਲਾ ਛੱਡਿਆ ਸੀ ਤੇ ਉੱਥੇ ਲੁਕਾਉਣ ਨੂੰ ਕਿਹੜਾ ਕੰਮ ਸੀਗਾ। ਤੇ ਤੁਰ ਕੇ ਗਏ ਸਤਿਗੁਰੂ ਦੇ ਪਿਆਰਿਓ। ਪਰ ਭਾਣਾ ਬਣਿਆ ਇੱਕ ਮੁਸਲਮਾਨ ਫਕੀਰ, ਇੱਕ ਮੁਸਲਮਾਨ ਲਖਾਰੀ। ਉਹ ਜਦੋਂ ਤੁਸੀਂ ਜਾਵੋਗੇ ਚਮਕੌਰ ਗੜ੍ਹੀ ਦੇ ਅੰਦਰ ਤੇ ਉੱਤੇ ਲਿਖਿਆ ਮਿਲੂਗਾ ਗੇਟ ਤੇ, ਕੀ ਮਿਲੂਗਾ? ਇੱਕ ਹੀ ਤੀਰਥ ਹੈ ਜਹਾਂ ਹਿੰਦ ਮੇਂ ਯਾਤਰਾ ਕੇ लिए। ਇੱਕੋ ਹੀ ਤੀਰਥ ਹੈ, ਸਰਹੰਦ ਫਤਿਹਗੜ੍ਹ ਤੇ ਚਮਕੌਰ ਗੜ੍ਹੀ। और कोई तीर्थ नहीं दुनिया में। एक ही तीर्थ है हिंद में जहाँ यात्रा के लिए, जहाँ बाप ने बेटे कटाए खुदा के लिए। किसी अपने सिख की लिखत नहीं है, वो मुसलमान लिखारी दी है, उत्ते लिखी हुई है, दूरों चमकती है। पर क्यों लिखी है? इन्ने प्यारे बचन हर बंदा नहीं कर सकता। उन्होंने अपने धर्म चो सेक दिता सीगा ते जा तू चलिया जा, तैनू कोई मसीत से बढ़ना था नहीं। पर गुरु के प्यारिओ वो बाहर रहा। 6 महीने तो बाद हौली हौली औखे चौखे उन्होंने करके उन्होंने मनाया। तो कहन लग्या अगे गुरु गोबिंद सिंह नूं छड्ड दे ते जो आखेगा वो कर देंगे। कहंदा तुहाडे अल्लाह दी मैनू लोड़ नहीं, तुहाडे मुहम्मद दी मैनू लोड़ नहीं, मैनू लोड़ है गुरु गोबिंद सिंह सच्चे पातशाह दी। जिथे गुरु गोबिंद सिंह महाराज की झोली होवे, जिथे ओहदी निग होवे ते तुहाडे देवतियां दी, तुहाडे पीरां दी मैनू कोई लोड़ नहीं। मैं गुरु गोबिंद सिंह दा बन के रहूँगा ते गुरु गोबिंद सिंह दी मैं कदे भी सिफत करनों नहीं हटूँगा, ना दिन नूं ना रात नूं। ओहदी लिखी हुई पंक्ति उत्थे पढ़ लिओ जाके, है मुसलमान दी पर लिखी क्यों है? साडे सारी सिख कौम नूं ਉਹ बड़ी प्यारी लिखत है। ਉਹਨੂੰ देख के असीं सारे नीवियां पा जाने भी मुसलमान एडे एडे शरधावान सी, एडी शरधा रखते गुरु साहब ते। ते गुरु के प्यारे लोड़ पैण दे सतगुरु नूं उचरा पीर बना के भी कढ़िया, वो भी मुसलमान सी। मैं लम्मा नहीं जाता क्योंकि बुलारे बहुत ज़्यादा है इत्थे। मैं सारिਆਂ ਦਾ सैकटरी साहब, साडे मैनेजर साहब पहला गुरुद्वारा प्रबंधक कमेटी की सेवा की इन्होंने पंजाब च, हुण हरियाणे च कर रहे हैं। बाबा गुरमीत सिंह जी अते होर बेअंत संत महात्मा आए ने। सारिਆਂ ਦਾ ਨਾਂ एक एक करके साडे मैनेजर साहब भरपूर सिंह जी दस रहे ने। तो मैं इत्थे समाप्ति करा। सारिया संगतां जिन्नियां तुसीं पहुँचे हो, थोड़ा रोम रोम करके धन्नवाद।
ਜਿਹੜਿਆਂ ਨੇ ਗੁਰੂ ਨਾਲ ਪਿਆਰ ਕੀਤਾ ਤੇ ਗੁਰੂ ਦੀ ਗੱਲ ਸੁਣਨ ਵਾਸਤੇ ਗੁਰੂ ਦੇ ਚਰਨਾਂ ਵਿੱਚ ਪਹੁੰਚੇ ਹੋ। ਤੇ ਭਾਈ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਵੀ ਗੁਰੂ ਨੂੰ ਮੁੱਖ ਰੱਖ ਕੇ, ਗੁਰੂ ਨੂੰ ਅੱਗੇ ਰੱਖ ਕੇ ਤੁਸੀਂ ਇੱਥੇ ਆਏ ਹੋ। ਗੁਰੂ ਸਾਹਿਬ ਵੀ ਤੁਹਾਡੀ ਹਾਜ਼ਰੀ ਕਦੇ ਵੀ ਭੁੱਲਦਾ ਨਹੀਂ, ਲਾਉਣ ਕਨੀ ਹੋ ਤੁਹਾਡੀ ਹਾਜ਼ਰੀ ਲਾਵੇਗਾ। ਆਹ ਜਗ੍ਹਾ ਦਾ ਜ਼ੋਰ ਪ੍ਰਬੰਧ ਘੱਟ ਹੈ ਤੇ ਅੱਗੇ ਇੱਧਰਲੇ ਪਾਸੇ ਸੀਗਾ, ਉੱਥੇ ਮੈਂ ਕਹਿ ਰਿਹਾ ਸੀ ਬਾਹਲਾ ਚਿਰ ਹੋ ਗਿਆ, ਉੱਥੇ ਜਗ੍ਹਾ ਬਹੁਤ ਹੈ ਤੇ ਇੱਧਰ ਹੁਣ ਪਰਦਾ ਲੱਗਿਆ ਤੇ ਜਗ੍ਹਾ ਗਾਹਾਂ ਵਾਸਤੇ ਪ੍ਰਬੰਧਕਾਂ ਨੂੰ ਸੋਚ ਪਾ ਦਿੱਤੀ ਤੁਸੀਂ ਵੀ ਗਾਹਾਂ ਵਾਸਤੇ ਜਗ੍ਹਾ ਦਾ ਇਹ ਪ੍ਰਬੰਧ ਪਹਿਲਾਂ ਕਰਨਗੇ, ਤੁਹਾਨੂੰ ਬਾਅਦ 'ਚ ਬੁਲਾਉਣਗੇ, ਪਹਿਲਾਂ ਜਗ੍ਹਾ ਦਾ ਪ੍ਰਬੰਧ ਕਰਨਗੇ। ਪਤਾ ਲਾ ਦਿੱਤਾ ਤੁਸੀਂ। ਮੈਂ ਬਾਬਾ ਜੀ ਨੂੰ ਆਖਿਆ ਕਨਾਤਾਂ ਚੁਕਾ ਦਿਓ, ਸੰਗਤ ਬਹੁਤ ਆ ਰਹੀ ਹੈ ਤੇ ਆਈ ਜਾਂਦੀ ਹੈ। ਤੇ ਸਾਰੀਆਂ ਸੰਗਤਾਂ ਦਾ ਧੰਨਵਾਦ, ਸੈਕਟਰੀ ਸਾਹਿਬ ਦਾ ਧੰਨਵਾਦ, ਬਾਬਾ ਗੁਰਮੀਤ ਸਿੰਘ ਜੀ ਦਾ ਧੰਨਵਾਦ, ਜਿਹੜਿਆਂ ਨੇ ਸਾਨੂੰ ਦਰਸ਼ਨ ਕਰਵਾਏ ਨੇ ਸੰਗਤਾਂ ਦੇ। ਇੱਥੇ ਹੀ ਸਮਾਪਤੀ ਹੈ। ਬੋਲਦੇ ਕੋਲੋਂ ਬਹੁਤ ਸਾਰੀਆਂ ਹੋਈਆਂ ਭੁੱਲਾਂ, ਸੇਵਕ ਜਾਣ ਕੇ ਮਾਫ ਕਰਨਾ, ਮੇਰੀਆਂ ਗਲਤੀਆਂ ਦੀ ਮੈਨੂੰ ਦਿਓ ਮਾਫੀ। ਗੱਜ ਵੱਜ ਕੇ ਬੁਲਾਓ ਫਤਿਹ, ਨਮਾਓ ਸੀਸ ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਆਖੋ ਜੀ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲਿਆਂ ਨੇ, ਜੋ ਲਗਭਗ ਜਿਹੜੀ ਅੱਜ ਦੀ ਦਾਸਤਾਨ ਮਨਾ ਰਹੇ ਹਾਂ ਸਾਰਾ ਹੀ ਇਤਿਹਾਸ ਇਹਨਾਂ ਨੇ ਸੁਣਾਤਾ। ਇਹਨਾਂ ਵਾਸਤੇ ਤਾਂ ਘੱਟੋ ਘੱਟ 2-2.5 ਘੰਟੇ 3 ਘੰਟਿਆਂ ਦਾ ਸਿਹਤ ਇਹਨਾਂ ਦੀ ਠੀਕ ਹੋਵੇ ਤਾਂ ਸਾਰਾ ਇਤਿਹਾਸ ਇਹਨਾਂ ਦਾ ਜਵਾਨੀ ਕੰਠ ਹੈ। ਮਹਾਰਾਜ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਬਾਬਾ ਜੀ ਦਾ। ਮੈਂ ਹੁਣ ਦੇਖੋ ਜਿਹੜਾ ਸਾਡਾ ਇਸ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰੋਗਰਾਮ ਚੱਲੇ ਹੋਏ ਹਨ, ਇਹ ਲਾਈਵ ਟੈਲੀਕਾਸਟ 147 ਮੁਲਕਾਂ 'ਚ ਜਾ ਰਿਹਾ ਹੈ। ਹੋਰ ਵੀ ਅਨੇਕਾਂ ਚੈਨਲ ਸਿੱਧੇ ਤੌਰ 'ਤੇ ਕਰ ਰਹੇ ਨੇ। ਅੱਜ ਦਾ ਇਹ ਸਾਰਾ ਪ੍ਰੋਗਰਾਮ ਉਹ ਚੈਨਲ ਦੇ ਰਾਹੀਂ ਚੱਲ ਰਿਹਾ ਹੈ। ਇਹ ਸਾਰਾ ਕੁਝ ਸਾਡੇ ਮਾਨਯੋਗ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਜੀ ਅਸੰਧ ਅਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਗੁਰਮੀਤ ਸਿੰਘ ਜੀ ਤਰੋਕੇ ਵਾਲੇ ਮੀਤ ਪ੍ਰਧਾਨ, ਜਿਨ੍ਹਾਂ ਨੇ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ, ਜੋ ਡਿਸਟ੍ਰਿਕਟ ਸਰਸਾ ਦੇ ਮੈਂਬਰ ਸਾਹਿਬਾਨ ਬੈਠੇ ਨੇ, ਉਹਨਾਂ ਵੱਲੋਂ ਸੰਗਤਾਂ ਦੇ ਭਾਵਨਾ ਅਨੁਸਾਰ ਇਹ ਪ੍ਰੋਗਰਾਮ ਉਚੇਚੇ ਤੌਰ 'ਤੇ ਰਖਾਏ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਡੇ ਜਨਰਲ ਸਕੱਤਰ ਸਰਦਾਰ ਰਮਨੀਕ ਸਿੰਘ ਜੀ ਮਾਨ, ਉਹ ਅੱਜ ਕਿਸੇ ਹੋਰ ਰੁਝੇਵੇਂ ਕਰਨ, ਕਿਉਂਕਿ ਕੱਲ੍ਹ ਨੂੰ ਅੱਗੇ ਵੀ ਪ੍ਰੋਗਰਾਮ ਚੱਲਣੇ ਨੇ, ਜਿਸ ਤਰ੍ਹਾਂ ਜਗਾਦਰੀ, ਪੰਜੋਖਰਾ ਸਾਹਿਬ, ਤਰਾਵੜੀ ਸਾਹਿਬ, ਉੱਥੇ ਹੀ ਪ੍ਰੋਗਰਾਮ ਚੱਲਣੇ ਨੇ। ਉਸ ਤੋਂ ਬਾਅਦ ਸਾਡੇ ਵਿੱਚ ਬਹੁਤ ਹੀ ਸਾਡੇ ਸਤਿਕਾਰਯੋਗ ਅੰਤਰੰਗ ਮੈਂਬਰ ਸਰਦਾਰ ਜਗਸੀਰ ਸਿੰਘ ਜੀ ਮੰਗੇਵਾਣਾ ਸਾਹਿਬ, ਉਹ ਵੀ ਆ ਰਹੇ ਨੇ। ਉਹਨਾਂ ਨੂੰ ਬੇਨਤੀ ਹੈ ਕਿ ਸਟੇਜ 'ਤੇ ਬਿਰਾਜਮਾਨ ਹੋ ਜਾਣ। ਬਾਬਾ ਪੂਰਨਦਾਸ ਜੀ ਅਲੀਕਿਆਂ ਵਾਲੇ ਅਤੇ ਬਾਬਾ ਪ੍ਰੀਤਮ ਸਿੰਘ ਮੱਲੜੀ ਵਾਲੇ ਦਰਸ਼ਨ ਕਰ ਹੀ ਗਏ ਨੇ, ਅਤੇ ਸਰਦਾਰ ਮਾਲਕ ਸਿੰਘ ਜੀ ਭਾਵਦੀਨ ਸਾਡੇ ਬਹੁਤ ਸਤਿਕਾਰਯੋਗ ਮੈਂਬਰ ਨੇ ਹਰਿਆਣਾ ਕਮੇਟੀ ਦੇ। ਇਸੇ ਤਰ੍ਹਾਂ ਭਾਈ ਪ੍ਰਕਾਸ਼ ਸਿੰਘ ਜੀ ਸਾਹੂਵਾਲ, ਜੋ ਲੰਬਾ ਸਮਾਂ ਇਹਨਾਂ ਸਥਾਨਾਂ ਦੀ ਸੇਵਾਵਾਂ ਨਿਭਾਉਂਦੇ ਰਹੇ ਨੇ, ਨਿਭਾ ਰਹੇ ਨੇ, ਉਹ ਵੀ ਬਿਰਾਜਮਾਨ ਨੇ। ਇਸ ਤੋਂ ਇਲਾਵਾ ਭਾਈ ਪਰਮਜੀਤ ਸਿੰਘ ਮਾਖਾ, ਮੈਂਬਰ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ, ਲੱਖਾ ਸਿੰਘ ਜੀ ਆਲੀਕਾ ਅਤੇ ਭਾਈ ਰਣਜੀਤ ਸਿੰਘ ਜੀ ਭੀਮਾ। ਮੈਂ ਹੁਣ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਬਾਬਾ ਜਗਤਾਰ ਸਿੰਘ ਜੀ ਚਿੱਲਾ ਸਾਹਿਬ ਵਾਲੇ, ਜੋ ਸੰਗਤਾਂ ਨੂੰ ਜਿਨ੍ਹਾਂ ਨੇ ਲੰਗਰਾਂ ਦੇ ਵੱਡੇ ਪ੍ਰਬੰਧ ਕੀਤੇ ਹੈ, ਇਸ ਪ੍ਰੋਗਰਾਮ ਲਈ ਰਿਹਾਇਸ਼ਾਂ ਦੇ ਪ੍ਰਬੰਧ ਕਰਵਾਏ ਹੈ, ਔਰ ਮੈਂ ਬਾਬਾ ਜੀ ਦਾ ਬਹੁਤ ਰਿਣੀ ਹਾਂ। ਇਹਨਾਂ ਸਥਾਨਾਂ ਦੀ ਸੇਵਾਵਾਂ ਵੀ ਇਹੋ ਹੀ ਬਾਬੇ ਨਿਭਾ ਰਹੇ ਨੇ, ਅਤੇ ਮੈਂ ਇਹਨਾਂ ਨੂੰ ਬੇਨਤੀ ਕਰੂੰ ਕਿ 5-7 ਮਿੰਟ ਲਈ ਉਹ ਵੀ ਨਾਮ ਸਿਮਰਨ ਕਰਵਾਉਣ। ਉਹਨਾਂ ਦੇ ਨਾਲ ਭਾਈ ਅੰਮ੍ਰਿਤ ਸਿੰਘ ਜੀ, ਅੰਮ੍ਰਿਤ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ, ਨਰਿੰਦਰ ਸਿੰਘ ਜੀ ਗੁਰਦੁਆਰਾ ਸਾਹਿਬ ਬਾਬਾ ਜੀ ਦੇ ਨਾਲ ਉਹ ਵੀ ਆਏ ਨੇ। ਸਾਡੇ ਅਤੀ ਸਤਿਕਾਰਯੋਗ ਬਾਬਾ ਗੁਰਪਾਲ ਸਿੰਘ ਜੀ ਗੁਰਦੁਆਰਾ ਸੱਚਖੰਡ ਸਾਹਿਬ ਚੋਰਮਾਰ, ਇਹ ਸਾਰੇ ਹਾਜ਼ਰੀਆਂ ਲਵਾ ਰਹੇ ਨੇ, ਔਰ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਉਹ 5-7 ਮਿੰਟ ਲਈ ਨਾਮ ਸਿਮਰਨ ਕਰਵਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਸਟੇਜ 'ਤੇ ਸਭਾਏਮਾਨ ਸੰਤ ਮਹਾਂਪੁਰਖ, ਗੁਣੀ ਗਿਆਨੀ, ਹਰਿਆਣਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ ਹਰਿਆਣਾ ਕਮੇਟੀ ਦੇ ਪ੍ਰਬੰਧਕਾਂ ਨੂੰ ਇਹ ਵਧਾਈ ਦੇ ਰਿਹਾ ਹਾਂ ਜੀ ਕਿ ਆਪ ਸ਼ਹੀਦਾਂ ਦੀ ਯਾਦ ਵਿੱਚ
ਇੱਕ ਬਹੁਤ ਵੱਡੇ ਸਮਾਗਮ ਹਰਿਆਣੇ ਵਿੱਚ ਜੋ ਆਪ ਜੀ ਕਰਵਾ ਰਹੇ ਹੋ, ਆਪ ਧੰਨਤਾ ਦੇ ਯੋਗ ਹੋ। ਬਹੁਤ ਵੱਡੇ ਸਮਾਗਮ ਜੋ ਸ਼ਹੀਦਾਂ ਨੂੰ ਸਮਰਪਿਤ ਅੱਜ ਸਰਸੇ ਵੀ ਹੋ ਰਿਹਾ ਹੈ। ਸੋ ਭਾਈ ਇਹ ਬਹੁਤ ਹੀ ਵੱਡੇ ਉਪਰਾਲੇ ਹਨ। ਹੁਣ ਭਾਈ ਸਾਰੀ ਸੰਗਤ ਥੋੜ੍ਹੇ ਸਮੇਂ ਵਾਸਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਬਾਰੇ ਸਾਰੇ ਸੰਤ ਮਹਾਤਮਾ ਬਾਰੇ ਗੁਰਬਾਣੀ ਵੀ ਕਹਿੰਦੀ ਹੈ ਕਿ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਾ ਸੰਤ ਜਪਾਵੇ ਨਾਮ। ਸੋ ਇਹਨਾਂ ਦੀ ਜਿਹੜੀ ਇਹ ਮਰਿਆਦਾ ਹੈ, ਸਾਰਾ ਕੁਝ ਚੱਲਦਾ ਤਾਂ ਨਾਮ ਦੇ ਆਸਰੇ ਹੀ ਹੈ, ਇਹ ਗੁਰਬਾਣੀ ਦਾ ਹੀ ਫਰਮਾਨ ਹੈ। ਸੋ ਮੈਂ ਬਾਬਾ ਜੀ ਦਾ ਜਿੱਥੇ ਇਸ ਪੱਖੋਂ ਧੰਨਵਾਦ ਕਰਦਾ ਕਿ ਨਾਮ ਸਿਮਰਨ ਕਰਵਾ ਕੇ ਸਾਰੀਆਂ ਸੰਗਤਾਂ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਸਾਹਿਬ ਦੇ ਉਪਦੇਸ਼ਾਂ ਦੇ ਨਾਲ ਜੋੜਿਆ। ਔਰ ਇਸ ਤੋਂ ਇਲਾਵਾ ਬਾਬਾ ਜੀ ਕਾਰ ਸੇਵਾਵਾਂ ਤਾਂ ਕਰਵਾ ਹੀ ਰਹੇ ਨੇ, ਪਰ ਨਾਲ ਦੀ ਨਾਲ ਵੱਡੇ ਸਮਾਗਮਾਂ ਦੇ ਵਿੱਚ ਲੰਗਰਾਂ ਦਾ, ਰਿਹਾਇਸ਼ ਦਾ, ਔਰ ਜੋ ਵੀ ਇੱਥੋਂ ਦੇ ਪ੍ਰਬੰਧਕ ਸਾਹਿਬਾਨ ਬਾਬਾ ਜੀ ਨੂੰ ਜਾ ਕੇ ਬੇਨਤੀ ਕਰਦੇ ਹੈ, ਉਹ ਮੈਨੇਜਰ ਸਾਹਿਬ ਦੱਸ ਰਹੇ ਸਨ ਰਾਣਾ ਜੀ ਕਿ ਉਹ ਸੇਵਾਵਾਂ ਖਿੜੇ ਮੱਥੇ ਪ੍ਰਵਾਨ ਕਰਦੇ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਵਿਸ਼ੇਸ਼ ਤੌਰ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਨੇ ਆਪਾਂ ਨੂੰ ਇਹ ਸਮਾਂ ਬਖਸ਼ਿਸ਼ ਕੀਤਾ ਔਰ ਇਹ ਪ੍ਰੋਗਰਾਮ ਆਪਾਂ ਨੂੰ ਆਪਣੀਆਂ ਭਾਵਨਾਵਾਂ ਅਨੁਸਾਰ ਮਿਲੇ ਨੇ। ਸੋ ਸਾਰੀ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਮੈਂ ਬਾਰ-ਬਾਰ ਸਾਰੇ ਅਹੁਦੇਦਾਰਾਂ ਦਾ, ਸਾਰੇ ਮੈਂਬਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਗਸੀਰ ਸਿੰਘ ਮੰਗੇਵਾਲਾ ਵੀ ਸਾਡੇ ਵਿੱਚ ਆ ਚੁੱਕੇ ਨੇ, ਇਹ ਵੀ ਜਦੋਂ ਬਾਬਾ ਜੀ ਦੇ ਨਾਲ ਜਾਂਦੇ ਨੇ ਔਰ ਨਾਲ ਮੀਟਿੰਗਾਂ ਦੇ ਵਿੱਚ ਹੁੰਦੇ ਨੇ, ਇਹ ਵੀ ਸਾਰੀਆਂ ਇੱਥੋਂ ਦੀਆਂ ਭਾਵਨਾਵਾਂ ਇਕੱਠੇ ਹੋ ਕੇ ਉਸ ਮੀਟਿੰਗ ਦੇ ਵਿੱਚ ਨਿਭਾਉਂਦੇ ਨੇ। ਮੈਂ ਹੁਣ ਬੇਨਤੀ ਕਰੂੰਗਾ, ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰਿੰਦਰ ਸਿੰਘ ਜੀ ਕਥਾਵਾਚਕ ਜੋ ਰੋਪੜ ਤੋਂ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਅੱਧੇ ਘੰਟੇ ਦੇ ਲਈ ਆਪਣੇ ਅੱਜ ਦੀ ਸਫਰੇ ਸ਼ਹਾਦਤ ਦੇ ਪ੍ਰਕਰਨ ਦੇ ਵਿੱਚ ਸੰਗਤਾਂ ਨੂੰ ਆਪਣੇ ਵਿਚਾਰ ਸਰਵਣ ਕਰਾਉਣ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਲਾਈਨ ਵੀ ਨਹੀਂ ਟੁੱਟ ਰਹੀ ਔਰ ਜਗ੍ਹਾ ਵੀ ਬਹੁਤ ਆਸੇ-ਪਾਸੇ ਖੁੱਲ੍ਹੀ ਹੈ। ਮੈਂ ਸੰਤ ਬਾਬਾ ਪ੍ਰੀਤਮ ਸਿੰਘ ਜੀ ਹੋਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਵੱਡੀਆਂ ਐਲਈਡੀਆਂ ਲੱਗੀਆਂ ਨੇ ਜੀ, ਉਹ ਵੀ ਸਟੇਜ ਦਾ ਮਾਹੌਲ ਪੈਦਾ ਕਰ ਰਹੀਆਂ ਨੇ। 8-10 ਦੀਆਂ 4 ਐਲਈਡੀਆਂ ਲੱਗੀਆਂ ਨੇ, ਜਿਨ੍ਹਾਂ ਦੇ ਕੋਲੇ ਕਿੰਨੇ ਹੀ ਸੈਂਕੜੇ ਸ਼ਰਧਾਲੂ ਲੰਗਰਾਂ ਦੇ ਵਿੱਚ ਸੁਣ ਰਹੇ ਨੇ, ਮੇਨ ਗੇਟ ਤੇ ਸੁਣ ਰਹੇ ਨੇ। ਇੱਥੇ ਐਲਈਡੀ ਦੋਨੇ ਬਰਾਬਰ ਲੱਗੀਆਂ ਨੇ, ਪਿੱਛੇ ਸੰਗਤਾਂ ਬੈਠੀਆਂ ਨੇ, ਕੋਈ ਇਹ ਨਹੀਂ, ਸਗੋਂ ਉਹਨਾਂ ਨੂੰ ਬਹੁਤ ਨੇੜਿਓਂ ਸਭ ਕੁਝ ਦਿਸ ਰਿਹਾ। ਭਾਵੇਂ ਥੰਮਲਿਆਂ ਕਰਕੇ ਆਪਾਂ ਨੂੰ ਪਤਾ ਹੈ, ਸਾਹੂਵਾਲ ਸਾਹਿਬ ਦੱਸ ਰਹੇ ਸਨ ਕਿ ਕੋਈ ਨਹੀਂ, ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗੇ, ਕਦੇ ਕੋਈ ਬਿਨਾਂ ਪਿੱਲਰਾਂ ਤੋਂ ਵੱਡਾ ਹਾਲ ਬਣਾਵਾਂਗੇ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਦੇ ਭਾਵਨਾਵਾਂ ਅਨੁਸਾਰ ਭਾਈ ਸਾਹਿਬ ਭਾਈ ਅਮਰਿੰਦਰ ਸਿੰਘ ਜੀ, ਬਾਬਾ ਗੁਰਪਾਲ ਸਿੰਘ ਜੀ ਹੋਰੇ ਜੋ ਸਾਨੂੰ ਸਮੇਂ-ਸਮੇਂ ਅਨੁਸਾਰ ਦਰਸ਼ਨ ਦਿੰਦੇ ਰਹਿੰਦੇ ਨੇ, ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਸ਼ੁਕਰੀਆ ਇੱਥੇ ਦਰਸ਼ਨ ਦਿੱਤੇ ਹੈ। ਭਾਈ ਸਾਹਿਬ ਭਾਈ ਅਮਰਿੰਦਰ ਸਿੰਘ ਸਿਰਫ ਅੱਧੇ ਘੰਟੇ ਲਈ ਉਹ ਆਪਣਾ, ਉਸ ਤੋਂ ਬਾਅਦ ਸਾਡੇ ਕੋਲੇ ਬੰਬੀਹਾ ਸਾਹਿਬ ਆ ਰਹੇ ਨੇ ਔਰ ਬੰਬੀਹਾ ਸਾਹਿਬ ਨੇ ਆਪਣਾ ਪ੍ਰੋਗਰਾਮ ਦੇਣਾ ਹੈ। ਕੁਝ ਸੱਜਣਾ ਵੱਲੋਂ ਸਾਨੂੰ ਸਿਫਾਰਸ਼ਾਂ ਵੀ ਆਈਆਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਕਵਿਤਾਵਾਂ ਬੋਲਣੀਆਂ ਨੇ।
ਸਾਹੂਵਾਲ ਸਾਹਿਬ ਤੇ ਬਾਬਾ ਜੀ ਤੋਂ ਪੁੱਛਿਆ ਵੀ ਉਹ ਕਹਿੰਦੇ ਕੋਈ ਨਹੀਂ, ਆਪਾਂ ਟਾਈਮ ਜੇ ਪਿੱਛੋਂ ਮਿਲਿਆ ਨਾ ਜ਼ਰੂਰ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਕਿਉਂਕਿ ਅੱਜ ਦੇ ਦਿਨ ਜਿਹੜੇ ਚੱਲ ਰਹੇ ਨੇ ਆਪਾਂ ਨਾਰਾਜ਼ ਤਾਂ ਕੀ ਕਰਨਾ, ਕਿਸੇ ਨੂੰ ਮਾੜਾ ਵੀ ਨਹੀਂ ਬੋਲਣਾ। ਔਰ ਗੁਰੂ ਮਹਾਰਾਜ ਕਿਰਪਾ ਕਰਨ, ਫੇਰ ਹੀ ਸੱਚੀ ਸ਼ਰਧਾਂਜਲੀ ਸਾਹਿਬਜ਼ਾਦਿਆਂ ਨੂੰ ਇਹੀ ਹੋਵੇਗੀ। ਸੋ ਮੈਂ ਆਜ਼ਾਦ ਸਾਊਂਡ ਵਾਲਿਆਂ ਨੂੰ ਬੇਨਤੀ ਕਰਦਾ ਕਿ ਭਾਈ ਸਾਊਂਡ ਦਾ ਪ੍ਰਬੰਧ ਸੁਧਾਰੋ, ਸਾਊਂਡ ਦਾ ਤੁਹਾਡਾ ਪਹਿਰਾ ਕਰੜਾ ਰੱਖੋ, ਇਹ ਸਾਰੇ ਜਗ੍ਹਾ 'ਤੇ ਵਧੀਆ ਸੁਣੇ ਸਾਰਾ। ਓ ਸਾਹਿਬ ਜੀ, ਤੂੰ ਸੁਲਤਾਨ ਕਹਾ ਮੀਆਂ, ਤੇਰੀ ਕਵਨ ਵਡਾਈ, ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੜੇ ਹੀ ਪਿਆਰ ਦੇ ਨਾਲ ਬਿਰਾਜਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਪ ਜੀ ਪਿਛਲੇ ਦਿਨਾਂ ਤੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਲਖਤੇ ਜਿਗਰ, ਉਹਨਾਂ ਦੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਤਿਨਾਂ ਦੇ ਸ਼ਹਾਦਤ ਪੁਰਬ ਨੂੰ ਸਫਰ ਇਹ ਸ਼ਹਾਦਤ ਦੇ ਰੂਪ ਦੇ ਵਿੱਚ ਮਨਾਉਂਦਿਆਂ ਹੋਇਆਂ ਅੱਜ ਦਾ ਇਹ ਸਮਾਗਮ ਆਪ ਜੀ ਦੇ ਇਸ ਅਸਥਾਨ ਦੇ ਉੱਤੇ ਹੋ ਰਿਹਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਉਹਨਾਂ ਸ਼ਹੀਦਾਂ ਦੇ ਦਰਸਾਏ ਹੋਏ ਮਾਰਗ ਦੇ ਪਾਂਧੀ ਬਣ ਕੇ ਆਪਣੇ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ ਸੱਚ ਦੇ ਨਾਲ ਜੋੜ ਸਕੀਏ ਜੀ। ਪਿਛਲੇ ਦਿਨਾਂ ਦੇ ਦੌਰਾਨ ਆਪ ਜੀ ਦੇ ਨਾਲ ਇਤਿਹਾਸਕ ਗੁਰਮਤ ਵਿਚਾਰਾਂ ਦੇ ਇੱਕ ਲੜੀ ਗਿਆਨੀ ਪ੍ਰਦੀਪ ਸਿੰਘ ਜੀ ਨੇ ਆਰੰਭ ਕੀਤੀ ਸੀ ਕਿ ਇਤਿਹਾਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਕਸਵੱਟੀ ਦੇ ਉੱਤੇ ਅਸੀਂ ਇੱਕ ਲੜੀ ਦੇ ਰੂਪ ਦੇ ਵਿੱਚ ਵਿਚਾਰ ਸਕੀਏ। ਆਓ ਜਿੱਥੇ ਤੱਕ ਕੱਲ ਦੀਆਂ ਵਿਚਾਰਾਂ ਆਪ ਜੀ ਨੇ ਸਰਵਣ ਕੀਤੀਆਂ, ਉਸ ਤੋਂ ਅਗਲੇਰੀ ਵਿਚਾਰ ਉਸੇ ਲੜੀ ਨੂੰ ਆਪ ਜੀ ਦੇ ਨਾਲ ਸਾਂਝਾ ਕਰਨ ਦਾ ਯਤਨ ਕਰਨਾ ਹੈ। ਸਾਹਿਬ ਜੀ ਕਿਰਪਾ ਕਰਨ, ਅਸੀਸ ਬਖਸ਼ੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਰਦਾਸ ਦੇ ਵਿੱਚ ਇੱਕ ਬੰਦ ਪੜ੍ਹਦੇ ਹਾਂ। 10 ਗੁਰੂ ਸਾਹਿਬਾਨ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਯਾਦ ਕਰਨ ਤੋਂ ਬਾਅਦ ਅਰਦਾਸ ਦਾ ਉਹ ਬੰਦ, ਉਹਦੇ ਬੋਲ ਨੇ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਅਸੀਂ ਮਾਲਕ ਅਕਾਲ ਪੁਰਖ ਦੇ ਗੁਣਾਂ ਨੂੰ ਯਾਦ ਕਰਕੇ ਉਹਦੇ ਚਰਨਾਂ ਵਿੱਚ ਸੁਰਤ ਜੋੜਦੇ ਆ। ਤੇ ਜਦੋਂ ਅਸੀਂ ਇਤਿਹਾਸ ਨੂੰ ਵਿਚਾਰਾਂਗੇ ਗੁਰਮੁਖੋ, ਕਿ ਇਤਿਹਾਸ ਦੇ ਅੰਦਰ ਗੁਰੂ ਪਰਿਵਾਰ ਦੇ ਵਿੱਚੋਂ ਬਾਕੀ ਵੀ ਸਾਹਿਬਜ਼ਾਦੇ ਨੇ, ਪਰ ਜਦੋਂ ਅਸੀਂ ਕਮਾਈ ਦਾ ਧਿਆਨ ਧਰਦੇ ਆ ਨਾ, ਉਹ ਕੇਵਲ ਤੇ ਕੇਵਲ ਉਹਨਾਂ 4 ਸਾਹਿਬਜ਼ਾਦਿਆਂ ਦੀ ਕਮਾਈ ਦਾ ਧਿਆਨ ਧਰ ਕੇ ਮਾਲਕ ਦੇ ਚਰਨਾਂ ਨਾਲ ਜੁੜਦੇ ਆ। ਫਿਰ ਉਸ ਤੋਂ ਅੱਗੇ ਇੱਕ ਪਹਿਰਾ ਬੰਦ ਪੜ੍ਹਦੇ ਆ ਅਰਦਾਸ ਦੇ ਵਿੱਚ, ਜਦੋਂ ਸਿੱਖ ਗੁਰੂ ਚਰਨਾਂ ਵਿੱਚ ਜੁੜ ਕੇ ਇਹ ਮਾਲਕ ਦੇ ਦਰ ਤੋਂ ਦਾਤ ਮੰਗਦਾ, ਸੱਚੇ ਪਾਤਸ਼ਾਹ ਮੈਂ ਤੇਰੇ ਚਰਨਾਂ ਵਿੱਚ ਜੁੜ ਕੇ ਅੱਜ ਇਹ ਸਿੱਖੀ ਦੀ ਦਾਤ ਮੰਗਣ ਵਾਸਤੇ ਆਇਆ, ਮੈਂ ਤੇਰੇ ਚਰਨਾਂ ਵਿੱਚ ਜੁੜ ਕੇ ਭਰੋਸੇ ਦੀ ਦਾਤ ਮੰਗਣ ਵਾਸਤੇ ਆਇਆ, ਮੈਂ ਤੇਰੇ ਚਰਨਾਂ ਵਿੱਚ ਜੁੜ ਕੇ ਨਾਮ ਦੀ ਦਾਤ ਮੰਗਣ ਵਾਸਤੇ ਆਇਆ। ਪਰ ਮੈਂ ਆਪਣੀ ਜ਼ਿੰਦਗੀ ਦਾ ਪ੍ਰੇਰਣਾ ਸਰੋਤ ਉਹਨਾਂ ਨੂੰ ਬਣਾਇਆ ਜਿਨ੍ਹਾਂ ਦਾ ਜ਼ਿਕਰ ਮੈਂ ਪਹਿਲਾਂ ਕਰਕੇ ਆਇਆ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ,
ਰਹਿਤ ਦਾਨ, ਵਿਵੇਕ ਦਾਨ, ਵਿਸਾ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ, ਉਹ ਦਾਤ ਜਿਹੜੀ ਸੱਚੇ ਪਾਤਸ਼ਾਹ ਤੇਰੇ ਸਿੱਖਾਂ ਨੇ ਹੰਡਾਈ, ਜਿਹੜੀ ਤੇਰੇ ਲਾਲਾ ਨੇ ਹੰਡਾਈ ਚਮਕੌਰ ਸਾਹਿਬ ਦੀ ਗੜੀ ਦੇ ਅੰਦਰ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਲਖ ਤੇ ਜ਼ਿਗਰ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲ 8 ਪੋਹ ਦੇ ਦਿਨ ਸਤਿਗੁਰੂ ਪਾਤਸ਼ਾਹ ਜੀ ਦੇ ਸਨਮੁਖ ਜਿਹੜੇ 5 ਪਿਆਰਿਆਂ ਦੇ ਵਿੱਚੋਂ ਪਹਿਲੇ ਪਿਆਰੇ ਭਾਈ ਹਿੰਮਤ ਸਿੰਘ ਜੀ, ਉਹ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ ਔਰ ਆਪ ਜੀ ਦੇ ਨਾਲ ਬਹੁਤ ਵਿਸਥਾਰ ਦੇ ਨਾਲ ਚਮਕੌਰ ਸਾਹਿਬ ਦੀ ਗੜੀ ਦੇ ਸਿੰਘਾਂ ਦਾ ਜ਼ਿਕਰ ਕੀਤਾ ਸੀ, ਜਿਹਦੇ ਵਿੱਚੋਂ ਭਾਈ ਆਲਮ ਸਿੰਘ ਨੱਚਣਾ ਤੇ ਉਹਨਾਂ ਦਾ ਭਰਾ ਭਾਈ ਵੀਰ ਸਿੰਘ ਤੇ ਉਹਨਾਂ ਦੇ ਪੁੱਤਰ, ਉਹਨਾਂ ਨੇ ਸ਼ਹਾਦਤਾਂ ਦਾ ਜਾਮ ਪੀਤਾ। ਤੇ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਦੇ ਵਿੱਚ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਔਰ ਉਹਨਾਂ ਪਰਿਵਾਰਾਂ ਦਾ ਵੀ ਆਪ ਜੀ ਜ਼ਿਕਰ ਸੁਣ ਕੇ ਆਇਓ ਕਿ ਇੱਕ ਪਾਸੇ ਭਾਈ ਮਨੀ ਸਿੰਘ ਜੀ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਭਰਾ ਸ਼ਹੀਦ ਚਮਕੌਰ ਸਾਹਿਬ ਦੀ ਗੜੀ ਦੇ ਅੰਦਰ, ਤੇ ਦੂਜੇ ਪਾਸੇ ਭਾਈ ਮਤੀ ਦਾਸ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸ਼ਹਾਦਤਾਂ ਉਹ ਚਮਕੌਰ ਸਾਹਿਬ ਦੀ ਗੜੀ ਦੇ ਵਿੱਚ ਹੋ ਰਹੀਆਂ। ਤੇ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਸਨਮੁਖ ਖਲੋ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਜਿਹੜੇ 1687 ਨੂੰ ਜਿਸ ਦਿਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਭੰਗਾਣੀ ਦਾ ਜੰਗ ਜਿੱਤਿਆ ਸੀ ਨਾ, ਉਸ ਦਿਨ ਉਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਆਗਮਨ ਹੋਇਆ, ਉਹਨਾਂ ਦਾ ਜਨਮ ਹੋਇਆ। ਤੇ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਉਸ ਜੰਗ ਨੂੰ ਜਿੱਤਣ ਤੋਂ ਬਾਅਦ ਜਦੋਂ ਖਬਰ ਮਿਲੀ ਸੀ ਕਿ ਸੱਚੇ ਪਾਤਸ਼ਾਹ ਤੁਹਾਡੇ ਘਰ ਦੇ ਵਿੱਚ ਲਾਡਲੇ ਦਾ ਜਨਮ ਹੋਇਆ, ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਨਾਮ ਅਜੀਤ ਸਿੰਘ ਰੱਖਿਆ ਸੀ। ਵਕਤ 1687 ਦਾ ਹੈ ਤੇ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਨੇ ਸਾਨੂੰ ਪੰਥਕ ਤੌਰ ਦੇ ਉੱਤੇ ਸਿੰਘ ਸ਼ਬਦ 1699 ਦੀ ਵਿਸਾਖੀ ਨੂੰ ਬਖਸ਼ਿਸ਼ ਕੀਤਾ ਹੈ। 4 ਲਾਲਾਂ ਦਾ ਜਨਮ 1699 ਦੀ ਵਿਸਾਖੀ ਤੋਂ ਪਹਿਲਾਂ ਦਾ ਹੈ। ਸਾਨੂੰ ਅੱਜ ਅਹਿਸਾਸ ਹੋਣਾ ਚਾਹੀਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੁਹਾਡਾ ਬਖਸ਼ਿਆ ਹੋਇਆ ਸ਼ਬਦ ਸਿੰਘ ਅਤੇ ਕੌਰ ਉਹ ਕਿੱਡਾ ਕੁ ਅਮੋਲਕ ਸ਼ਬਦ ਆ। ਅਜੇ ਸਤਿਗੁਰੂ ਪਾਤਸ਼ਾਹ ਦਾ ਆਪਣਾ ਨਾਮ ਗੋਬਿੰਦ ਰਾਏ ਜੀ ਦੇ ਰੂਪ ਦੇ ਵਿੱਚ ਔਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਲਾਲਾਂ ਦੇ ਨਾਮ ਦੇ ਨਾਲ ਸ਼ਬਦ ਸਿੱਖ ਜਿਹੜਾ ਸ਼ਬਦ ਆ ਨਾ ਉਹ ਸਿੰਘ ਲਾਇਆ ਸੀ। ਔਰ ਨਾਲ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਆਨੰਦਪੁਰ ਸਾਹਿਬ ਦੀਆਂ 4 ਜੰਗਾਂ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਨੇ ਹਿੱਸਾ ਲਿਆ। ਜਦੋਂ ਦਵਾਰਕਾ ਦਾਸ ਬਸੀ ਪਠਾਣਾ ਦਾ ਹਾਕਮ ਜ਼ਾਫਰ ਖਾਨ ਉਹਦੀ ਵਹੁਟੀ ਨੂੰ ਚੁੱਕ ਕੇ ਲੈ ਗਿਆ ਸੀ ਨਾ, ਉਹਦੀ ਜ਼ਿੰਮੇਵਾਰੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਦਿੱਤੀ। ਸਿੱਖਾਂ ਨੇ ਆਖਿਆ ਆਨੰਦਪੁਰ ਸਾਹਿਬ ਦੀ ਧਰਤੀ ਤੇ ਬੈਠਿਆਂ ਹੋਇਆਂ ਸੱਚੇ ਪਾਤਸ਼ਾਹ ਸਾਡੇ ਕੋਲ ਜੰਗਾਂ ਦਾ ਤਜਰਬਾ ਹੈ, ਸਾਡੀਆਂ ਉਮਰਾਂ ਵੀ ਨੇ, ਪਰ ਤੁਹਾਡਾ ਪੁੱਤਰ ਅਜੇ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਣ ਲੱਗਿਆ, 13-14 ਸਾਲ ਦੀ ਉਮਰ ਹੈ ਉਹਨਾਂ ਦੀ ਅਜੇ। ਸੱਚੇ ਪਾਤਸ਼ਾਹ ਤੁਸੀਂ ਸਾਨੂੰ ਕਿਉਂ ਨਹੀਂ ਭੇਜਦੇ? ਤੇ ਧੰਨ ਗੁਰੂ ਕਲਗੀਧਰ ਮਹਾਰਾਜ ਉਹਨਾਂ ਨੇ ਰਹਿਮਤ ਕੀਤੀ। ਸਾਹਿਬ ਜੀ ਕਹਿੰਦੇ ਤੁਸੀਂ ਆਪ ਆਖਿਆ ਨਾ ਕਿ ਪੁੱਤ ਜਵਾਨੀ ਦੀ ਦਹਲੀਜ਼ ਤੇ ਕਦਮ ਰੱਖਣ ਲੱਗਿਆ। ਨਾਲ ਉਹਨਾਂ ਦੇ ਭਾਈ ਉਦੈ ਸਿੰਘ 100 ਸਿੰਘਾਂ ਦਾ ਜਥਾ ਬਸੀ ਪਠਾਣਾ ਨੂੰ ਦਵਾਰਕਾ ਦਾਸ ਦੀ ਘਰਵਾਲੀ ਨੂੰ ਛਡਵਾਉਣ ਵਾਸਤੇ ਭੇਜਿਆ। ਸਾਹਿਬ ਕਹਿੰਦੇ ਮੈਂ ਦੱਸ ਦੇਣਾ ਚਾਹੁੰਦਾ ਕਿ ਦੁਨੀਆ ਦੇ ਲੋਗੋ, ਜਿਹੜਾ ਇਹ ਬੀਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਿੱਖੀ ਦਾ ਬੀਜਿਆ, ਚੇਤੇ ਰੱਖਿਓ ਸੰਸਾਰ ਦੀਆਂ ਜਵਾਨੀਆਂ ਦੂਜਿਆਂ ਦੀਆਂ ਇੱਜ਼ਤਾਂ ਤੇ ਪੱਤ ਨੂੰ ਲੁੱਟਣ ਵਾਲੀਆਂ ਬਣਦੀਆਂ ਨੇ, ਲੇਕਿਨ ਸਿੱਖੀ ਦੀ ਜਵਾਨੀ ਜਦੋਂ ਉਹ ਜਵਾਨੀ ਦੀ ਦਹਲੀਜ਼ ਤੇ ਕਦਮ ਰੱਖੇਗਾ, ਇਹ ਕਿਸੇ ਦੀ ਜਵਾਨੀ ਨੂੰ ਲੁੱਟਣ ਵਾਲਾ ਨਹੀਂ, ਸਗੋਂ ਇਹ ਦੂਜਿਆਂ ਦੀ ਪੱਤ ਨੂੰ ਬਚਾ ਕੇ ਤੇ ਉਹਨਾਂ ਨਾਲ ਵੈਸ਼ਾਨਾ ਰੂਪ ਦੇ ਵਿੱਚ ਜਿਹੜੇ ਲੋਕ ਵਰਤਣ ਵਾਲੇ ਨੇ ਉਹਨਾਂ ਨੂੰ ਸਜ਼ਾਵਾਂ ਦੇ ਕੇ ਆਪਣੀ ਜਵਾਨੀ ਨੂੰ ਗੁਰੂ ਚਰਨਾਂ ਦੇ ਵਿੱਚ ਪ੍ਰਵਾਨ ਤੇ ਲੇਖੇ ਲਾਏਗਾ। ਤੇ ਚੇਤੇ ਰੱਖਿਓ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਲਾਡਲਾ ਉਹ ਜ਼ਾਫਰ ਖਾਨ ਨੂੰ ਉਹਦੇ ਕੀਤੇ ਹੋਏ ਕਰਮ ਦੀ ਸਜ਼ਾ ਦੇ ਕੇ ਬਸੀ ਪਠਾਣਾ ਤੋਂ ਦਵਾਰਕਾ ਦਾਸ ਦੀ ਘਰਵਾਲੀ ਤੇ ਉਹਦੇ ਕੋਲ ਮੁੜ ਪਹੁੰਚਾਇਆ ਸੀ। ਉਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜਿਹੜੇ ਸਰਸਾ ਦੇ ਕਿਨਾਰੇ ਤੇ ਜੂਝ ਚੁੱਕੇ ਨੇ, ਉਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਗੁਰੂ ਕਲਗੀਧਰ ਪਾਤਸ਼ਾਹ ਦਾ ਲਾਡਲਾ ਅੱਜ ਚਮਕੌਰ ਸਾਹਿਬ ਦੀ ਗੜੀ ਦੇ ਵਿੱਚ
ਸਿੰਘ ਸ਼ਹੀਦ ਹੋ ਰਹੇ ਨੇ, ਪਿਆਰੇ ਸ਼ਹੀਦ ਹੋ ਰਹੇ ਨੇ। ਤੇ ਸਤਿਗੁਰੂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਜੀ ਗੁਰੂ ਕੀ ਬਾਣੀ ਦੇ ਵਿੱਚ ਸਾਨੂੰ ਪੜ੍ਹਾਉਂਦੇ ਰਹੇ ਹੋ। ਮਾਂ ਗੁਜਰ ਕੌਰ ਸਾਡੀ ਦਾਦੀ ਮਾਂ ਸਾਡੇ ਕੰਨਾਂ ਵਿੱਚ ਇਹ ਬੋਲ ਪਾਉਂਦੇ ਰਹੀ ਕਿ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਪਰ ਬਾਪੂ ਅੱਜ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਆਪਣੇ ਸਿੱਖਾਂ ਨੂੰ ਸ਼ਹਾਦਤ ਦੇ ਰਾਹ ਦੇ ਉੱਤੇ ਤੋਰ ਕੇ ਆਪਣੇ ਪੁੱਤ ਨੂੰ ਤੁਸੀਂ ਆਪਣੇ ਕੋਲ ਕਿਉਂ ਰੱਖ ਲਿਆ? ਤੇ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਥਾਪੜਾ ਦਿੱਤਾ ਤੇ ਥਾਪੜਾ ਦੇ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਚਮਕੌਰ ਸਾਹਿਬ ਦੇ ਮੈਦਾਨੇ ਜੰਗ ਦੇ ਵਿੱਚ ਜੂਝਣ ਵਾਸਤੇ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਨੇ ਚਮਕੌਰ ਸਾਹਿਬ ਦੀ ਕੱਚੀ ਗੜੀ ਦੇ ਵਿੱਚੋਂ ਤੋਰਦੇ ਆ। ਤੇ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਗਲਵਕੜੀ ਪਾਈ, ਮਸਤਕ ਝੁੰਮਿਆ ਤੇ ਬਾਬਾ ਅਜੀਤ ਸਿੰਘ ਜੀ ਨੂੰ ਸ਼ਸਤਰ ਸਜਾ ਕੇ ਚੰਗੀ ਤਰ੍ਹਾਂ ਉਹਨਾਂ ਦੇ ਤਨ ਦੇ ਉੱਤੇ ਉਹਨਾਂ ਨੂੰ ਤੋਰਨ ਲੱਗੇ ਨੇ। ਉਹ ਗੜੀ ਕੱਚੀ, ਜਿਸ ਕੱਚੀ ਗੜੀ ਦੇ ਵਿੱਚ ਅੱਜ ਪੱਕੇ ਨਾਲ ਸੁਰਤ ਜੋੜਨ ਵਾਲੇ ਉਹ ਪੱਕਿਆਂ ਨੇ ਆਪਣੀ ਐਸੀ ਸਾਂਝ ਪਾਈ ਕਿ ਜਿਹਨੂੰ ਲੋਕ ਕੱਚੀ ਗੜੀ ਕਹਿੰਦੇ ਸੀ ਨਾ ਗੁਰਮੁਖੋ, ਅੱਜ ਸੰਸਾਰ ਦੇ ਵਿੱਚ ਮਹੱਲਾਂ ਤੇ ਕਿਲਿਆਂ ਵਾਲੇ ਕਹਾਉਣ ਵਾਲੇ ਉਹ ਕੱਚੀ ਗੜੀ ਦੇ ਅੰਦਰ ਉਹਦੇ ਸਨਮੁਖ ਖਲੋ ਕੇ ਨਮਸਕਾਰ ਕਰਦੇ ਨੇ। ਗੁਰੂ ਕਲਗੀਧਰ ਮਹਾਰਾਜ ਨੇ ਉਸ ਗੜੀ ਦੇ ਵਿੱਚੋਂ ਜਦੋਂ ਆਪਣੇ ਸਾਹਿਬਜ਼ਾਦਾ ਜੀ ਨੂੰ ਤੋਰਿਆ, ਪੱਕੇ ਦਿਲਾਂ ਵਾਲੇ ਕੱਚੇ ਕਿਲੇ ਦੇ ਅੰਦਰ ਸਾਹਿਬਜ਼ਾਦਾ ਅਜੀਤ ਤੇ ਜੁਝਾਰ ਸ਼ਿੰਗਾਰਿਆ ਹੀ ਆਪਣੇ ਲਾਲਾਂ ਨੂੰ ਚੰਗੀ ਤਰ੍ਹਾਂ ਸ਼ਿੰਗਾਰ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਚਮਕੌਰ ਸਾਹਿਬ ਦੇ ਜੰਗ ਵਿੱਚ ਤੋਰਨ ਲੱਗੇ ਆ। ਤੇ ਕਵੀ ਕਹਿੰਦਾ ਵੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਆਪ ਉਹ ਪੱਕੇ ਨਾਲ ਸਾਂਝ ਜੋੜ ਕੇ ਬੈਠਾ, ਪੱਕੇ ਦਿਲਾਂ ਵਾਲੇ ਕੱਚੇ ਕਿਲਿਆਂ ਦੇ ਅੰਦਰ ਅਜੀਤ ਅਤੇ ਜੁਝਾਰ ਸ਼ਿੰਗਾਰਿਆ ਹੀ। ਚੱਲ ਪੁੱਤ ਦਾਦਾ ਉਡੀਕਦਾ ਈ, ਹੱਥ ਕੰਧੇ ਤੇ ਰੱਖ ਕੇ ਥਾਪੜਾ ਮਾਰਿਆ ਈ। ਰਣ ਭੂਮੀ ਦੇ ਅੰਦਰ ਉਦੋਂ ਜੈ ਜੈਕਾਰ ਹੋਈ ਜਦੋਂ ਅਜੀਤ ਨੇ ਜੈਕਾਰਾ ਮਾਰਿਆ ਈ। ਲੱਖਾਂ ਤੇਗਾਂ ਉਦੋਂ ਖੜਕ ਪਈਆਂ ਜਦੋਂ ਤੇਗ ਬਹਾਦਰ ਦਾ ਪੋਤਾ ਲਲਕਾਰਿਆ ਈ। ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ ਲਾਡਲਾ ਮੈਦਾਨੇ ਜੰਗ ਦੇ ਵਿੱਚ ਜੂਝਣ ਵਾਸਤੇ ਤੁਰਿਆ। ਨਾਲ ਪਿਆਰਿਆਂ ਵਿੱਚੋਂ ਭਾਈ ਮੋਹਕਮ ਸਿੰਘ ਜੀ, ਭਾਈ ਈਸ਼ਰ ਸਿੰਘ ਜੀ, ਭਾਈ ਸੰਤ ਸਿੰਘ ਜੀ, ਹੋਰ ਪਿਆਰ ਵਾਲੇ ਗੁਰੂ ਕੇ ਸਿੱਖ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਉਸ ਜਥੇ ਦੇ ਵਿੱਚ ਜਿਹਦੀ ਅਗਵਾਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਕਰਦੇ ਨੇ ਮੈਦਾਨੇ ਜੰਗ ਵਿੱਚ ਤੋਰਿਆ। ਤੇ ਦੁਸ਼ਮਣ ਉਹਨੂੰ ਤਰੇੜੀਆਂ ਆ ਗਈਆਂ, ਕਹਿੰਦਾ ਹੱਦ ਹੋ ਗਈ। ਹੁਣ ਤੱਕ ਵਿਪਤਾ ਦੇ ਸਮੇਂ ਦੇ ਵਿੱਚ ਲੋਕ ਆਪਣੇ ਔਲਾਦਾਂ ਨੂੰ, ਲੋਕ ਆਪਣੇ ਬੱਚਿਆਂ ਨੂੰ, ਲੋਕ ਆਪਣੇ ਪੁੱਤਾਂ ਨੂੰ ਆਪਣੀਆਂ ਗਲਵਕੜੀਆਂ ਤੇ ਗੋਦਾਂ ਵਿੱਚ ਬਿਠਾ ਕੇ ਰੱਖਦੇ ਆ ਔਰ ਵਕਤ ਦੇ ਹਾਲਾਤਾਂ ਦੇ ਨਾਲ ਆਪ ਜੂਝ ਜਾਂਦੇ ਨੇ। ਲੋਕ ਸੋਚਦੇ ਨੇ ਕਿ ਕੋਈ ਗੱਲ ਨਹੀਂ, ਮੈਂ ਤਨ ਤੇ ਵਿਪਤਾ ਨੂੰ ਸਹਾਰ ਜਾਵਾਂ, ਲੇਕਿਨ ਮੇਰੀ ਔਲਾਦ ਦੇ ਉੱਤੇ ਕੋਈ ਵਿਪਤਾ ਨਾ ਆਵੇ। ਪਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੈਨੂੰ ਸਿਜਦਾ ਹੀ, ਤੈਨੂੰ ਨਮਸਕਾਰ ਹੈ। ਹੁਣੇ ਸਟੇਜ ਤੋਂ ਜ਼ਿਕਰ ਚੱਲਦਾ ਸੀ ਨਾ, ਕੱਲ ਵੀ ਜ਼ਿਕਰ ਕੀਤਾ ਸੀ ਕਿ ਦੁਨੀਆ ਦੇ ਅੰਦਰ ਸੰਸਾਰ ਦੇ ਵਿੱਚ ਬਹੁਤ ਸਾਰੇ ਧਰਮ, ਬਹੁਤ ਸਾਰੇ ਅਵਤਾਰੀ ਪੁਰਖ ਜਿਨ੍ਹਾਂ ਦੇ ਉੱਤੇ ਸਮਾਂ ਆਇਆ, ਪਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਨਾਂ ਸਾਰਿਆਂ ਦੇ ਵਿੱਚੋਂ ਜਿਹੜਾ 13 ਰੁਤਬਾ ਨਾ, ਉਹਦਾ ਦੁਨੀਆ ਦੇ ਅੰਦਰ ਕੋਈ ਮੁਕਾਬਲਾ ਨਹੀਂ ਕਰ ਸਕਿਆ। ਹੁਣੇ ਗੱਲ ਚੱਲਦੀ ਸੀ ਸਟੇਜ ਦੇ ਉੱਤੋਂ, ਮੈਂ ਉਹਨੂੰ 4 ਸਤਰਾਂ ਦੇ ਵਿੱਚ ਬਿਆਨ ਕਰਨ ਦਾ ਯਤਨ ਕਰਾਂਗਾ। ਤੇ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਪੁੱਤ ਤੂੰ ਵੀ ਕੁਰਬਾਨ ਕਰ ਰਿਹਾ ਹੈ। ਤੇਰੇ ਤੋਂ ਪਹਿਲਾਂ ਸੰਸਾਰ ਦੇ ਅੰਦਰ ਔਲੀਆ ਤੇ ਅਵਤਾਰ ਲੋਕ ਜਿਨ੍ਹਾਂ ਨੂੰ ਸੰਸਾਰ ਨੇ ਨਮਸਕਾਰ ਕੀਤੀ, ਉਹਨਾਂ ਤੇ ਵੀ ਸਮਾਂ ਆਇਆ। 2 ਸੁਤ ਥੇ ਘਰ ਬਨ ਕੋ ਸਿਧਾਰੇ 2, ਦਸ਼ਰਥ ਜੀ ਨੇ ਗਿਰ ਕਰ ਪ੍ਰਾਣ ਕੋ ਨਿਕਾਰਾ ਥਾ। ਤੇ ਦਸ਼ਰਥ ਜੀ ਜਦੋਂ ਸ਼੍ਰੀ ਰਾਮਚੰਦਰ ਜੀ ਤੇ ਲక్ష్మణ ਦੀ ਗੱਲ ਚੱਲਦੀ ਆ, 2 ਸੁਤ ਥੇ ਘਰ बन को सिधारे 2, दशरथ जी ने गिरकर प्राण को निकारा था।
अश्वत्थामा हतो। द्रोणा जी ने प्राण त्यागे, नर और कुंचर का भेद ना विचारा था। 100 पूत मुए वशिष्ठ मुनि ज्ञानी जी के, 100 पूत मुए वशिष्ठ मुनि ज्ञानी जी के। तन पाथर बांध ब्यासरी में डाला था, ऐसा कोई भी ना आया जग विच खालसा जी। 4 लाल वार के भी शुक्र गुजारा था। गुरु कलगीधर सच्चे पातशाह तेरा वक्त नूं बचा के मैं समुची जंग नूं आप जी दे सन्मुख अर्ज करन दा यतन करना। धन गुरु कलगीधर सच्चे पातशाह, तुहाडा रुतबा संसार दे अंदर दुनिया विचों विलखण है। तेरा पुੱਤ मैदाने जंग विच जूझ रहा है, तू मुमटी ते खड़ के उपर खलो के इतिहास नूं वाचिए। चमकौर साहिब दी गढ़ी दे विचों जिन्ने गुरु कलगीधर पातशाह जी ने तीर वरा के दुश्मन दियां फौजां दे आहू लाए ने, अज तक गुरु कलगीधर पातशाह ने इन्ने तीर पहला कदे भी सतगुरु पातशाह ने अपने पत्थे चों कढ के दुश्मन दे नहीं सी मारे। ये चमकौर साहिब दा मैदान है, कच्ची गढ़ी है, सामने पुੱਤ जूझ रहा है ते नाल गुरु के सिख घेरा पा के असीं वध तों वध दुश्मन दे नाल 4 हत्थ कर सकीए। धन गुरु कलगीधर सच्चे पातशाह दा पुੱਤ अजीत सिंह ਉਹ ਸਾਹਮਣੇ ਜੂਝਦਿਆਂ ਹੋਇਆਂ ਮੈਦਾਨੇ ਜੰਗ ਦੇ ਅੰਦਰ ਅੱਤ ਦੇ ਦੁਸ਼ਮਣ ਦੇ ਆਹੂ ਲਾਏ। ਪੱਥੇ 'ਚ ਤੀਰ ਸਨ, ਜਿੰਨੇ ਕੁ ਤੀਰ ਸਨ ਉਹਦੇ ਨਾਲ ਲੜਨ ਦਾ ਯਤਨ ਕੀਤਾ ਤੇ ਹੱਥ 'ਚ ਨੇਜਾ ਆਇਆ ਤੇ ਨੇਜੇ ਦੇ ਨਾਲ ਸਾਹਮਣੇ ਤੋਂ ਲੜਨ ਵਾਲੇ ਕੌਣ ਨੇ? ਹਦਾਇਤ ਖਾਂ ਵਰਗੇ ਸਾਹਮਣੇ ਤੋਂ ਲੜਨ ਵਾਲੇ ਜਿਹੜੇ ਨੇ ਨਾ, ਚੇਤੇ ਰੱਖਿਓ, ਉਹ ਜ਼ਬਰਦਸਤ ਖਾਂ ਵਰਗੇ ਪਹਾੜੀ ਰਾਜੇ ਨੇ। ਸਾਹਮਣੇ ਤੋਂ ਵਜ਼ੀਰ ਖਾਂ ਦੀਆਂ ਫੌਜਾਂ ਨੇ ਤੇ ਉਹਨਾਂ ਦੇ 94ਵੇਂ ਜਰਨੈਲ ਉਹ ਸਾਹਮਣੇ ਆ ਕੇ ਕਿ ਗੁਰੂ ਕਲਗੀਧਰ ਦਾ ਸਾਹਿਬਜ਼ਾਦਾ ਆਇਆ, ਯੋਧਾ ਆਇਆ ਤੇ ਉਹਦੇ ਨਾਲ ਅਸੀਂ ਮੁਕਾਬਲਾ ਕਰਕੇ ਇਹ ਆਪਣੇ ਆਪ ਦੇ ਅੰਦਰ ਖਿਤਾਬ ਲੈ ਸਕੀਏ ਕਿ ਮੈਂ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਨੂੰ ਖਤਮ ਕੀਤਾ ਸੀ। ਉਹਨਾਂ ਦੀ ਭਾਸ਼ਾ ਦੇ ਵਿੱਚ ਅੱਗੇ ਹੋ ਕੇ ਵਾਧੇ ਨੇ, ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਲਾਲ ਹੱਥ 'ਚ ਨੇਜਾ ਹੈ ਤੇ ਨੇਜੇ ਨਾਲ ਪਤਾ ਨਹੀਂ ਕਿੰਨਿਆਂ ਕੁ ਨੂੰ ਵਿੰਨ ਗਏ। ਆਖਰਕਾਰ ਉਹ 94ਵਾਂ ਜਰਨੈਲ ਜਿਹਨੇ ਤਨ ਦੇ ਉੱਤੇ ਸੰਜੋਗ ਪਹਿਨਿਆ ਹੋਇਆ ਤੇ ਉਹ ਆਇਆ ਸਾਹਮਣੇ। ਬਾਬਾ ਅਜੀਤ ਸਿੰਘ ਨੇ ਉਹਦੇ ਛਾਤੀ ਦੇ ਵਿੱਚ ਨੇਜਾ ਮਾਰਿਆ। ਜਦੋਂ ਬਾਹਰ ਕੱਢਣ ਦਾ ਯਤਨ ਕਰਦੇ ਆ ਨਾ ਤਾਂ ਹੱਥ ਵਿੱਚ ਕੇਵਲ ਡੰਡਾ ਰਹਿ ਗਿਆ ਸੀ, ਡਾਂਗ ਰਹਿ ਗਈ ਸੀ ਤੇ ਜਿਹੜਾ ਨੇਜਾ ਸੀ ਨਾ ਉਹ ਸਾਰਾ ਹੀ ਉਹਦੀ ਛਾਤੀ ਦੇ ਵਿੱਚ ਉਸ ਸੰਜੋਗ ਵਿੱਚ ਅਟਕ ਕੇ ਟੁੱਟ ਗਿਆ। ਬਾਬਾ ਜੀ ਨੇ ਕਿਰਪਾਨ ਨੂੰ ਹੱਥ ਪਾਇਆ ਤੇ ਕਿਰਪਾਨ ਦੇ ਨਾਲ ਪਤਾ ਨਹੀਂ ਕਿੰਨਿਆਂ ਕੁ ਦੇ ਆਹੂ ਲਾ ਦਿੱਤੇ। ਸਾਹਮਣੇ ਤੋਂ ਤੀਰ ਆਏ, ਘੋੜੇ ਨੂੰ ਲੱਗੇ, ਘੋੜਾ ਡਿੱਗ ਪਿਆ। ਬਾਬਾ ਅਜੀਤ ਸਿੰਘ ਉਹ ਧਰਤੀ ਤੇ ਆ ਗਏ। ਧਰਤੀ ਤੇ ਆ ਕੇ ਉਹ ਸਾਹਮਣੇ ਖਲੋ ਕੇ ਦੁਸ਼ਮਣ ਦੇ ਨਾਲ ਲੜ ਰਹੇ ਨੇ। ਆਖਰਕਾਰ ਇਕੱਠੇ ਤੀਰ, ਇਕੱਠੀਆਂ ਤਲਵਾਰਾਂ, ਨੇਜਿਆਂ ਦੇ ਨਾਲ ਘੇਰਾ ਨੇੜੇ ਕਰਕੇ ਜਦੋਂ ਪਾਪੀਆਂ ਨੇ ਇਕੱਠਿਆਂ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਤਨ ਤੇ ਵਾਰ ਕੀਤਾ ਤੇ ਪਤਾ ਨਹੀਂ ਕਿੰਨੇ ਕੁ ਤੀਰ ਤੇ ਕਿੰਨੀਆਂ ਕੁ ਤਲਵਾਰਾਂ ਉਹਨਾਂ ਦੇ ਸੀਨੇ ਵੱਲ ਵੱਜਦੀਆਂ ਨੇ ਨਾ। ਉਹ ਗੜੀ ਵੱਲ ਮੂੰਹ ਕਰਕੇ ਇੱਕੋ ਗੱਲ ਕਹਿੰਦੇ ਆ, ਬਾਪੂ ਤੂੰ ਥਾਪੜਾ ਦੇ ਕੇ ਮਸਤਕ ਚੁੰਮ ਕੇ ਭੇਜਿਆ ਸੀ, ਆ ਵੇਖ ਤੇਰਾ ਅਜੀਤ ਸਿੰਘ ਕਿੰਨੇ ਫੱਟ ਖਾ ਕੇ ਇਹ ਸ਼ਹਾਦਤ ਦਾ ਜਾਮ ਪੀਣ ਲੱਗਾ ਈ। ਔਰ ਜਦੋਂ ਬਾਬਾ ਅਜੀਤ ਸਿੰਘ ਉਹ ਧਰਤੀ ਤੇ ਡਿੱਗੇ, ਦੂਜੇ ਪਾਸੇ ਆਲਮ ਸਿੰਘ ਨੱਚਣਾ ਜਿਨ੍ਹਾਂ ਦੀ ਚੱਖੀਆਂ ਦੇ ਜੂਹ ਦੇ ਵਿੱਚ ਸ਼ਹੀਦ ਹੋ ਕੇ ਆਈ, ਉਹ ਆਲਮ ਸਿੰਘ ਨੱਚਣਾ ਜਿਹਦਾ ਭਰਾ ਸ਼ਹੀਦ ਹੋ ਕੇ ਹਟਿਆ, ਉਹ ਆਲਮ ਸਿੰਘ ਨੱਚਣਾ ਜਿਹਦੇ 2 ਪੁੱਤ ਭਾਈ ਮੋਹਰ ਸਿੰਘ ਜੀ ਤੇ ਉਹ ਸ਼ਹੀਦ ਹੋਏ ਚਮਕੌਰ ਸਾਹਿਬ ਦੇ ਜੰਗ ਵਿੱਚ। ਅੱਜ ਉਹਦੇ ਕੋਲੋਂ ਜਿਹੜਾ ਸਿੰਘ ਸ਼ਹੀਦ ਹੁੰਦਾ ਸੀ ਉਹ ਜੈਕਾਰੇ ਲਾਉਂਦਾ ਸੀ, ਅੱਜ ਉਸ ਜ਼ੁਬਾਨ ਦੇ ਵਿੱਚੋਂ ਜੈਕਾਰਾ ਨਾ ਨਿਕਲਿਆ ਤੇ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮੁੰਗਟੀ ਤੇ ਖੜ ਕੇ ਆਪ ਹੀ ਜੈਕਾਰਾ ਲਾਉਂਦੇ ਆ ਤੇ ਕਿਸੇ ਦੇ ਕੋਲੋਂ ਆਵਾਜ਼ ਨਾ ਨਿਕਲੀ, ਜ਼ੁਬਾਨ ਤੋਂ ਕਿਸੇ ਦੇ ਕੋਲੋਂ ਜਵਾਬ ਨਾ ਦਿੱਤਾ ਗਿਆ। ਗੁਰੂ ਕਲਗੀਧਰ ਨੇ ਆਪ ਹੀ ਜਵਾਬ ਦੇ ਕੇ ਆਖਿਆ, ਕਹਿੰਦੇ ਸਿੱਖੋ, ਜਦੋਂ ਸਿੰਘ ਸ਼ਹੀਦ ਹੁੰਦੇ ਸੀ, ਸਿੱਖ ਲੜਦੇ ਸੀ, ਤੁਸੀਂ ਜੈਕਾਰੇ ਲਾਉਂਦੇ ਸੀ, ਮੈਂ ਜਵਾਬ ਦਿੰਦਾ ਸੀ। ਅੱਜ ਮੇਰਾ ਪੁੱਤ ਸ਼ਹੀਦ ਹੋਇਆ ਤੇ ਤੁਸੀਂ ਜੈਕਾਰੇ ਦਾ ਜਵਾਬ ਨਹੀਂ ਦਿੱਤਾ। ਹੱਥ ਜੁੜੇ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ, ਆਪਣੀਆਂ ਅੱਖਾਂ ਸਾਹਮਣੇ ਤੇਰੇ ਲਾਡਲੇ ਨੂੰ ਸ਼ਹੀਦ ਹੁੰਦਿਆਂ ਵੇਖਿਆ ਤੇ ਸਾਡੇ ਗਲੇ ਨੇ ਸਾਥ ਨਾ ਦਿੱਤਾ ਕਿ ਅਸੀਂ ਤੇਰੇ ਜੈਕਾਰੇ ਦੇ ਵਿੱਚ ਹਾਮੀ ਭਰ ਸਕੀਏ।
ਧੰਨ ਗੁਰੂ ਕਲਗੀਧਰ ਮਹਾਰਾਜ ਤੇਰਾ ਜਿਗਰਾ। ਸੰਸਾਰ ਦੇ ਅੰਦਰ ਦੁਨੀਆ ਦੇ ਵਿੱਚ ਬੜੇ ਲੋਕ ਆਪਣੇ ਆਪ ਨੂੰ ਗੁਰੂ ਦੀ ਬਰਾਬਰੀ ਕਰਨ ਵਾਲੇ ਤੁਹਾਨੂੰ ਦਿਸ ਜਾਣਗੇ ਸਿੱਖੋ, ਪਰ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਆਪਣੇ ਵਿਰਸੇ ਨੂੰ ਪੜ੍ਹ ਕੇ ਵੇਖੀਏ। ਵਿਦਵਾਨ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਹੜਾ ਕੰਮ ਦੁਨੀਆ ਨਹੀਂ ਕਰ ਸਕੀ ਤੂੰ ਉਹ ਕਰ ਗਿਆ। ਗੁਰੂ ਕਲਗੀਧਰ ਪਾਤਸ਼ਾਹ, ਜਿਹੜਾ ਕੰਮ ਦੁਨੀਆ ਨਹੀਂ ਕਰ ਸਕੀ ਤੂੰ ਉਹ ਕਰ ਗਿਆ। ਜਿਹੜਾ ਕੰਮ ਕਰਨ ਤੋਂ ਵੇਲੇ ਦੁਨੀਆ ਨਹੀਂ ਛੁਪਾ ਸਕਦੀ, ਤੂੰ ਸਾਡੇ ਕੋਲੋਂ ਉਹ ਕੁਝ ਛੁਪਾ ਕੇ ਲੈ ਗਿਆ। ਦੂਜਾ ਵਿਦਵਾਨ ਕੋਲ ਬੈਠਾ ਕਹਿੰਦਾ ਹੱਦ ਹੋ ਗਈ, ਗੁਰੂ ਗੋਬਿੰਦ ਸਿੰਘ ਸਾਡੇ ਤੋਂ ਕੀ ਛੁਪਾ ਕੇ ਲੈ ਗਏ? ਉਹ ਤਾਂ ਸਰਬੰਸ ਕੁਰਬਾਨ ਕਰ ਗਏ। ਉਹ ਕਹਿੰਦਾ ਹਾਂ, ਮੈਂ ਇਹੋ ਹੀ ਗੱਲ ਦੱਸਣੀ ਚਾਹੁੰਦਾ, ਜਿਹਨੂੰ ਦੁਨੀਆ ਨਹੀਂ ਵਾਰ ਸਕਦੀ ਗੁਰੂ ਗੋਬਿੰਦ ਸਿੰਘ ਤੂੰ ਉਹਨੂੰ ਵਾਰ ਗਿਆ। ਜਿਹਨੂੰ ਦੁਨੀਆ ਨਹੀਂ ਛੁਪਾ ਸਕਦੀ ਉਹਨੂੰ ਤੂੰ ਸਾਡੇ ਤੋਂ ਛੁਪਾ ਕੇ ਲੈ ਗਿਆ। ਲੋਕ ਆਪਣੇ ਲਾਲਾ ਨੂੰ ਆਪਣੀ ਗੋਦ ਵਿੱਚ ਆਪਣੀਆਂ ਅੱਖਾਂ ਸਾਹਮਣੇ ਖੇਡਦਾ ਵੇਖਣਾ ਚਾਹੁੰਦੇ ਆ। ਸੰਸਾਰ ਆਪਣੇ ਜਵਾਨ ਪੁੱਤ ਨੂੰ ਕਾਰੋਬਾਰ 'ਚ ਵੇਖਣਾ ਚਾਹੁੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਦੁਨੀਆ ਪੁੱਤਾਂ ਨੂੰ ਸਾਂਭ ਰੱਖਦੀ, ਤੂੰ ਆਪਣੇ ਪੁੱਤ ਵਾਰ ਗਿਆ। ਔਰ ਜੇ ਕਦੇ ਕਿਸੇ ਨੂੰ ਪੁੱਤ ਵਾਰ ਨਾ ਪੈ ਜੇ, ਜੋ ਕੁਝ ਉਹ ਨਹੀਂ ਛੁਪਾ ਸਕਦਾ ਗੁਰੂ ਕਲਗੀਧਰ ਤੂੰ ਛੁਪਾ ਕੇ ਲੈ ਗਿਆ। ਸੰਸਾਰ ਪੁੱਤਾਂ ਨੂੰ ਵਾਰਨ ਵੇਲੇ ਅੱਖ 'ਚੋਂ ਅਥਰੂ ਨਹੀਂ ਛੁਪਾ ਸਕਦੀ। ਗੁਰੂ ਗੋਬਿੰਦ ਸਿੰਘ ਤੂੰ ਆਪਣੀ ਅੱਖ 'ਚੋਂ ਇੱਕ ਵੀ ਅਥਰੂ ਨਹੀਂ ਡਿੱਗਣ ਦਿੱਤਾ, ਤੂੰ ਸਾਰੇ ਅਥਰੂ ਛੁਪਾ ਕੇ ਲੈ ਗਿਆ। ਦਿਨ ਢਲ ਗਿਆ, ਤਰਕਾਲਾਂ ਪੈ ਗਈਆਂ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ ਸਿੱਖ ਕਹਿਣ ਹੀ ਲੱਗੇ, ਸੱਚੇ ਪਾਤਸ਼ਾਹ ਇੱਕ ਲਾਲ ਅੱਖਾਂ ਸਾਹਮਣੇ ਸ਼ਹੀਦ ਹੋ ਗਿਆ, ਦੋ ਦੀ ਖਬਰ ਕੋਈ ਨਹੀਂ। ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੇ ਜਿਹੜਾ ਇੱਕ ਰਹਿ ਗਿਆ ਬਾਬਾ ਜੁਝਾਰ ਸਿੰਘ, ਇਹਨੂੰ ਬਚਾ ਕੇ ਇੱਥੋਂ ਲੈ ਕੇ ਜਾਣਾ। ਤੇ ਬਾਬਾ ਜੁਝਾਰ ਸਿੰਘ ਆ ਕੇ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਬਾਪੂ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਤੁਹਾਨੂੰ ਕਿ ਤੁਸੀਂ ਸਾਡਾ ਭਰਾਵਾਂ ਦਾ ਪਿਆਰ, ਤੁਸੀਂ ਸਾਡਾ ਆਪਸ ਦੇ ਵਿੱਚ ਪ੍ਰੇਮ, ਉਹ ਤੋਂ ਬਿਲਕੁਲ ਸਤਿਗੁਰੂ ਜੀ ਵਾਕਿਫ ਹੋ, ਪਰ ਦਾਤਾਰ ਵੱਡਾ ਪੁੱਤ ਆਪਣਾ ਵੱਡਾ ਭਰਾ ਤੁਸੀਂ ਦਾਦੇ ਦੀ ਗੋਦ ਵਿੱਚ ਭੇਜ ਦਿੱਤਾ ਤੇ ਮੇਰੀ ਵਾਰੀ ਆਉਣੀ ਸੀ ਨਾ ਹੁਣ। ਤੇ ਸੱਚੇ पातशाह भाई से बिछड़ कर हमें जीना नहीं आता, खाना नहीं पीना नहीं सोना नहीं बाता। धन गुरु कलगीधर सच्चे पातशाह ने घुट के गलवकड़ी पाई, कहन लगे हमने था कहा बाप को जान दीजे धर्म पर, लो अब आपको कहते हैं जान दीजे धर्म पर। गुरु कलगीधर दा दूजा लाडला ਜਿਹੜਾ ਪਹਿਲੀ ਵਾਰ ਆਪਣੇ ਪਿਤਾ ਦੇ ਸਾਹਮਣੇ ਜੰਗ ਦੇ ਵਿੱਚ ਮੈਦਾਨੇ ਜੰਗ 'ਚ ਜੂਝਣ ਲੱਗੇ ਨੇ, ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ ਪੁੱਤ ਮੈਂ ਤੇਰੇ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਦਾ। ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਅੱਲਾ ਯਾਰਖਾਂ ਜੋਗੀ ਤੁਸੀਂ ਸ਼ਹਾਦਤਾਂ ਨੂੰ ਵਿਚਾਰਨਾ ਤੇ ਪੜ੍ਹਨਾ ਹੋਵੇ, ਉਹ ਵਿਦਵਾਨ ਦੀ ਲਿਖਤ ਅੱਲਾ ਯਾਰਖਾਂ ਜੋਗੀ, ਜਿੰਨਾ ਸਮਾਂ ਅਸੀਂ ਉਹਨੂੰ ਨਹੀਂ ਨਾ ਵਿਚਾਰਾਂਗੇ ਸਾਨੂੰ ਇਉਂ ਲੱਗਦਾ ਹੈ ਕਿ ਅੱਜ ਦਾ ਪੱਖ ਸਾਡਾ ਅਧੂਰਾ ਰਹਿ ਗਿਆ। ਬਹਰਾਈ ਸੀ ਆਵਾਜ਼ ਸੇ ਬੋਲੇ ਗੁਰ ਗੋਬਿੰਦ, ਗੁਰੂ ਕਲਗੀਧਰ ਦਾ ਵਿਚਾਰ ਹੋ ਰਹੀ ਆਪਣੇ ਲਾਡਲੇ ਨਾਲ। ਗੁਰੂ ਕਲਗੀਧਰ ਜੁਝਾਰ ਸਿੰਘ ਨੂੰ ਮੁਖਾਤਬ ਹੋ ਕੇ ਬੋਲਣ ਲੱਗੇ, ਬਹਰਾਈ ਸੀ ਆਵਾਜ਼ ਸੇ ਬੋਲੇ ਗੁਰੂ ਗੋਬਿੰਦ, पाला है। गुरु कलगीधर ने बड़े रीझ ला के पुत पाले सी अपने, पाला है तुम्हें नाज से बोले गुरु गोबिंद, रोका नहीं अगाज से बोले गुरु गोबिंद, उस नन्हे से जाबाज से बोले गुरु गोबिंद, ले आओ तन पाक पे हथियार सजा दे, नन्ही सी कमान छोटी सी तलवार सजा दे। गुरु कलगीधर पातशाह नाले पुत दे तन दे उत्ते शस्त्र सजा रहे हैं, नाले गुरु गोबिंद सिंह सच्चे पातशाह दिल दियां गल्लां करन लगे। हम देते हैं खंजर इसे शमशीर समझना, नेजो की जगह दाता का तुम तीर समझना, जितने से मरे उतने बेपीर समझना, जख्म आया तो होना नहीं दलगीर समझना, उप मुंह से मेरी कभी नहीं उचरना। आ मेरी जान वेखी किते अपनी जुबान तो सीना करी, तू पहली बार जूझण चले हैं। दुश्मन हमेशा
ਵੱਧ ਤੋਂ ਵੱਧ ਕੇ ਕਰਦਾ ਹੈ, ਦੁਸ਼ਮਣ ਹਮੇਸ਼ਾ ਵਧੀਕੀਆਂ ਕਰਿਆ ਕਰਦਾ ਈ। ਵੇਖੀ ਤੇਰੇ ਤਨ ਦੇ ਉੱਤੇ ਵਾਰ ਹੋਣੇ ਆ, ਉਹਨਾਂ ਨੂੰ ਸਹਾਰ ਲਵੀਂ। ਤੇ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜਿਸ ਪੰਥ ਨੂੰ ਇਕੱਤਰ ਕਰਦਿਆਂ ਹੋਇਆਂ, ਜਿਸ ਪੰਥ ਦੀ ਗੋਦ ਦੇ ਵਿੱਚ ਅਸੀਂ ਸਾਰੇ ਰਲ ਕੇ ਬੈਠੇ ਹਾਂ, ਪੰਥਕ ਰੂਪ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਕੁਰਬਾਨ ਕਰ। ਧੰਨ ਗੁਰੂ ਕਲਗੀਧਰ ਪਾਤਸ਼ਾਹ ਤੱਕ ਗੁਰੂ ਸਾਹਿਬਾਨਾਂ ਨੇ ਆਪਣੇ ਪਰਿਵਾਰ ਵਾਰ ਕੇ, ਆਪਣੇ ਸਿੱਖ ਵਾਰ ਕੇ, ਜਿਨ੍ਹਾਂ ਨੂੰ ਪਿਆਰੇ ਆਖਿਆ ਸੀ ਨਾ, ਉਹ ਚੋਂ 2 ਪਿਆਰੇ ਸ਼ਹੀਦ ਹੋ ਚੁੱਕੇ ਨੇ ਚਮਕੌਰ ਸਾਹਿਬ ਦੀ ਗੜੀ ਦੇ ਅੰਦਰ। ਸਾਨੂੰ ਦਾਤ ਦੇ ਕੇ ਗਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਤੇ ਦੂਜੀ ਦਾਤ ਦਿੱਤੀ ਪੰਥਕ ਰੂਪ ਦੇ ਅੰਦਰ ਕਿ ਇੱਕ ਮੇਰਾ ਪੰਥ ਜਿਹਨੂੰ ਮੇਰੇ ਮਾਲਕ ਨੇ ਖਾਲਸਾ ਆਖਿਆ ਸੀ। ਤੇ ਸਤਿਗੁਰੂ ਨੇ ਕਿਰਪਾ ਕੀਤੀ। ਚੇਤੇ ਰੱਖਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡਾ ਧੁਰਾ ਨੇ। ਜਿੰਨਾ ਸਮਾਂ ਪੰਥ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਰਹੇਗਾ, ਤੇ ਚੇਤੇ ਰੱਖਿਓ ਉਹਨਾਂ ਸਮਾਂ ਜ਼ਿੰਦਗੀ ਦੀਆਂ ਮੁਸ਼ਕਲਾਂ ਆਉਂਦੀਆਂ ਰਹਿਣਗੀਆਂ, ਪਰ ਉਹਨਾਂ ਦੇ ਹੱਲ ਗੁਰੂ ਕੀ ਗੋਦ ਵਿੱਚ ਬੈਠ ਕੇ ਹੁੰਦੇ ਰਹਿਣਗੇ। ਪਰ ਜਿਸ ਦਿਨ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਤੋਂ ਨਿਕਲ ਗਏ, ਚੇਤੇ ਰੱਖਿਓ ਉਸ ਦਿਨ ਸਾਡੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਮੁਸ਼ਕਲਾਂ ਔਰ ਕਿੰਨੀਆਂ ਕੁ ਸਾਡੇ ਸਾਹਮਣੇ ਉਸ ਵਕਤ ਵੰਡੀਆਂ ਦੀਆਂ ਗੱਲਾਂ ਹੋਣਗੀਆਂ। ਤੇ ਪਰ ਇੱਕ ਗੱਲ ਚੇਤੇ रखना भी पंथ की रहेगी तो ग्रंथ की रहेगी महाराज। अगर पंथ ही ना रहा तो ग्रंथ को कौन मानेगा। धन गुरु गोबिंद सिंह सच्चा पातशाह अपने लाल नूं कहंदा हुण चेते रखियो, असीं इहदे विच इस शहीदां दी याद विच अपने आप दी पड़चोल करनी आ भी अज असीं कित्थे खड़े आ, साडे पंथक आगू कित्थे खड़े आ। धन गुरु गोबिंद सिंह सच्चा पातशाह अपने पुੱਤ ਨੂੰ मैदाने जंग च ਤੋਰਨ ਤੋਂ ਪਹਿਲਾਂ विचार करदा, बेटा हो तुमी पंथ के बेड़े के खवैया। धन गुरु गोबिंद सिंह पातशाह कहंदे मैं अपने पंथ नूं सदा ही अजीत रखना चाहुंदा, अपने पंथ नूं जिन्हों जिंदगी दे अंदर सच दे उत्ते पहरा दिंदियां होइयां हर वक्त इंसानियत दी लड़ाई लड़नी पै सकदी आ, ते लड़ाई वास्ते जूझना आउणा चाहीदा है। मेरा पंथ जूझेगा भी, जूझण दे वास्ते ताकत दी लोड़ हुंदी आ। लोग जूझ के ते ताकतां नूं हासिल करके अपनी जिंदगी दे अंदर विच विचाले मुड़ आउने आ, ते मैं इहदी झोली विच फतेह सिंह वार के ऐसी फतेह पाके जावांगा जदों भी ये गुरु ग्रंथ साहिब दी हजूरी च बैठ के बाणी दा आसरा लैके इंसानियत दी लड़ाई लड़ेगा, ये जिंदगी च फतेह ही हासिल करेगा। धन गुरु गोबिंद सिंह सच्चे पातशाह बेटा हो तुमी पंथ के बेड़े के खवैया। बाबा जुझार सिंह तू पंथ दे बेड़े दा मलाए, बेटा हो तुमी पंथ के बेड़े के खवैया। सर भेंट करे ताके चले धर्म की नैया। नैया मर्यादा साहब कहते मैं धर्म की मर्यादा नूं कायम रखना चाहुंदा पुੱਤ, कुर्बानी दे के शहादत दे के धर्म की विचार परपक्ष किया जाए, सच नूं दृढ़ किया जाए। बेटा हो तुमी पंथ के बेड़े के खवैया। सर भेंट करे ताके चले धर्म की नैया। नाले घुट के गलवकड़ी पाके कहंदे ले दे के तू ही थे मेरे गुलशन के बकैया। कहंदे आखिरकार तू ही सी ना मेरा पुੱਤ मेरे कोल। हुण मैं किहदे उत्ते आस रखनी सी, मैं तेरे ते एक आस लाई आ। ख्वाहिश है तो मैं तेग चलाते हुए देखें। ख्वाहिश असी भी करते हैं, क्यों गृहस्थी है ना, असी ख्वाहिश करते हैं मैनू खिमा करिया जे धन दी। असी ख्वाहिश घट होवे, चला भावें तू विदेश जाई, डॉलर भावें तेरे कोल घट होण, पर तेरे हिरदे च जपजी साहब वसिया होना चाहिए। जे तेरे हिरदे चों जपजी साहब निकल गया ना, धंधा करते आने फुल जन्म गवाया, सुख दाता मन ना जिंदगी खुआर होएगी। गुरु कलगीधर सच्चा पातशाह साहब कहते ख्वाहिश है पुੱਤ, एक इच्छा है, पूरी करेगा कित्थों? मैदाने जंग विचों तुम्हें तेग चलाते हुए देखें, हम आंख से तुम्हें बर्छी खाते हुए देखें। पुੱਤ जदों तेरी खिरदे दे विच ओ बर्छी वजे तेज तेज तीर वजन आके एक बार मेरे वाल मुंह घुमा लवीं। मैं वेखना चाहुंदा मेरा जुझार सिंह किन्ना कु जूझ के शहीद हो रहा है। धन गुरु गोबिंद सिंह पातशाह साहब जी कहंदे
ਜੁਝਾਰ ਸਿਆਂ ਜਾ ਮੈਦਾਨੇ ਜੰਗ ਵਿੱਚ। ਨਾਲ ਭਾਈ ਸਾਹਿਬ ਸਿੰਘ ਜੀ ਪਿਆਰਿਆਂ ਦੇ ਵਿੱਚੋਂ ਜਿਹੜੇ 5 ਨੰਬਰ ਦੇ ਪਿਆਰੇ ਨੇ, ਉਹਨਾਂ ਦੇ ਨਾਲ ਗੁਰੂ ਕੇ ਸਿੱਖ, ਗੁਰੂ ਕੇ ਲਾਡਲੇ, ਤੇ ਉਹਨਾਂ ਨੂੰ ਨਾਲ ਤੋਰਿਆ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਉਵੇਂ ਹੀ ਜਥਾ ਬਣਾ ਕੇ ਮੈਦਾਨੇ ਜੰਗ ਤੋਂ ਬਾਹਰ, ਤੇ ਸਾਹਮਣੇ ਤੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਸੂਰਬੀਰ ਯੋਧਾ ਬਾਬਾ ਜੁਝਾਰ ਸਿੰਘ ਉਹ ਇੰਨਾ ਕੁ ਜੂਝ ਕੇ ਲੜਿਆ, ਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ ਸਾਹਮਣੇ ਤੋਂ ਆਉਣ ਵਾਲਾ ਜਿਹੜਾ ਦੁਸ਼ਮਣ ਦਾ ਦਸਤਾ ਸੀ ਨਾ, ਉਸ ਦੁਸ਼ਮਣ ਦੇ ਦਸਤੇ ਦੇ ਉੱਤੇ ਐਸਾ ਵਾਰ ਕੀਤਾ, 10-20 को मारा, 10-20 को जख्मी किया, एक हमले में इस एक ने 21 को मारा, खनास को मारा, अबलीस को मारा। आवाजा आन लग पियां, बच बच के लड़ो कालंगियों वालों के पिसर से। इसने एक हमले में 40 को मारा। और नाल दे साथियों सामने होके ना लड़ियो, ओ जूझण वास्ते आया बाबा जुझार सिंह, बच बच के लड़े कलंगियों वालों के पिसर से। ये नीमचा लाए हैं गुरु की कमर से। ਜਿਹੜਾ ਗੁਰੂ ਨੇ ਇਹਨਾਂ ਨੂੰ ਤਿਆਰ ਕਰਕੇ ਭੇਜਿਆ ਨਾ, ਹਾਹਾਕਾਰ ਮਚਾ ਦਿੱਤੀ, ਦੁਸ਼ਮਣ ਦੇ ਦਸਤੇ ਸ਼ਹੀਦ ਉਹ ਖਤਮ ਕਰ ਦਿੱਤੇ, ਤੇ ਆਖਰਕਾਰ ਬਾਬਾ ਜੁਝਾਰ ਸਿੰਘ ਜੋ ਹੋਣਾ ਸੀ ਉਹ ਵੀ ਸ਼ਹਾਦਤ ਦਾ ਜਾਮ ਪੀ ਗਏ। ਜਦੋਂ ਸ਼ਹਾਦਤ ਦਾ ਜਾਮ ਬਾਬਾ ਜੁਝਾਰ ਸਿੰਘ ਪੀ ਕੇ ਗਏ, ਹੱਸ ਸ਼ਹੀਦੀ ਪਾ ਗਿਆ। ਜਦ ਲਾਲ ਛੁਟੇਰਾ ਅੱਖਾਂ ਸਾਹਮਣੇ ਹੋ ਗਿਆ, ਉਹ ਬੇਰਾ ਬੇਰਾ ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ। ਹੱਥ ਬੰਨ ਬੋਲੇ ਸਤਿਗੁਰੂ ਵਾ ਭਾਣਾ ਤੇਰਾ, तेरा तुझको सौंपते क्या लागे मेरा। हुक्म रजाई चलना प्रण पाल उचेरा, पंथ वसे मैं उजड़ा मन चौक नेरा। गुरु कलगीधर पातशाह कहंदे जयकारा लाउंदे आ नाले पातशाह कहंदे मेरा पंथ वसना चाहिदा। मेरा दूजा लाल भी शहादत दा जाम पी गया और अज ये पंथ दियां नीहां नूं होर पक्कियां कर गया। बाबा जुझार सिंह ਉਹ ਜੂਝ ਕੇ ਸ਼ਹੀਦ ਹੋਏ ਤੇ ਹੁਣ ਗੜੀ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਤੇ ਨਾਲ ਕਲਗੀਧਰ ਪਾਤਸ਼ਾਹ ਦੇ ਕੁਝ ਕੁ ਸਿੱਖ ਨੇ, ਜਿਨ੍ਹਾਂ ਦੇ ਵਿੱਚੋਂ ਭਾਈ ਧੰਨਾ ਸਿੰਘ ਉਹ ਸਿੰਘ ਨੇ ਜਿਹੜੇ ਕਵੀਆਂ ਦੇ ਵਿੱਚੋਂ 52 ਕਵੀਆਂ ਚੋਂ ਕਵੀ ਨੇ, ਤੇ ਭਾਈ ਸੰਗਤ ਸਿੰਘ ਤੇ ਭਾਈ ਆਲਮ ਸਿੰਘ ਵੀ ਇਹਨਾਂ ਆਖਰੀ ਵੇਲੇ ਦੇ ਸਿੱਖਾਂ ਵਕਤ ਸ਼ਹੀਦ ਹੋਏ। ਰਾਤ ਦਾ ਵਕਤ ਹੋਇਆ, ਜੰਗ ਰੁਕੀ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਜੋ ਕਲਗੀਧਰ ਮਹਾਰਾਜ ਨੇ ਫੈਸਲਾ ਕੀਤਾ ਕਿ ਕੱਲ ਸਵੇਰ ਹੋਏਗੀ ਮੈਦਾਨੇ ਜੰਗ 'ਚ ਮੈਂ ਜੂਝਾਂਗਾ। ਤੇ ਸਿੱਖ ਹਰ ਵਕਤ ਗੁਰੂ ਦੇ ਦੀਦਾਰਾਂ ਦੀ ਗੱਲ ਮੰਗਦਾ ਹੈ। ਸਿੱਖ ਕਹਿੰਦਾ ਦਰਸ਼ਨ ਪਿਆਸੀ ਦਿਨ ਸਰਾਤ, ਚਿਤਵੋ ਆਂਦਨ ਨੀਤ, ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਪਰ ਅੱਜ ਪੰਜਾਂ ਦੇ ਰੂਪ ਦੇ ਵਿੱਚ ਪੰਥ ਇਕੱਤਰ ਹੋ ਕੇ ਕਹਿੰਦਾ ਸੱਚੇ ਪਾਤਸ਼ਾਹ ਤੁਹਾਨੂੰ ਚਮਕੌਰ ਸਾਹਿਬ ਦੀ ਗੜੀ ਦੇ ਵਿੱਚੋਂ ਭਲਕੇ ਅੰਮ੍ਰਿਤ ਵੇਲੇ ਤੱਕ ਸਵੇਰ ਤੱਕ ਇੱਥੋਂ ਨਿਕਲਣਾ ਹੋਏਗਾ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪੰਥ ਦੀ ਗੱਲ ਨੂੰ ਮੰਨ ਕੇ ਸਾਹਿਬ ਜੀ ਨੇ ਆਪਣੀ ਪੋਸ਼ਾਕ ਭਾਈ ਸੰਗਤ ਸਿੰਘ ਨੂੰ ਪਹਿਨਾਈ, ਉਹਨਾਂ ਦੇ ਸੀਸ ਤੇ ਕਲਗੀ ਸਜਾਈ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਪੀਰੇ ਹਿੰਦ ਮੇਰ ਵਾਧਾ ਨਾਰਾ ਲਾਉਂਦਿਆਂ ਹੋਇਆਂ ਇੱਕ ਪਾਸੇ ਗੜੀ ਚੋਂ ਨਗਾਰੇ ਵੱਜਦੇ ਨੇ, ਇੱਕ ਦਿਸ਼ਾ 'ਚ ਬਾਬਾ ਭਾਈ ਦਇਆ ਸਿੰਘ ਗਏ, ਦੂਜੀ ਦਿਸ਼ਾ 'ਚ ਭਾਈ ਧਰਮ ਸਿੰਘ ਗਏ, ਇੱਕ ਦਿਸ਼ਾ 'ਚ ਭਾਈ ਮਾਨ ਸਿੰਘ ਗਏ, ਇੱਕ ਦਿਸ਼ਾ 'ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਾ ਰਹੇ ਨੇ। ਅੱਧੀ ਰਾਤ ਤੋਂ ਬਾਅਦ ਤੇ ਆਵਾਜ਼ਾਂ ਆਉਂਦੀਆਂ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਪਕੜਨਾ ਚਾਹੁੰਦੇ ਹੋ, ਤੁਹਾਡੇ ਤੋਂ ਪਕੜਿਆ ਨਹੀਂ ਜਾਣਾ। ਗੁਰੂ ਗੋਬਿੰਦ ਸਿੰਘ ਇੱਧਰ ਨੂੰ ਚਲੇ ਗਏ। ਦੂਜੀ ਦਿਸ਼ਾ 'ਚੋਂ ਆਵਾਜ਼ ਆਈ ਉਹ ਨਹੀਂ ਗੁਰੂ ਗੋਬਿੰਦ ਸਿੰਘ ਇੱਧਰ ਨੇ। ਤੇ ਗੜੀ 'ਚੋਂ ਨਗਾਰੇ ਵੱਜਦਿਆਂ ਗੁਰੂ ਗੋਬਿੰਦ ਸਿੰਘ ਤਖਤ ਤੇ ਬੈਠਾ ਤੇ ਐਸਾ ਭੰਬਲ ਭੂਸਾ ਪਿਆ ਕਿ ਉਹ ਆਪਸ ਵਿੱਚ ਲੜਦਿਆਂ ਹੋਇਆਂ ਇੱਕ ਦੂਜੇ ਨੂੰ ਮਾਰ ਗਏ। ਪਰ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਚਮਕੌਰ ਸਾਹਿਬ ਦੀ ਗੜੀ ਦੇ ਵਿੱਚੋਂ ਸਤਿਗੁਰੂ ਪਾਤਸ਼ਾਹ ਜੀ ਦੇ ਤਨ ਦੇ ਉੱਤੇ ਇੱਕ ਝਰੀਟ ਨਹੀਂ ਆਈ, ਮੇਰੇ ਮਾਲਕ ਉੱਥੋਂ ਨਿਕਲ ਗਏ। ਜਦੋਂ ਸਵੇਰ ਹੋਈ ਭਾਈ ਸੰਗਤ ਸਿੰਘ ਸ਼ਹੀਦ ਹੋ ਗਏ, ਗੜੀ ਦੇ ਸਿੰਘ ਸ਼ਹੀਦ ਹੋ ਗਏ। ਤੇ ਜਦੋਂ ਉਹਨਾਂ ਦੇ ਹੱਥ ਸੀਸ ਆਇਆ ਭਾਈ ਸੰਗਤ ਸਿੰਘ ਦਾ, ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਰੋਪੜ ਜਾ ਕੇ ਤਫਤੀਸ਼ ਕਰਵਾਈ ਤੇ ਪਤਾ ਲੱਗਿਆ ਗੁਰੂ ਗੋਬਿੰਦ ਸਿੰਘ ਨਿਕਲ ਗਿਆ, ਅਸੀਂ ਹਾਰ ਗਏ ਤੇ ਉਹ ਜਿੱਤ ਗਿਆ ਹੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੜੀ ਤੋਂ ਨਿਕਲ ਕੇ ਮੇਰੇ ਮਾਲਕ ਸਤਿਗੁਰੂ ਪਾਤਸ਼ਾਹ ਕੰਡਿਆਲੇ ਰਾਹਾਂ ਤੋਂ ਹੁੰਦੇ ਹੋਏ
ਤੇ ਇੱਧਰ ਮਾਛੀਵਾੜੇ ਪਹੁੰਚਦੇ ਨੇ ਤੇ ਦੂਜੇ ਪਾਸੇ ਗੁਰੂ ਕੇ ਲਾਲ ਸ਼ਹੀਦ ਹੋਏ ਤੇ ਉਹਨਾਂ 40 ਸਿੰਘਾਂ ਦੀ ਸ਼ਹਾਦਤ ਮਾਂ ਸ਼ਰਨ ਕੌਰ। ਪਿੱਛੇ ਤੁਸੀਂ ਜ਼ਿਕਰ ਪੜਿਆ ਮਾਤਾਵਾਂ ਦਾ ਲੜੀ ਦੇ ਵਿੱਚ, ਮੈਂ ਉਸੇ ਲੜੀ ਨੂੰ ਅੱਗੇ ਲੈ ਕੇ ਜਾਣਾ ਹੈ ਕਿਉਂਕਿ 2 ਦੀਵਾਨਾਂ ਵਿੱਚ ਹੋਰ ਆਪ ਜੀ ਦੇ ਸਨਮੁਖ ਹਾਜ਼ਰੀ ਭਰਨੀ ਆ। ਆਪਾਂ ਉਹਦੇ ਵਿੱਚ ਛੋਟੇ ਲਾਲਾਂ ਦੀ ਸ਼ਹਾਦਤ ਨੂੰ ਵੀ ਯਾਦ ਕਰਨਾ ਹੈ, ਉਸ ਪੰਧ ਨੂੰ ਵੀ ਵੇਖਣਾ ਹੈ ਆਪਾਂ। ਮਾਂ ਸ਼ਰਨ ਕੌਰ ਜਿਨ੍ਹਾਂ ਨੇ ਉਹਨਾਂ 40 ਸਿੰਘਾਂ ਦੇ ਸਰੀਰਾਂ ਨੂੰ ਇਕੱਠਿਆਂ ਕੀਤਾ, ਸੰਸਕਾਰ ਨਹੀਂ ਹੋ ਸਕਿਆ ਪੂਰਨ ਰੂਪ ਦੇ ਵਿੱਚ ਤੇ ਆਖਰਕਾਰ ਦੁਸ਼ਮਣ ਨੇ ਮਾਂ ਸ਼ਰਨ ਕੌਰ ਨੂੰ ਵੀ ਸ਼ਹੀਦ ਕਰ ਦਿੱਤਾ। ਤੇ ਕੁਝ ਸਮੇਂ ਬਾਅਦ ਭਾਈ ਰਾਮਾ ਤੇ ਤਲੋਕਾ ਜਿਹੜੇ ਮਾਮਲਾ ਤਾਰਨ ਸਰਹੰਦ ਆਏ ਸਨ, ਚੇਤੇ ਰੱਖਿਓ ਆਪਣਾ ਅੱਗੇ ਵਾਸਤਾ ਪਏਗਾ, ਉਹਨਾਂ ਨਾਵਾਂ ਦੇ ਨਾਲ ਜਦੋਂ ਸੰਸਕਾਰ ਕੀਤਾ ਜਾਣਾ ਛੋਟੇ ਲਾਲਾਂ ਦਾ ਤੇ ਉਹਨਾਂ ਨੇ ਆ ਕੇ ਸੰਸਕਾਰ ਕੀਤਾ ਸੀ ਗੁਰੂ ਕੇ ਲਾਲਾਂ ਦਾ, ਗੁਰੂ ਕੇ ਸਿੰਘਾਂ ਦਾ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਤੇਰਾ ਸੰਸਾਰ ਦੇ ਅੰਦਰ ਰੁਤਬਾ ਵਿਲੱਖਣਾ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਤੂੰ ਮਾਛੀਵਾੜੇ ਦੇ ਜੰਗਲ ਵਿੱਚ ਬੈਠ ਕੇ ਵੀ ਰੂਖੋ ਭੋਜਨ ਭੂਮ ਸੈਨ ਪ੍ਰੇ ਸੰਗ ਸੂਖ ਬਿਹਾਤ, ਦੱਸ ਦਿੱਤਾ ਹੀ ਕਿ ਆਨੰਦਾਂ ਦੀ ਪੁਰੀ ਚੋਂ ਨਿਕਲ ਕੇ ਮਾਲਕ ਦੇ ਚਰਨਾਂ ਨਾਲ ਜੁੜ ਕੇ ਜੀਵਨ ਨੂੰ ਕਿਵੇਂ ਆਨੰਦਮਈ ਬਣਾ ਕੇ ਰੱਖਣਾ ਹੈ। ਸਤਿਗੁਰੂ ਕਿਰਪਾ ਕਰਨ ਸਾਡੇ ਸਭਨਾਂ ਦੇ ਉੱਤੇ, ਉਹਨਾਂ ਲਾਲਾਂ ਦੀ ਸ਼ਹਾਦਤ ਤੋਂ ਸਿੱਖਿਆ ਲੈ ਕੇ ਪ੍ਰੇਰਣਾ ਲੈ ਕੇ ਆਪਣੇ ਘਰ 'ਚ ਸਿੱਖੀ ਦਾ ਬੀਜ ਪ੍ਰਫੁੱਲਤ ਕਰੀਏ। ਚਮਕੌਰ ਸਾਹਿਬ ਦੀ ਗੜੀ ਵਿੱਚ ਜਾਈਏ ਗੁਰਮੁਖੋ, ਜਦੋਂ ਚੇਤੇ ਰੱਖਿਓ ਉਦੋਂ ਆਪਣੇ ਬੱਚਿਆਂ ਨੂੰ ਉਂਗਲ ਦੇ ਨਾਲ ਲੈ ਕੇ ਜਾਈਏ, ਕਹੀਏ ਸੱਚੇ ਪਾਤਸ਼ਾਹ ਤੇਰੇ ਲਾਲਾਂ ਵਰਗੇ ਨਹੀਂ ਹੋ ਸਕਦੇ, ਪਰ ਇੱਕ ਰਹਿਮਤ ਕਰੀ ਕਿ ਸਿੱਖੀ ਸਿਦਕ ਨਿਭਾ ਜਾਣ, ਆਖਰਕਾਰ ਇਹ ਸਾਬਤ ਸੂਰਤ ਤੇਰੇ ਲਾਲਾਂ ਵਰਗੀ ਬਣਾ ਲੈਣ। ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ने कहा सी ना कि इन पुत्रन के शीश पे वार दिए सतचार, चार मुए तो क्या हुआ जीवत कई हजार। असीं उहदे पुत बन के जीए, अमृत छकीए, गुरु वाले बनीए। गुरु कलगीधर जदों धी पुत बन के जीवांगे ना उदों जिंदगी जिउण दा स्वाद वखरा होएगा। गुरु रहमत करे। गुरु ग्रंथ साहिब दा कोटान कोट धन्नवाद आप संगतां दा, हरियाणा गुरुद्वारा प्रबंधक कमेटी दा ते 2 दीवानां विच हाज़री अगलेरी आ। उवें ही आपां छोटे लालां दी शहादत नूं अगे तोरन दा यतन करांगे जिवें लड़ी आप जी पिछों विचारदे आ रहे हो जी। भुल्लां ना चितारना। वाहिगुरू जी का खालसा, वाहिगुरू जी की फतेह। भाई साहब भाई सत श्री अकाल। भाई ਅਮਰਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਲੰਗਰਾਂ ਦੇ ਵਿੱਚ ਜਿਹੜੀਆਂ ਸੰਗਤਾਂ ਜਲ ਪਾਣੀ ਛਕ ਰਹੀਆਂ ਹਨ ਜਾਂ ਬਾਹਰ ਮੇਨ ਗੇਟ ਤੇ ਸੰਗਤਾਂ ਖੜੀਆਂ ਹਨ ਆਸੇ-ਪਾਸੇ, ਦੇਖੋ ਆਪਾਂ ਜਿਨ੍ਹਾਂ ਦੀ ਇੰਤਜ਼ਾਰ ਕਰਦੇ ਸੀ, ਬਹੁਤ ਫੋਨ ਆ ਰਹੇ ਨੇ ਸਾਨੂੰ ਕਿ ਬੰਬੀਹਾ ਸਾਹਿਬ ਕਦੋਂ ਲੱਗਣਗੇ, ਬੰਬੀਹਾ ਸਾਹਿਬ ਕਦੋਂ ਸਟੇਜ ਤੇ ਆਉਣਗੇ। ਉਹ ਸਟੇਜ ਤੇ ਬਿਰਾਜਮਾਨ ਹੋ ਚੁੱਕੇ ਨੇ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹ ਜਿੰਨਾ ਵੀ ਜਲਦੀ ਹੋ ਸਕਦਾ ਹੈ ਪੰਡਾਲ ਦੇ ਵਿੱਚ ਆ ਕੇ ਸਜਣ ਔਰ ਉਹਨਾਂ ਤੋਂ ਮਨੋਹਰ ਕੀਰਤਨ ਗੁਰਬਾਣੀ ਦਾ ਸਰਵਣ ਕਰਨ। ਬੰਬੀਹਾ ਜੀ ਤੇ ਮਹਾਰਾਜ ਦੀ ਬੜੀ ਕਿਰਪਾ ਹੈ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਨਾਮਨਾ ਖੱਟੀ ਹੈ, ਗੁਰਮਤਿ ਦੇ ਨਾਲ ਬੜਾ ਵਧੀਆ ਤਰੀਕੇ ਨਾਲ ਜੋੜਦੇ ਹੈ। ਮੈਂ ਇਸ ਤੋਂ ਪਹਿਲਾਂ ਕੁਝ ਬੇਨਤੀਆਂ ਕਰਦੇ ਹਾਂ। ਬੰਬੀਹਾ ਜੀ ਨੂੰ ਬੇਨਤੀ ਹੈ ਕਿ ਉਹ ਸੱਜ ਜਾਣ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਜਿਸ ਤਰ੍ਹਾਂ ਬਾਬਾ ਗੁਰਪਾਲ ਸਿੰਘ ਜੀ ਚੋਰਮਾਰ ਵਾਲੇ, ਮਹੰਤ ਸ਼ਿਵਾਨੰਦ ਜੀ ਕਿਓਲ ਵਾਲੇ, ਮਹੰਤ ਪੂਰਨਦਾਸ ਜੀ ਆਲੀਕਾ ਵਾਲੇ, ਬਾਬਾ ਦਰਸ਼ਨ ਸਿੰਘ ਦਾਦੂਵਾਲ, ਬਾਬਾ ਅਜੀਤ ਸਿੰਘ ਰੁਗੂਆਣਾ, ਬਾਬਾ ਨਿਰਮਲ ਸਿੰਘ ਫੱਗੂ, ਭਾਈ ਅੰਮ੍ਰਿਤਪਾਲ ਸਿੰਘ ਜੀ, ਬਾਬਾ ਸੁਖਪਾਲ ਸਿੰਘ ਜੀ ਵੱਡਾ ਗੁੜਾ, ਬਾਬਾ ਕੁਲਦੀਪ ਸਿੰਘ ਜੀ ਸਾਹੂਵਾਲ, ਮੈਨੇਜਰ ਅਮਰੀਕ ਸਿੰਘ ਜਿਹੜੇ ਰਤੀਏ ਤੋਂ ਸਪੈਸ਼ਲ ਸਟਾਫ ਲੈ ਕੇ ਆਏ ਨੇ ਜੋ ਸੇਵਾਵਾਂ ਦੇ ਵਿੱਚ ਲੱਗੇ ਨੇ। ਇਸੇ ਤਰ੍ਹਾਂ ਇੱਥੋਂ ਦੇ ਮੈਨੇਜਰ ਰਾਣਾ ਜੀ ਤੇ ਵਿਸ਼ੇਸ਼ ਲੰਗਰਾਂ ਦੀ ਸੇਵਾ ਜਿਹੜੇ ਗੁਰਵਿੰਦਰ ਸਿੰਘ ਜੀ ਕਾਲਾ ਪ੍ਰਧਾਨ ਸਬਜ਼ੀ ਮੰਡੀ ਵਾਲੇ ਤੇ ਹਰਵਿੰਦਰ ਸਿੰਘ ਜੀ ਹੈਪੀ। ਇਹਨਾਂ ਤੋਂ ਇਲਾਵਾ ਜਿਹੜੇ ਦੁੱਧ ਦੀ ਸੇਵਾ ਹੈ ਉਹ ਲੱਕੜ ਮੰਡੀ ਵਾਲੇ ਸਿੰਘ ਨਿਭਾ ਰਹੇ ਨੇ। ਚਾਹ ਦੀ ਸੇਵਾ ਲੱਕੜ ਮੰਡੀ ਵਾਲੇ ਤੇ ਦੁੱਧ ਦੀ ਸੇਵਾ ਕਲਗੀਧਰ ਸੇਵਕ ਸੁਸਾਇਟੀ ਵਾਲੇ। ਜੋੜਾ ਘਰ ਦੀ ਵੀ ਇਸੇ ਤਰ੍ਹਾਂ ਨੌਜਵਾਨ ਵੀਰ ਸੇਵਾਵਾਂ ਨਿਭਾ ਰਹੇ ਨੇ ਔਰ ਗੱਦਿਆਂ ਤੇ ਵਿਛਾਈ ਦੀ ਸੇਵਾ ਸਾਂਝ ਸੁਸਾਇਟੀ ਵਾਲਿਆਂ ਨੇ ਇਹ ਨਿਭਾਈ ਹੈ। ਮਹਾਰਾਜ ਕਿਰਪਾ ਕਰਨ। ਜੋ ਅੱਜ ਦਾ ਇਹ ਲਾਈਵ ਚੱਲ ਰਿਹਾ ਹੈ ਇਹ BN ਇਵੈਂਟ ਪ੍ਰੋਡਕਸ਼ਨ ਵਾਲਿਆਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰੇ ਜੋ ਸਾਡੇ ਚੈਨਲ ਚੱਲ ਰਹੇ ਹਨ, ਜੋ ਸੈਟੇਲਾਈਟ ਤੇ TV ਚੈਨਲ ਚੱਲ ਰਹੇ ਹਨ, ਵਰਲਡ ਪੰਜਾਬੀ TV
ਜੋ 147 ਮੁਲਕਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ। ਇਸੇ ਤਰ੍ਹਾਂ GSRS ਚੈਨਲ, ਹਰਜਸ ਤੇ ਅਕਾਲ ਸਹਾਏ ਤੇ ਅਕਾਲ ਗੁਰਬਾਣੀ ਤੇ ਸੰਗਤ ਟੈਲੀਵਿਜ਼ਨ, US ਚੈਨਲ, AN, ਗੱਲ ਕੀ ਮੇਰਾ ਖਿਆਲ ਵੀ ਦਰਜਨਾਂ ਦੇ ਹਿਸਾਬ ਵਿੱਚ ਚੈਨਲ ਇਹਨਾਂ ਤੋਂ ਫੀਡ ਲੈ ਕੇ ਅੱਗੇ ਲਾਈਵ ਆਪੋ ਆਪਣਾ ਕਰ ਰਹੇ ਨੇ। ਸੋ ਸਾਰੀਆਂ ਸੰਗਤਾਂ ਨੂੰ ਫੇਰ ਬੇਨਤੀ ਹੈ ਕਿ ਭਾਈ ਇੱਕ ਵਾਰੀ ਹੁਣ ਬੈਠ ਜਾਓ ਆਪੋ ਆਪਦੀ ਜਗ੍ਹਾ 'ਤੇ, ਔਰ ਇਕਾਗਰਤਾ, ਇੱਕ ਮਨ ਇੱਕ ਚਿੱਤ ਦੇ ਨਾਲ ਇਹ ਜੋ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਇਹ ਪ੍ਰੋਗਰਾਮ ਲਿਖੇ ਗਏ ਹਨ, ਉਹਨਾਂ ਦੇ ਵਿੱਚ ਸਰਦਾਰ ਬਿੰਦਰ ਸਿੰਘ ਜੀ ਐਗਜ਼ੈਕਟਿਵ ਮੈਂਬਰ ਜਿਹੜੇ ਹੁਣੇ ਆਏ ਨੇ, ਸਭ ਨਾਲੋਂ ਸਾਡੀ ਛੋਟੀ ਉਮਰ ਦੇ ਮੈਂਬਰ ਵੀ ਨੇ ਔਰ ਬਹੁਤ ਉਤਸ਼ਾਹੀ ਨੇ। ਦੇਖੋ ਕਿੱਥੇ ਮੋਹਾਲੀ ਔਰ ਸਾਹਾ, ਉੱਥੋਂ ਚੱਲ ਕੇ ਰੋਜ਼ਾਨਾ ਹੀ ਪ੍ਰੋਗਰਾਮ ਦੇ ਸਾਡੇ ਨਾਲ, ਭਾਵੇਂ 12 ਵਜੇ 1 ਵਜੇ, ਇਹ ਨਾਲ ਤਿਆਰ ਬਰ ਤਿਆਰ ਹੋ ਕੇ ਆਪਣੀ ਟੀਮ ਨੂੰ ਲੈ ਕੇ, ਇਸੇ ਤਰ੍ਹਾਂ ਵਿੱਕੀ ਘੁਮਾਣ ਜੀ ਜੋ ਸਾਰੀ ਸਾਡੀ ਲਾਈਵ ਟੈਲੀਕਾਸਟ ਦੀ ਨਿਗਰਾਨੀ ਵੀ ਕਰ ਰਹੇ ਨੇ, ਉਹ ਵੀ ਇਹਨਾਂ ਦੇ ਨਾਲ ਆਏ ਨੇ। ਸੋ ਮੈਂ ਇਹਨਾਂ ਵੀਰਾਂ ਦਾ ਜਿਉਂ ਆਇਆ ਕਹਿਣਾ ਸਟੇਜ ਵੱਲੋਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਚੁੱਪ ਦਾ ਦਾਨ ਕਰਕੇ ਆਪਾਂ ਹੁਣ ਬੰਬੀਹਾ ਸਾਹਿਬ ਤੋਂ ਲਾਹਾ ਪ੍ਰਾਪਤ ਕਰੀਏ। ਉਸ ਤੋਂ ਬਾਅਦ ਆਪਣੇ ਕੋਲੇ ਭਾਈ ਗੁਰਪ੍ਰੀਤ ਸਿੰਘ ਲਾਂਡਰਾਂ ਵਾਲੇ, ਜਿਹੜੇ ਬਹੁਤ ਹੀ ਨਾਮਵਾਰ ਢਾਡੀ ਜਥਾ ਹੈ, ਜਿਨ੍ਹਾਂ ਨੂੰ ਆਪਾਂ ਅਕਸਰ ਚੈਨਲਾਂ 'ਤੇ ਸੁਣਦੇ ਹਾਂ, ਉਸ ਤੋਂ ਬਾਅਦ ਉਹਨਾਂ ਨੇ ਲੱਗਣਾ ਹੈ। ਅਤੇ ਬਾਬਾ ਗੁਰਮੀਤ ਸਿੰਘ ਜੀ ਤਲੋਕੇ ਵਾਲਿਆਂ ਨੇ ਧੰਨਵਾਦ ਕਰਨਾ ਸਾਰੇ ਮੈਂਬਰ ਸਾਹਿਬਾਨਾਂ ਨੂੰ, ਉਹਨਾਂ ਵੱਲੋਂ ਵੀ ਬੇਨਤੀ ਹੈ ਕਿ ਬਾਬਾ ਜੀ ਧੰਨਵਾਦ ਕਰਨਗੇ ਸੰਗਤਾਂ ਦਾ। ਇਹ ਸਾਰੇ ਸੱਜਣ ਇੱਥੇ ਬੈਠ ਕੇ ਉਹਨਾਂ ਚਿਰ ਸਰਵਣ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ
श्री वाहे हम अवगुण परे गुण नाही अमृत छाद बिखे बिख खाई माया भूले सुखदारा सो प्रीत लगाई एक उत्तम पंथ सुनियो गुर संगत एक उत्तम संगत तह मिलंत जम त्रास मिटाई एक अरदास एक अरदास बात की रत की गुरु रामदास रखो सरनाई जी गुरु रामदास रखो सरनाई सो कहियत है सूरा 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 जंग हर रंग लगो इस युग में जंग हर रंग लगो इस युग में जंग हर रंग लगो इस जुग में सो कहियत है सूरा सो कहियत है सूरा सो कहियत है सूरा सो कहियत है सूरा
कहियत है सूरा, सो कहियत है सूरा। करो कृपा। सो कहियत है सूरा, सो कहियत है सूरा, सो कहियत है सूरा। धन गुरु तेग बहादुर साहिब, धन गुरु तेग बहादुर, तेग बहादुर साहिब, धन गुरु तेग बहादुर साहिब, तेग बहादुर साहिब, धन गुरु तेग बहादुर साहिब, गज के करो कृपा जी। धन गुरु तेग बहादुर साहिब, धन गुरु तेग बहादुर साहिब, तेग बहादुर साहिब, धन गुरु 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 तेग बहादुर साहिब। सो कहियत है सूरा, सो कहियत है सूरा, सो कहियत है सूरा, सो कहियत है सूरा। जिने सगल वसता के, आत्म जिने सगल वसता के, आत्म जिने सगल वसता के, सगल वसता के, जाका सतगुर पूरा, जाका सतगुर पूरा। ठाकुर गाइए आत्म रंग, ठाकुर गाइए आत्म रंग, सरनी पावन नाम तेरा, सहज समावन संग, सहज समावन संग, सहज समावन संग, जाको हर रंग लगो इस जुग में, जाको हर रंग लगो इस जुग में। सो कहियत है सूरा, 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 जाको हर रंग लगो इस जुग में, जाको हर रंग लगो इस जुग में। सो कहियत है सूरा, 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 सो कहियत है सूरा।
ਵਾਹਿਗੁਰੂ ਜੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ, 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 ਧੰਨ ਧੰਨ ਬਾਬਾ ਫਤਿਹ ਜੀ। ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ जन के चरण बसे मेरे हियरे, जन के चरण मेरे हियरे, संग पुनीता देही, संग पुनीता देही, संग पुनीता देही, पुनीता देही, सरनी पावन नाम ते आवड़ो, सरनी सरनी पावन नाम ते आवड़ो, सहज समावन संग, सहज समावन संग, सहज समावन संग, सहज समावन संग, जन की धूर ते हो कृपानित, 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 नानक के सुख ही, नानक के सुख ही, नानक के सुख ही, नानक के सुख ही, जग हर रंग लगो इस युग में, हर रंग लगो इस युग में, जी जग हर रंग लगो इस युग में, हर रंग लगो इस युग में, सो कहियत है सूरा, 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 पढ़ो सो फिर गाली के पढ़ो सो ये सूरा सो पे गालियां बोलते दिल के हैं, सूरा सो पे गालियां बोलते दिल के हैं, सूरा सो पे गालियां जो लड़े दिल के हैं, सूरा सो पे गालियां जो लड़े दिल के हैं, पुरजा पुरजा कर
जाको हर रंग लगो इस जुग में, सो कहियत है सूरा। जाको हर रंग लगो इस जुग में, सो कहियत है सूरा। सो कहियत है सूरा। प्यारे हो गज के करो कृपा। सो कहियत है सूरा। जाको हर रंग लगा इस जुग में, सो कहियत है सूरा। सो कहियत है सूरा। सो कहियत है सूरा। हे गुरु वाहगुरु थोड़ा सा साउंड भी समझ आ रहा है। थोड़ा शार्प कीजिए। राइट के मॉनिटर से थोड़ी सी वाहिगुरु वाहिगुरु शार्प। मित्र प्यारे मित्र प्यारे मित्र प्यारे मित्र प्यारे मित्र प्यारे
ਬਿੰਦ ਕਸਾਈਆਂ ਦਸਣਾ ਹੀਰੇ ਲਾਲ ਅਮੋਲ ਹੀਰੇ ਲਾਲ ਅਮੋਲ ਹੀਰੇ ਲਾਲ ਅਮੋਲ ਹੀਰੇ ਲਾਲ ਓ ਹੀਰੇ ਲਾਲ ਅਮੋਲ ਹੀਰੇ ਲਾਲ ਅਮੋਲ ਹੀਰੇ ਲਾਲ ਕਰੋ ਹੀਰੇ ਲਾਲ ਅਮੋਲ ਹੀਰੇ ਲਾਲ ਅਮੋਲ ਗੁਰਮੁਖ ਜਾਣੀਏ ਗੁਰਮੁਖ ਜਾਣੀਏ ਗੁਰਮੁਖ ਜਾਣੀਏ ਗੁਰਮੁਖ ਜਾਣੀਏ ਯਾਰ ਮਿਲਦਾ ਸਾਨੂੰ ਸੱਚਰ ਚੰਗਾ ਯਾਰ ਮਿਲਦਾ ਸਾਨੂੰ ਸੱਚਰ ਚੰਗਾ ਅੱਖ ਖੇਲਿਆ ਦਾ ਰਹਿਣਾ ਅੱਖ ਖੇਲਿਆ ਦਾ ਰਹਿਣਾ ਮਿੱਤਰ ਪਿਆਰੇ ਨੂੰ ਮਿੱਤਰ ਪਿਆਰੇ ਨੂੰ ਆਓ ਹਾਜ਼ਰ ਪਿਆਰਿਓ ਮਿੱਤਰ ਪਿਆਰੇ ਮਿੱਤਰ ਪਿਆਰੇ ਹਾਲ ਮੁਰੀਦ ਦਾ ਕਹਿਣਾ ਹਾਲ ਮੁਰੀਦ ਦਾ ਕਹਿਣਾ ਹਾਲ ਮੁਰੀਦ ਦਾ ਕਹਿਣਾ ਹਾਲ ਮੁਰੀਦ ਦਾ ਕਹਿਣਾ ਮਿੱਤਰ ਪਿਆਰੇ ਨੂੰ ਮਿੱਤਰ ਪਿਆਰੇ ਪਿਆਰੇ ਤੁਧ ਬਿਨ ਰੋ ਰਜਾਈਆਂ ਦਾ ਆਡਰ ਨਾਗ ਨਿਵਾਸਾਂ ਦੇ ਕਰੋ ਕਿਰਪਾ ਜੀ ਤੁਧ ਬਿਨ ਨਿਵਾਸਾਂ ਦੇ ਮਿੱਤਰ ਪਿਆਰੇ ਮਿੱਤਰ ਪਿਆਰੇ ਹਾਲ ਮੁਰੀਦ ਦਾ ਕਹਿਣਾ ਹਾਲ ਮੁਰੀਦ ਦਾ ਕਹਿਣਾ ਹਾਲ ਮੁਰੀਦ ਦਾ ਕਹਿਣਾ ਹਾਲ ਮੁਰੀਦ ਦਾ ਕਹਿਣਾ ਮਿੱਤਰ ਪਿਆਰੇ ਨਿੱਤਰ ਬੰਦ ਕਰਕੇ ਕਰੋ ਕਿਰਪਾ ਜੀ
ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। एहसास करके करो कृपा जी। धन गुरु तेग बहादुर साहिब, धन गुरु तेग बहादुर साहिब, धन गुरु गोबिंद सिंह साहिब, धन गुरु गोबिंद सिंह साहिब, धन धन बाबा अजीत सिंह जी, धन धन बाबा जुझार सिंह जी। एक एक पुरानी करो कृपा प्यारे हो। धन धन बाबा जोरावर सिंह जी, धन धन बाबा फतेह सिंह जी, धन धन बाबा जोरावर सिंह जी, धन धन बाबा फतेह सिंह। धन गुरु शबीर, धन गुरु शबीर, मित्र प्यारे मित्र प्यारे जिन्ना शुकराना करिए सतगुरु जी का उन्ना घट है। आप सरबत सारिया संगतां ने इत्थे नकमस्तक हो के गुरु की हजूरी दे विच गुरु का जस मानिया ते मान रहे हो। सच्चे पातशाह इसे तरह आप सरबत सारिया संगतां की कृपा हमेशा ही बनाते रहन। विच संगत हर प्रभ वसै जी। ऐसी कृपा ऐसा माहौल हर थां ते नहीं बनता, है आप जियां दी कृपा करके होया जो होया। सो आओ आप सारे ही प्यार वाले बैठे हो। बहुतात शब्दां दे हुक्म आप जी करो कृपा, कोई भी रसना वांची ना जावे जी। दो कुछ शब्द दी हाजरियां होर लावांगे, समा समाप्त है। प्रभ जियो खसमा ना कर प्यारे, बुरे भले हम थारे। जिन्नी को संगत विराजमान, कोई भी रस्म मांझी ना जावे। आप जी पढ़े हो जी। प्रभु जी हो, प्रभु जी हो, प्रभु जी हो, प्रभु जी हो। करो कृपा प्रभु प्रभु जी प्रभु जी खसमाना प्यारे, खसमाना कर प्यारे, खसमाना प्यारे, खसमाना कर प्यारे, खसमाना प्यारे, खसमाना कर प्यारे, खसमाना कर प्यारे, खसमाना कर प्यारे। बुरे भले हम थारे, बुरे भले हम थारे, बुरे भले हम थारे, बुरे भले
बंधन काट सवारे, बंधन काट सवारे, बड़ो सोनी पुकार समरथ तुम्हारे। बंधन काट सवारे, बंधन काट सवारे, सिमरत सुहाने, बंधन काट सवारे, बंधन काट सवारे, पहर सिर पाव सेवक जान मेले, नाम प्रगट पहारे, नाम प्रगट पहारे, प्रभु दिया, प्रभु दिया, प्रभु दिया, प्रभु दिया, प्रभु दिया, प्रभु दिया, हसमाना गुर प्यारे, हसमाना गुर प्यारे, हसमाना गुर प्यारे, हसमाना बुरे भले हम थारे, बुरे भले हम थारे, हसमाना गुर प्यारे, हसमाना गुर प्यारे, हसमाना गुर प्यारे, हसमाना गुर प्यारे, बुरे भले हम थारे, हम थारे, बुरे हम थारे, बुरे भले हम थारे, बुरे भले हम थारे, बुरे भले हम थारे, बुरे भले हम थारे, हसमाना कर प्यारे, हसमाना कर प्यारे, जब लोग हसमाना कर प्यारे, हसमाना कर बुरे भले हम थारे, बुरे भले हम थारे, बुरे भले हम थारे, बुरे भले हम थारे, मेरे हर पीर की वाहे, कोई रात सुनावे, मेरे हर पीर की वाहे, कोई रात सुनावे, सो भाई सो मेरा वीर, सो भाई सो मेरा वीर, सो भाई सो मेरा, करो कृपा, सो मेरा वीर, सो भाई सो मेरा वीर, सो भाई सो मेरा वीर, जब लोग मेरे हर पीर की वाहे, कोई बात सुनावे, संगत मेरे हाथ की
ਹੋਰ ਕਰਕੇ ਵਾਜਾ ਮੇਰੀ ਕਰੋ ਕਿਰਪਾ ਸੋ ਭਾਈ ਸੋ ਮੇਰਾ ਵੀਰ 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 ਸੋ ਭਾਈ ਸੋ ਮੇਰਾ ਜਨ ਨਾਨਕ ਦੀ ਹਰ ਆਸ ਬੁਝਾਵਾ ਜਨ ਨਾਨਕ ਦੀ ਹਰ ਆਸ ਬੁਝਾਵਾ ਹਰ ਦਰਸ਼ਨ ਸ਼ਾਂਤ ਸਦੀ मेरे हर प्रीतम की कोई बात सुनावे सो भाई सो मेरा वीर मेरे हर प्रीतम की वाहे गुरु कोई बात सुना एक एक प्राणी करो कृपा मेरे हर प्रीतम की वाहे गुरु कोई बात सुना सो भाई सो मेरा वीर सो भाई सो मेरा वीर सो भाई सो मेरा वीर तेरे हर वाहे गुरु कोई बात सुना
ਸ਼ੁਕਰਾਨਾ ਹੈ ਜੀ ਆਪ ਸਰਬਤ ਸਾਰੀਆਂ ਸੰਗਤਾਂ ਦਾ ਜੋ ਆਪ ਜੀਆਂ ਨੇ ਇੰਨੇ ਪਿਆਰ ਨਾਲ ਸਤਿਗੁਰੂ ਜੀ ਦੀ ਮਿੱਠੀ ਬਾਣੀ ਨੂੰ ਸਰਵਣ ਕੀਤਾ। ਕੋਟਾਨ ਕੋਟ ਸ਼ੁਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਤੇ ਸਮੂਹ ਹਰਿਆਣਾ ਕਮੇਟੀ ਦੇ ਪ੍ਰਬੰਧਕ ਜਨਾਂ ਦਾ, ਜਿਨ੍ਹਾਂ ਦੇ ਸਦਕੇ ਆਪ ਸਰਬਤ ਸਾਰੀਆਂ ਸੰਗਤਾਂ ਦੇ ਦਰਸ਼ਨ ਹੋਏ। ਅੱਜ ਅਖੀਰ ਦਿਨ ਅਸੀਂ ਸਮਾਗਮ ਆਪ ਜੀਆਂ ਦੇ ਦਰਸ਼ਨ ਕਰਨੇ ਸੀ। ਭਾਈ ਸਾਹਿਬ ਜੀ ਆ ਗਏ ਨੇ। ਹੁਣ ਰੋਜ਼ ਰੋਜ਼ ਖਿਮਾ ਨਹੀਂ ਮੰਗੀ ਜਾਂਦੀ। ਕੱਲ ਵੀ ਹਾਂਜੀ ਸੰਗਤ ਗੁਰੂ ਰੂਪ ਹੈ ਜੀ। ਅਸੀਂ ਤੇ ਕੁੱਕਰ ਹਾਂ ਗੁਰੂ ਘਰ ਦੇ। ਭਾਈ ਸਾਹਿਬ ਜੀ ਆਪ ਜੀ ਤੇ ਜਾਣੂ, ਆਪ ਜੀ ਜੋ ਹੁਕਮ ਕਰੋਗੇ। ਹਾਂਜੀ ਆਪ ਜੀ ਦੀ ਮੌਜ ਭਾਈ ਸਾਹਿਬ। ਸ਼ੁਕਰਾਨਾ। ਆਓ ਜੀ ਇੱਕ ਸ਼ਬਦ, ਕਿਹੜਾ ਸ਼ਬਦ ਪੜ੍ਹੀਏ ਜੀ? ਮਿਲ ਮੇਰੇ ਪ੍ਰੀਤਮਾ ਜੀ। ਮਿਲ ਮੇਰੇ ਪ੍ਰੀਤਮਾ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਹੋਰਾਂ ਦਾ ਭਾਈ ਜਗਜੀਤ ਸਿੰਘ ਜੀ ਬੰਬੀਹਾ ਸਾਹਿਬ, ਜਿਨ੍ਹਾਂ 'ਤੇ ਬਹੁਤ ਹੀ ਮਹਾਰਾਜ ਦੀ ਅਪਾਰ ਬਖਸ਼ਿਸ਼ ਹੈ, ਕਿਰਪਾ ਹੈ, ਜਿਨ੍ਹਾਂ ਨੇ ਸੰਗਤਾਂ ਨੂੰ ਇੱਕ ਰਸ ਇੱਕ ਚਿੱਤ ਸਾਰਿਆਂ ਨੂੰ ਗੁਰਬਾਣੀ ਦੇ ਐਸੇ ਸ਼ਬਦ ਸੁਣਾਏ ਹੈ ਜਿਹਦੀ ਆਪਾਂ ਹਮੇਸ਼ਾ ਲੋਚਨਾ ਕਰਦੇ ਰਹਿੰਦੇ ਹਾਂ, ਲੋਚਦੇ ਹਾਂ। ਉਹ ਸ਼ਬਦ ਆਪਾਂ ਨੂੰ ਅੱਜ ਸੁਣਨ ਨੂੰ ਸਾਰੇ ਮਿਲੇ ਹੈ। ਸੋ ਮੈਂ ਭਾਈ ਸਾਹਿਬ ਹੋਰਾਂ ਦਾ ਇਸ ਪੱਖੋਂ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਵਾਕਈ ਜੋ ਕਿਹਾ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਸੰਗਤਾਂ ਦਾ ਹੀ ਇਹ ਪ੍ਰਤਾਪ ਹੈ ਸਾਰਾ। ਭਾਵੇਂ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਇਹ ਉਦਮ ਕੀਤਾ ਹੈ, ਬੈਠੇ ਨੇ ਸਾਡੇ ਮੈਂਬਰ ਸਾਹਿਬਾਨ ਬਾਬਾ ਜੀ ਸੰਤ ਬਾਬਾ ਗੁਰਮੀਤ ਸਿੰਘ ਜੀ ਤਲੋਕੇ ਵਾਲੇ, ਉਹਨਾਂ ਦੇ ਉਦਮ ਤੇ ਨਾਲ ਸਾਡੇ ਐਗਜ਼ੈਕਟਿਵ ਮੈਂਬਰ ਸਰਦਾਰ ਜਗਸੀਰ ਸਿੰਘ ਜੀ ਮੰਗਿਆਣਾ ਤੇ ਬਿੰਦਰ ਸਿੰਘ ਜੀ, ਇਹ ਸਾਰੇ ਮੋਹਰਾਂ ਲਾ ਦਿੰਦੇ ਨੇ ਕਿ ਬਾਬਾ ਜੀ ਜੋ ਕਹੋਗੇ ਧਰਮ ਪੱਖੋਂ ਉਹ ਪਾਸ ਹੈ। ਪ੍ਰਧਾਨ ਜੀ ਵੀ ਸਾਡੇ ਜਥੇਦਾਰ ਭੁਪਿੰਦਰ ਸਿੰਘ ਜੀ ਸੰਧ ਉਸੇ ਵਕਤ ਕਹਿ ਦਿੰਦੇ ਨੇ ਕਿ ਬਾਬਾ ਜੀ ਨੂੰ ਸੰਭਾਓ, ਧਾਰਮਿਕ ਦਾ ਜੋ ਵੀ ਹੈ, ਬਿੰਦਰ ਸਿੰਘ ਨੂੰ ਸੰਭਾਓ, ਗੁਰਬਖਸ਼ ਜੀ ਨੂੰ ਸੰਭਾਓ, ਔਰ ਸਾਰੇ ਹੀ ਇਸ ਗੱਲ ਨਾਲ ਸਹਿਮਤ ਹੁੰਦੇ ਨੇ, ਹੋਣਾ ਵੀ ਚਾਹੀਦਾ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਹੁਣ ਲਾਂਡਰਾਂ ਵਾਲੇ ਵੀਰ, ਹੁਣ ਤੁਸੀਂ ਇੱਦਾਂ ਹੀ ਸਬੂਤ ਤੁਸੀਂ ਦੇਣਾ ਹੈ, ਜਿਵੇਂ ਭਾਈ ਸਾਹਿਬ ਹੋਰਾਂ ਨੂੰ ਆਪਾਂ ਬੰਨ੍ਹ ਕੇ ਬਿਠਾ ਲਿਆ ਸੀ ਨਾ, ਇਸੇ ਤਰ੍ਹਾਂ ਤੁਸੀਂ ਸਬੂਤ ਦੇਣਾ ਹੈ, ਇਸੇ ਤਰ੍ਹਾਂ ਬੈਠੇ ਰਹਿਣਾ। ਆਪਾਂ ਹੁਣ ਵੀਰ ਰਸ ਦੀਆਂ ਕਵਿਤਾਵਾਂ ਸੁਣਨੀਆਂ ਨੇ, ਛੋਟੇ ਸਾਹਿਬਜ਼ਾਦੇ ਦੇ ਪ੍ਰਸੰਗ ਸੁਣਨੇ ਨੇ। ਭਾਈ ਸਾਹਿਬ ਹੋਰਾਂ ਦਾ ਕੱਲ੍ਹ ਹੀ ਇੱਕ ਸ਼ਬਦ ਰਿਲੀਜ਼ ਹੋਇਆ, ਸ਼ਾਇਦ ਆਪ ਜੀ ਨੇ YouTube 'ਤੇ ਵੇਖਿਆ ਹੋਵੇ, ਔਰ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਉਹਨੇ ਵਿਊਜ਼ ਲੈਣੇ ਹੈ। ਔਰ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਲਾਂਡਰਾਂ ਵਾਲੇ ਤੋਂ ਮੇਰੀ ਮੁਰਾਦ ਹੈ, ਉਹ ਵੀ ਆ ਚੁੱਕੇ ਨੇ। ਅਤੇ ਮੈਂ ਉਹਨਾਂ ਤੋਂ ਪਹਿਲਾਂ ਬਾਬਾ ਜੀ ਸਾਡੇ ਚੇਅਰਮੈਨ ਸਾਹਿਬ ਬਾਬਾ ਸੰਤ ਬਾਬਾ ਗੁਰਮੀਤ ਸਿੰਘ ਤਲੋਕੀ ਵਾਲੇ, ਉਹ ਸੰਗਤਾਂ ਦਾ ਸਿਰਫ 5-7 ਮਿੰਟ ਲਈ ਧੰਨਵਾਦ ਵੀ ਕਰਨਗੇ। ਔਰ ਉਹਨਾਂ ਦਾ ਇਹ ਕਾਰਜ ਹੈ, ਉਹਨਾਂ ਨੇ ਇਹ ਸਾਰਾ ਜੋ ਰੂਪਰੇਖਾ ਬਣਵਾਈ ਸੀ। ਉਸ ਤੋਂ ਪਹਿਲਾਂ ਭਾਈ ਗੁਰਮੀਤ ਸਿੰਘ ਜੀ ਖਾਲਸਾ ਦਸ਼ਮੇਸ਼ ਫੌਜਾਂ, ਜੋ ਆਪਾਂ ਨੂੰ ਪੀਲੀਆਂ ਦਸਤਾਰਾਂ ਅਤੇ ਨੀਲੇ ਕਾਲੇ ਚੋਲਿਆਂ ਦੇ ਵਿੱਚ ਦਿਸ ਰਹੇ ਨੇ ਨੌਜਵਾਨ, ਜਿਨ੍ਹਾਂ ਨੇ ਸੰਗਤਾਂ ਨੂੰ ਬਹੁਤ ਸਲੀਕੇ ਦੇ ਨਾਲ ਬਿਠਾਉਣ ਦੀ ਸੇਵਾ ਨਿਭਾਈ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਕੁਛ ਵੀਰ ਥੋੜ੍ਹੇ ਰਹਿ ਗਏ ਨੇ, ਮੈਂ ਇੱਕ ਉੱਪਰ ਹੀ ਲਾ ਦਿਓ ਬਾਬਾ ਜੀ, ਉੱਪਰ ਹੀ ਬੋਲਣਗੇ। ਅਤੇ ਨਵਨੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਚਾਵਲਾ ਗੁਰਮਤਿ ਸਟੱਡੀ ਸਰਕਲ ਵਾਲੇ, ਗੁਰਵਿੰਦਰ ਸਿੰਘ ਜੀ ਕਾਲੜਾ ਸਾਹਿਬ ਕਲਗੀਧਰ ਸੇਵਾ ਸੁਸਾਇਟੀ ਜੋ ਦੁੱਧ ਦੀਆਂ ਸੇਵਾਵਾਂ ਨਿਭਾ ਰਹੇ ਨੇ, ਅਤੇ ਆਪਣਾ ਲੱਕੜ ਮੰਡੀ ਵੱਲੋਂ ਚਾਹ ਦੀ ਸੇਵਾ ਹੈ, ਸਾਰੀ ਸੰਗਤ ਵੱਲੋਂ ਸੇਵਾ ਸੁਸਾਇਟੀਆਂ ਵੱਲੋਂ ਗੱਦਿਆਂ ਦੀ ਸੇਵਾ ਜੋ ਸਾਂਝ ਸੇਵਾ ਸੁਸਾਇਟੀ ਹੈ, ਅਤੇ ਗੁਰਮੇਲ ਸਿੰਘ ਬਾਬਾ ਨਿੰਦਰ ਸਿੰਘ ਜੀ ਕਾਰ ਸੇਵਾ ਵਾਲੇ, ਉਹ ਵੀ ਮਹਾਂਪੁਰਸ਼ਾਂ ਦੇ ਨਾਲ ਆਏ ਸਨ, ਉਹਨਾਂ ਨੇ ਵੀ ਹਾਜ਼ਰੀਆਂ ਲਵਾਈਆਂ ਨੇ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਭਾਈ, ਹੁਣ ਸਭ ਨੇ ਜੇ ਲੰਗਰ ਵੀ ਛਕ ਲਿਆ ਜਾਂ ਛਕ ਲਾਂਗੇ, ਲੰਗਰ ਟੁੱਟ ਭੰਡਾਰੇ ਵਰਤ ਰਹੇ ਨੇ, ਪਰ ਆਪਾਂ ਲਾਂਡਰਾ ਸਾਹਿਬ ਦੇ ਜਥੇ ਨੂੰ ਸਰਵਣ ਕਰਕੇ ਜਾਣਾ ਹੈ, ਤਾਂ ਕਿ ਆਪਾਂ ਕੁਛ ਇੱਥੋਂ ਜਿਹੜਾ ਲਾਸਟ 'ਤੇ ਨਿਚੋੜ ਹੁੰਦਾ ਹੈ ਉਹ ਲੈ ਕੇ ਜਾਈਏ। ਕਿਸ ਸੰਬੰਧ 'ਚ ਹੈ? ਨਹੀਂ, ਕਿਸ ਸੰਬੰਧ 'ਚ ਹੈ? ਅੱਛਾ, ਭਾਈ ਸਾਹਿਬ ਹੋਰ ਇੱਕ ਦੱਸ ਰਹੇ ਨੇ ਵੀ ਸਾਂਝ ਸੇਵਾ ਸੁਸਾਇਟੀ ਵੱਲੋਂ 31 ਦਸੰਬਰ ਨੂੰ ਸਾਲਾਨਾ ਪ੍ਰੋਗਰਾਮ ਜਿਵੇਂ ਹੁੰਦਾ ਹੈ, ਉਹ ਵੀ ਇਸੇ ਜਗ੍ਹਾ 'ਤੇ ਹੋਏਗਾ, ਅਤੇ ਆਪਾਂ ਸਾਰਿਆਂ ਨੇ ਉਸ 'ਚ ਵੀ ਹੁਮਾ ਕੇ ਹਾਜ਼ਰੀਆਂ ਲਵਾਉਣੇ ਨੇ। ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਬਾਬਾ ਜੀ 5-7 ਮਿੰਟ ਲਈ ਜ਼ਰੂਰ ਸੰਗਤਾਂ ਦਾ, ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਇੱਥੇ ਪਹੁੰਚੀਆਂ ਸੰਗਤਾਂ ਦਾ, ਅਤੇ ਜਿੰਨੀਆਂ ਵੀ ਸੇਵਾਵਾਂ ਨਿਭਾ ਰਹੇ ਨੇ ਨੌਜਵਾਨ, ਉਹਨਾਂ ਦਾ ਧੰਨਵਾਦ ਕਰਨ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਚਰਨ ਸੋਹ ਪ੍ਰਾਪਤ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਗੁਰਬਾਣੀ ਦਾ ਕੀਰਤਨ ਕਥਾ ਵਿਚਾਰਾਂ ਦਾ ਆਨੰਦ ਮਾਣ ਰਹੀ ਗੁਰੂ ਰੂਪ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ
ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਸਮੂਹ ਜਿੰਨੀਆਂ ਵੀ ਸੇਵਾ ਸੁਸਾਇਟੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਗੁਰਮਤਿ ਸਮਾਗਮ ਕਰਾਏ ਜਾ ਰਹੇ ਨੇ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਅਸੰਧ ਤੇ ਬਹੁਤ ਹੀ ਸਾਡੇ ਪੜ੍ਹੇ ਲਿਖੇ ਤਜਰਬੇਕਾਰ ਸੂਝਵਾਨ ਜਨਰਲ ਸਕੱਤਰ ਸਰਦਾਰ ਰਮਨੀਕ ਸਿੰਘ ਜੀ ਮਾਨ, ਜੁਆਇੰਟ ਸਕੱਤਰ ਸਰਦਾਰ ਮੋਹਨ ਸਿੰਘ ਜੀ ਪਾਣੀਪਤ, ਸਰਦਾਰ ਗੁਰਬਖਸ਼ ਸਿੰਘ ਜੀ ਤੇ ਆਪਣੇ ਇੰਨੇ ਦੂਰੋਂ ਚੱਲ ਕੇ ਅੱਜ ਮੁਹਾਲੀ ਸਾਹਾ ਤੋਂ ਸਰਦਾਰ ਬਿੰਨਰ ਸਿੰਘ ਜੀ, ਸਾਡੇ ਛੋਟੇ ਵੀਰ ਐਗਜ਼ੈਕਟਿਵ ਦੇ ਮੈਂਬਰ, ਇਕੱਲੇ ਐਗਜ਼ੈਕਟਿਵ ਦੇ ਨਹੀਂ ਸਾਰੀਆਂ ਸੇਵਾਵਾਂ ਨਿਭਾ ਰਹੇ ਨਾ। ਆ ਚੱਲ ਰਹੇ ਪ੍ਰੋਗਰਾਮਾਂ ਦੇ ਸਮਾਗਮਾਂ ਦੇ ਵਿੱਚ ਦਿਨ ਰਾਤ ਇੱਕ ਕੀਤਾ ਹੋਇਆ ਹੈ। ਸੋ ਅੱਜ ਦਾ ਇਹ ਜੋ ਮਹਾਨ ਗੁਰਮਤਿ ਸਮਾਗਮ ਲੜੀ ਤਹਿਤ ਚੱਲ ਰਹੇ ਸਮਾਗਮਾਂ ਦੇ ਵਿੱਚੋਂ ਇੱਕ ਹੈ, ਕਿਉਂਕਿ ਆਪ ਸੰਗਤਾਂ ਜਦੋਂ ਵੀ ਕਿਤੇ ਮਿਲਦੇ ਬਾਬਾ ਜੀ ਕੋਈ ਵੱਡੇ ਸਮਾਗਮ ਕਰਾਓ, ਕੋਈ ਵੱਡੇ ਸਮਾਗਮ ਕਰਾਓ, ਗੁਰਮਤਿ ਦਾ ਪ੍ਰਚਾਰ ਨਹੀਂ ਹੋ ਰਿਹਾ, ਗੁਰਬਾਣੀ ਦਾ ਪ੍ਰਚਾਰ ਨਹੀਂ ਹੋ ਰਿਹਾ। ਤੇ ਆਹ ਦੇਖੋ ਕਿੱਡੇ ਵੱਡੇ ਉਪਰਾਲੇ ਤੁਹਾਡੇ ਸਹਿਯੋਗ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੇ ਨੇ। ਇਹ ਤੋਂ ਪਹਿਲਾਂ ਮੈਂ ਤਾਂ ਦੇਖੇ ਨਹੀਂ, ਤੁਸੀਂ ਵੀ ਨਹੀਂ ਦੇਖੇ ਹੋਣੇ ਕਿ ਇਹ ਜੋ ਸਮਾਗਮ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰ ਕੌਰ ਦੀ ਸ਼ਹਾਦਤ ਦੇ ਸੰਬੰਧ ਵਿੱਚ ਆ ਜੋ ਦਿਨ ਚੱਲ ਰਹੇ ਨਾ, ਮੈਂ ਇਤਿਹਾਸ ਵੱਲ ਨਾ ਜਾਵਾਂ, ਮੈਂ ਇੱਕ ਕਿਉਂਕਿ ਸਾਡੇ ਸਤਿਕਾਰਯੋਗ ਵੀਰ ਸਰਦਾਰ ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲੇ ਢਾਡੀ ਜਥਾ ਇੰਟਰਨੈਸ਼ਨਲ, ਤੇ ਇਹਨਾਂ ਨੂੰ ਤਾਂ ਸਮਾਂ ਹੀ ਨਹੀਂ ਮਿਲਦਾ। ਇਹ ਤੁਹਾਡੀਆਂ ਮੰਗ ਵੀ ਸੰਗਤਾਂ ਦੀ, ਤੇ ਪਰ ਮੈਂ ਬੇਨਤੀ ਕਰਦਾ ਜਾਂ ਤਾਂ ਫਿਰ ਆਖਿਆ ਨਾ ਕਰੋ ਤੇ ਜਾਂ ਫਿਰ ਬੈਠ ਕੇ ਸੁਣਿਆ ਕਰੋ। ਹੁਣ ਜੇ ਕੋਈ ਕਸਰ ਬਾਕੀ ਰਹਿ ਗਈ ਨਾ, ਇਹ ਫਿਰ ਅਸੀਂ ਸੋਨੂੰ ਲਾਂਭਾ ਦੇਣਾ ਵੀ ਤੁਸੀਂ ਆਖੀ ਤਾਂ ਜਾਂਦੇ ਹੋ, ਤੇ ਪਰ ਸੁਣਨ ਵੇਲੇ ਹਾਜ਼ਰੀ ਭਰਨ ਵੇਲੇ ਅਖੀਰ ਤੱਕ ਹਾਜ਼ਰੀ ਭਰਨੀ ਚਾਹੀਦੀ ਹੈ, ਕਿਉਂਕਿ ਕਿੱਡੇ ਕਿੱਡੇ ਵੱਡੇ ਮਹਾਨ ਵਿਦਵਾਨ, ਮਹਾਨ ਰਾਗੀ ਢਾਡੀ ਕਬੀਸ਼ਰ ਸਾਹਿਬਾਨ ਹਾਜ਼ਰੀਆਂ ਭਰ ਕੇ ਗਏ ਨੇ ਤੇ ਇਹ ਭਰ ਰਹੇ ਨੇ। ਸੋ ਮੈਂ ਧੰਨਵਾਦ ਕਰਦਾ ਜੋ ਆਪਣੇ ਸਿਰਸਾ ਦੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਜਗਸੀਰ ਸਿੰਘ ਜੀ ਮੰਗਿਆਣਾ, ਐਗਜ਼ੈਕਟਿਵ ਮੈਂਬਰ ਸਰਦਾਰ ਪ੍ਰਕਾਸ਼ ਸਿੰਘ ਜੀ ਸਾਹੂਵਾਲਾ, ਮੈਂਬਰ ਸਾਹਿਬਾਨ ਜਿਨ੍ਹਾਂ ਨੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੌਰ ਤੇ ਵੀ ਸੇਵਾਵਾਂ ਬੜੇ ਲੰਮੇ ਸਮੇਂ ਤੋਂ ਨਿਭਾਈਆਂ। ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਤੌਰੇ ਮੈਂਬਰ ਸਾਹਿਬਾਨ ਇਹ ਆਪਣੀਆਂ ਸਾਰੀਆਂ ਸੇਵਾਵਾਂ ਸੰਗਤਾਂ ਨੂੰ ਸਮਰਪਿਤ ਕੀਤੀਆਂ। ਇਸੇ ਤਰ੍ਹਾਂ ਸਰਦਾਰ ਮਲਕ ਸਿੰਘ ਜੀ ਭਾਵਦੀਨ ਬਹੁਤ ਹੀ ਜਿਨ੍ਹਾਂ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੇ ਲਈ ਸੰਘਰਸ਼ ਕੀਤਾ, ਡਾਂਗਾਂ ਖਾਧੀਆਂ, ਜੇਲ੍ਹਾਂ 'ਚ ਗਏ। ਇਹ ਸਰਦਾਰ ਪਰਮਜੀਤ ਸਿੰਘ ਜੀ ਮਾਖਾ ਮੈਂਬਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿੰਨੀ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਪ੍ਰਧਾਨ ਸਾਹਿਬ ਭੁਪਿੰਦਰ ਸਿੰਘ ਜੀ ਅਸੰਧ, ਅਸੀਂ ਸਾਰੇ ਇੱਕ ਮੁੱਠ ਹੋ ਕੇ ਚੱਲਦੇ ਹਾਂ। ਜੋ ਕੁਝ ਕਹਿਤਾ ਇੱਕ ਨੇ ਤੇ ਦੂਜੇ ਨੇ ਨਾਲ ਸਹਿਮਤੀ ਪ੍ਰਗਟਾਈ,
ਤੇ ਨਹੀਂ ਤਾਂ ਆਪਾਂ ਦੇਨੇ ਆ ਵੀ ਇੱਕ ਨੇ ਕੋਈ ਮਤਾ ਰੱਖਤਾ, ਦੂਜਾ ਕਹਿੰਦਾ ਨਹੀਂ ਜੀ ਇਹ ਨਹੀਂ ਮੈਨੂੰ ਪ੍ਰਵਾਨ। ਇਹ ਪਰ ਅਸੀਂ ਖੁਸ਼ਕਿਸਮਤਾਂ ਵੀ ਜੋ ਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ ਦੇ ਵਿੱਚ ਆਈ ਹੈ, ਇਹਨਾਂ ਦਾ ਆਪ ਬੀਤੀ ਮੇਲ ਇਤਫਾਕ ਪ੍ਰੇਮ ਪਿਆਰ ਹੈ। ਤੇ ਆਹ ਸਮਾਗਮ ਤਾਂ ਹੀ ਹੁੰਦੇ ਆ ਨਾ, ਕੋਈ ਕਿਸੇ ਨਾਲ ਵਿਤਕਰਾ ਨਹੀਂ। ਆਪਣੇ ਸਰਸੇ ਵਾਸਤੇ ਵੀ ਖੁੱਲੇ ਦਰਵਾਜ਼ੇ ਹੈ, ਤੇ ਇਹ ਸਾਰੇ ਜਿੰਨੇ ਜ਼ਿਲ੍ਹੇ ਆ ਹਰਿਆਣੇ ਦੇ ਸਾਰਿਆਂ ਵਾਸਤੇ ਖੁੱਲੇ ਦਰਵਾਜ਼ੇ ਹੈ। ਇਹ ਇੱਕ ਦਿਨ ਦਾ ਪ੍ਰੋਗਰਾਮ ਨਹੀਂ, ਇਹ ਇੱਕ ਵਿਸ਼ੇਸ਼ ਤੌਰ ਤੇ ਸ਼ਹਾਦਤਾਂ ਦੇ ਦਿਨ ਇਹ ਵਿਸ਼ੇਸ਼ ਪ੍ਰੋਗਰਾਮ ਰੱਖੇ ਗਏ। ਇਹ ਨਿਰੰਤਰ ਧਾਰਮਿਕ ਸਮਾਗਮ ਆਪਾਂ ਚੱਲਦੇ ਰਹਿਣੇ ਹੈ ਤੇ ਚਲਾਉਂਦੇ ਰਹਿਣਾ ਹੈ। ਇਹਦੇ ਵਿੱਚ ਤੁਹਾਡੇ ਸੰਗਤਾਂ ਦੇ ਸਹਿਯੋਗ ਦੀ ਲੋੜ ਹੈ, ਕਿਉਂਕਿ ਜਦੋਂ ਤੁਸੀਂ ਸਰ ਸੰਗਤ ਦੇ ਵਿੱਚ ਆਓਗੇ, ਗੁਰੂ ਮਹਾਰਾਜ ਜੀ ਦੀਆਂ ਹਾਜ਼ਰੀਆਂ ਭਰੋਗੇ, ਤੇ ਇਹ ਫਿਰ ਗੁਰੂ ਮਹਾਰਾਜ ਖੁਸ਼ੀਆਂ ਹੀ ਖੁਸ਼ੀਆਂ ਬਖਸ਼ ਦਿੰਦੇ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਜਿੰਨੇ ਵੀ ਸਾਡੇ ਇਲਾਕੇ ਦੇ ਸੰਤ ਮਹਾਂਪੁਰਖ, ਸਾਰੇ ਹੀ ਗੁਰਦੁਆਰੇ ਸਾਹਿਬਾਨਾਂ ਦੇ ਗ੍ਰੰਥੀ ਸਾਹਿਬਾਨ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਤੇ ਇਹ ਸਾਰੇ ਸ਼ਹਿਰ ਦੀਆਂ ਸੇਵਾ ਸੁਸਾਇਟੀਆਂ, ਸਾਰੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ, ਸਮੁੱਚੀਆਂ ਜਥੇਬੰਦੀਆਂ, ਤੇ ਇੱਥੋਂ ਦੇ ਜੋ ਸੇਵਾ ਦੇ ਮਹਾਨ ਥੰਬ ਸੱਚਖੰਡ ਵਾਸੀ ਸੰਤ ਬਾਬਾ ਪ੍ਰੀਤਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਤੋਂ ਭਰੋਸਾਏ ਹੋਏ ਬਾਬਾ ਅਜੀਤ ਸਿੰਘ ਜੀ ਸੱਚਖੰਡ ਵਾਸੀ, ਇਹ ਫਿਰ ਉਹਨਾਂ ਤੋਂ ਅੱਗੇ ਬੈਠੇ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਇਹ ਬਾਬਾ ਨਰਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਕਿੰਨੀਆਂ ਇਹਨਾਂ ਦੀਆਂ ਵੱਡੀਆਂ ਸੇਵਾਵਾਂ, ਕੋਈ ਵਡਿਆਈ ਆਪਾਂ ਕਰ ਨਹੀਂ ਸਕਦੇ, ਕਿਉਂਕਿ ਹਰ ਪਾਸੇ ਇਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹੈ। ਤੇ ਆਹ ਸਮਾਗਮਾਂ ਦੇ ਵਿੱਚ ਵੀ ਇਹਨਾਂ ਦੇ ਬਹੁਤ ਵੱਡੇ ਸਹਿਯੋਗ ਹੈ, ਸਾਰੀਆਂ ਸੇਵਾਵਾਂ ਨਿਭਾ ਰਹੇ ਨਾ। ਮੈਂ ਸਮੁੱਚੇ ਤੌਰ ਤੇ ਜਿੰਨੀਆਂ ਵੀ ਤੁਸੀਂ ਸੰਗਤਾਂ ਦੂਰ ਦਰਾਡਿਓਂ ਸ਼ਹਿਰ ਦੀਆਂ ਸੰਗਤਾਂ ਪਹੁੰਚੋ, ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਉਂ ਆਇਆ ਕਹਿਣਾ, ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਿਓ, ਸਾਰੀਆਂ ਸੰਗਤਾਂ ਨੂੰ ਗੁਰਸਿੱਖੀ ਜੀਵਨ, ਨਾਮਦਾਨ ਦੀ ਦਾਤ, ਪਰਿਵਾਰਾਂ ਦੇ ਵਿੱਚ ਆਨੰਦ ਮੇਲਾ, ਖੁਸ਼ੀਆਂ, ਸੁੱਖ ਸ਼ਾਂਤੀ ਦੀ ਬਖਸ਼ਿਸ਼ ਕਰਿਓ। ਇਹ ਜੋ ਆ ਦਿਨ ਦੇਖੋ, ਪੋਹ ਮਹੀਨੇ ਦੀ ਰਾਤ, ਐਸਾ ਸੀਨ ਹੋਏਗਾ, ਮੈਂ ਇਸ ਪਾਸੇ ਨਾ ਜਾਵਾਂ, ਕਿਉਂਕਿ ਮੈਂ ਇੱਕ ਧੰਨਵਾਦ ਕਰਨ ਵਾਸਤੇ ਹੀ ਖੜਾ ਹੋਇਆ। ਮਨ ਦੇ ਵਿੱਚ ਬੜਾ ਉਤਸ਼ਾਹ ਵੀ ਇਸ ਤਰ੍ਹਾਂ ਦੇ ਸਮਾਗਮ ਹੋਣੇ, ਇਹ ਫਿਰ ਸਾਡੀ ਜੋ ਗੁਰਸਿੱਖੀ ਹੈ, ਗੁਰਮਤਿ ਹੈ, ਇਹ ਗੁਰਬਾਣੀ ਦੇ ਨਾਲ ਅਸੀਂ ਜੁੜਨਾ ਹੈ। ਇਹ ਸਰਸੰਗਤ ਦੇ ਵਿੱਚੋਂ ਸਾਨੂੰ ਬਹੁਤ ਕੁਝ ਪ੍ਰਾਪਤ ਹੋਣਾ ਹੈ। ਸੋ ਮੈਂ ਧੰਨਵਾਦ ਕਰਦਾ ਸਾਡੇ ਧਰਮ ਪ੍ਰਚਾਰ ਦੇ ਜਨਰਲ ਸਕੱਤਰ ਸਰਦਾਰ ਭਰਪੂਰ ਸਿੰਘ ਜੀ, ਜਿਨ੍ਹਾਂ ਦੀਆਂ ਬਹੁਤ ਲੰਮੇ ਸਮੇਂ ਤੋਂ ਸੇਵਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਉੱਥੇ ਵੀ ਮੈਨੇਜਰ ਤੋਂ ਲੈ ਕੇ ਸਾਰੀਆਂ ਪਦਵੀਆਂ ਤੇ ਰਹਿ ਕੇ ਸੇਵਾਵਾਂ ਨਿਭਾਈਆਂ। ਇਹ ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਘਰੋਂ ਬੁਲਾਇਆ ਗਿਆ, ਘਰੋਂ ਬੁਲਾ ਕੇ ਇਹਨਾਂ ਨੂੰ ਸੇਵਾਵਾਂ ਦਿੱਤੀਆਂ। ਇਹ ਕਹਿੰਦੇ ਸੀ ਬਾਬਾ ਜੀ ਬਹੁਤ ਸੇਵਾਵਾਂ ਨਿਭਾਈਆਂ, ਇਹ ਹੁਣ ਅਸੀਂ ਕਿਹਾ ਨਹੀਂ ਵੀ ਸਾਨੂੰ ਤਜਰਬੇਕਾਰ ਤੇ ਸੇਵਾ ਕਰਨ ਵਾਲਾ ਤੇ ਭਾਵਨਾ ਵਾਲਾ ਚਾਹੀਦਾ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਵੀਂ ਹੋਣ ਦੇ ਵਿੱਚ ਆਈ ਹੈ। ਤੇ ਕਈ ਗੁਰਮੁਖ ਪਿਆਰੇ ਕਹਿੰਦੇ ਨੇ ਕਿ ਜੀ ਪੰਜਾਬ ਚੋਂ ਲੈ ਆਂਦਾ, ਕੋਈ ਪੰਜਾਬ ਆਪਣਾ ਬੁਰਾ ਨਹੀਂ, ਉਹ ਵੀ ਆਪਣਾ ਭਾਈ ਹੈ। ਇਹਨਾਂ ਨੇ ਤਾਂ ਸੇਵਾਵਾਂ ਨਿਭਾਈਆਂ, ਆਹ ਪ੍ਰਚਾਰ ਕੀਤਾ, ਤੇ ਉਹ ਸੇਵਾਵਾਂ ਹੁਣ ਮੈਂ ਦੇਖ ਰਿਹਾ, ਤੁਸੀਂ ਵੀ ਦੇਖ ਰਹੇ ਹੋ ਵੀ ਕਿੱਥੇ ਪਾਣੀਪਤ
ਕਿੱਥੇ ਸਰਸਾ ਤੇ ਇਹ ਕਿੱਥੇ ਕੁਰਛੇਤਰ ਤੇ ਇਹ ਕਿੱਥੇ ਫਿਰ ਤਰਾਵੜੀ ਹੈ, ਇਹ ਫਿਰ ਕਿੱਥੇ ਜਗਾਦਰੀ ਹੈ। ਇੱਕ ਇੱਕ ਰਾਤ ਹੈ, ਰਾਤ ਪਾਣੀਪਤ ਤੋਂ ਆਏ ਨਾ, ਸਰਸੇ ਆ ਗਏ। ਇਹ ਸਰਸੇ ਤੋਂ ਫਿਰ ਇਹਨਾਂ ਨੇ ਹੁਣ ਤਰਾਵੜੀ ਸਾਹਿਬ ਜਾਣਾ ਹੈ। ਇਸੇ ਤਰ੍ਹਾਂ ਇਹ ਲਗਾਤਾਰ ਸੇਵਾਵਾਂ ਨਿਭਾ ਰਹੇ ਨੇ। ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਗੁਰੂ ਮਹਾਰਾਜ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਨਿਭਾਉਣ ਦਾ ਬਲ ਉਦਮ ਬਖਸ਼ਿਸ਼ ਕਰਨ। ਇੱਥੋਂ ਦੇ ਸਤਿਕਾਰਯੋਗ ਮੈਨੇਜਰ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਰਾਣਾ ਸਾਹਿਬ, ਜਿਨ੍ਹਾਂ ਨੇ ਉਹ ਕਿੰਨੇ ਲੰਬੇ ਸਮੇਂ ਤੋਂ ਲੈ ਕੇ ਸੇਵਾ ਕਰ ਰਹੇ ਨੇ। ਆਹ ਸਮਾਗਮਾਂ ਦੀ ਸਾਰੀ ਤਿਆਰੀ ਬੜੇ ਪ੍ਰੇਮ ਦੇ ਨਾਲ, ਉਤਸ਼ਾਹ ਦੇ ਨਾਲ ਸਮੁੱਚਾ ਸਟਾਫ, ਕਿਉਂਕਿ ਮੈਂ ਦੇਣਾ ਵੀ ਮੁਲਾਜ਼ਮ ਮੈਂ ਦੇਖਿਆ ਵੀ ਕਰਦੇ ਘੱਟ ਹੀ ਹੁੰਦੇ ਨਾ, ਪਰ ਮੈਂ ਇੱਥੇ ਦੇਖ ਰਿਹਾ ਵੀ ਜਿੰਨਾ ਵੀ ਸਟਾਫ ਹੈ ਸਾਰਾ ਸੇਵਾ ਨੂੰ ਸਮਰਪਿਤ ਹੈ। ਬੜੇ ਪ੍ਰੇਮ ਦੇ ਨਾਲ ਸੇਵਾਵਾਂ ਨਿਭਾਉਂਦੇ ਆ, ਕੋਈ ਮੁਲਾਜ਼ਮੀ ਤੌਰ ਤੇ ਨਹੀਂ, ਸੇਵਕ ਬਣ ਕੇ ਸੇਵਾ ਨਿਭਾਉਂਦੇ ਆ ਵੀ ਅਸੀਂ ਵੀ ਕੁਝ ਲਾਹਾ ਪ੍ਰਾਪਤ ਕਰਨਾ ਹੈ। ਸੋ ਇੱਥੋਂ ਦੇ ਹੈਡ ਗ੍ਰੰਥੀ ਸਾਹਿਬਾਨ ਦਾ, ਇੱਥੋਂ ਦੇ ਹਜੂਰੀ ਰਾਗੀ ਜਥੇ ਸਾਹਿਬਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸਮੁੱਚੇ ਮਹਾਂਪੁਰਖਾਂ ਦਾ। ਤੇ ਨਾਲ ਮੈਂ ਸਾਡੇ ਪ੍ਰਧਾਨ ਸਾਹਿਬ ਅਸੰਧ ਸਾਹਿਬ ਦਾ ਤੇ ਇਹ ਸਰਦਾਰ ਰਮਨੀਕ ਸਿੰਘ ਮਾਨ ਦਾ, ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਦੇ ਕੋਈ ਨੰਨਾ ਅੱਖਰ ਪਾਏ ਨਹੀਂ। ਕਹਿੰਦੇ ਬਾਬਾ ਜੀ ਤੁਸੀਂ ਚੱਕੀ ਤੁਰੇ ਚੱਲੋ, ਕੋਈ ਗੱਲ ਨਹੀਂ, ਇਹ ਗੁਰੂ ਦਾ ਖਜ਼ਾਨਾ ਹੈ, ਇਹ ਸੰਗਤਾਂ ਦਾ ਪੈਸਾ ਹੈ, ਇਹਨੂੰ ਆਪਾਂ ਗੁਰਮਤਿ ਪ੍ਰਚਾਰ ਪ੍ਰਸਾਰ ਤੇ ਹੀ ਲਾਉਣਾ ਹੈ। ਇਹ ਹੁਣ ਦੱਬ ਕੇ ਤੁਸੀਂ ਚੱਕੀ ਤੁਰੇ ਚੱਲੋ ਫੱਟੇ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਆ। ਸੋ ਇਸ ਕਰਕੇ ਤੁਹਾਡਾ ਵੱਧ ਤੋਂ ਵੱਧ ਸਹਿਯੋਗ ਹੋਣਾ ਚਾਹੀਦਾ ਹੈ। ਇਹ ਨਾ ਹੋਵੇ ਵੀ ਅਸੀਂ ਤਾਂ ਸਮਾਗਮ ਰੱਖ ਲਿਆ ਕਰਕੇ ਤੇ ਉੱਥੇ ਇਕੱਠ ਹੀ ਨਾ ਹੋਵੇ, ਉਹ ਗੱਲ ਨਹੀਂ ਬਣਨੀ ਭਾਈ। ਫਿਰ ਤੁਹਾਡੇ ਸਿਰ ਲਾਂਭਾ ਹੈ, ਕਿਉਂਕਿ ਅਸੀਂ ਲਾਂਭੇ ਦਿੰਦੇ ਆ ਨਾ ਵੀ ਪ੍ਰਚਾਰ ਨਹੀਂ ਹੁੰਦਾ ਜੀ। ਚਲੋ ਸਮਾਂ ਪਿਛਲਾ ਲੰਘ ਗਿਆ, ਇਹ ਹੁਣ ਤਾਂ ਭਾਈ ਆਪਣੇ ਹੱਥ ਹੈ, ਹੁਣ ਤਾਂ ਤੁਸੀਂ ਆਪ ਖੁਦ ਕਰਨਾ ਹੈ। ਸੋ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਆਹ ਸਮਾਗਮ 24 ਦਸੰਬਰ ਨੂੰ ਸਮਾਪਤ ਹੋ ਜਾਣੇ ਹੈ। ਪਵਿੱਤਰ ਪਾਵਨ ਧਰਤੀ ਪੰਜੋਖਰਾ ਸਾਹਿਬ ਦੀ ਤੇ ਉਦੋਂ ਉਪਰੰਤ ਨਵੇਂ ਆਪਾਂ ਪ੍ਰੋਗਰਾਮ ਲਿਖਣੇ ਹੈ। ਇਲਾਕੇ ਦੇ ਵਿੱਚ ਅੰਮ੍ਰਿਤ ਦੀ ਲਹਿਰ ਚਲਾਵਾਂਗੇ। ਨਾਲ ਬੱਚਿਆਂ ਨੂੰ ਜੋ ਅੱਜ ਸਾਡੀ ਖੇਡ ਨੂੰ ਮਾਨਤਾ ਮਿਲੀ ਹੈ, ਗੱਤਕੇ ਨੂੰ ਬਹੁਤ ਉੱਚੇ ਪੱਧਰ ਤੇ ਅਸੀਂ ਲਿਜਾਵਾਂਗੇ। ਅਸੀਂ ਵੱਡੇ ਗੱਤਕਾ ਮਾਸਟਰ ਟ੍ਰੇਨਡ ਉਹਨਾਂ ਨੂੰ ਭਰਤੀ ਵੀ ਕਰ ਰਹੇ ਹਾਂ ਤੇ ਘਰੇ ਵੀ ਨਾ। ਇਹ ਨਾਲ ਦੀ ਨਾਲ ਕਲਾਸਾਂ ਵੀ ਚੱਲ ਰਹੀਆਂ ਜੋ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ। ਭਾਈ ਬਲਤੇਜ ਸਿੰਘ ਜੀ, ਉਹਨਾਂ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੇਵਾ ਦਿੱਤੀ ਹੈ। ਸੋ ਇਸੇ ਤਰ੍ਹਾਂ ਭਾਈ ਤਗੜੇ ਹੋ ਕੇ ਆਪਣੀਆਂ ਜਥੇਬੰਦੀਆਂ ਬਣਾਓ, ਤਿਆਰ ਪ੍ਰਤਿਆਰ ਹੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਤੇ ਆਪ ਸੰਗਤਾਂ ਨੂੰ ਪਤਾ ਹੈ ਇਹ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ ਮਤਵਾਲਾ ਗੁਰਦੁਆਰਾ ਨਿਰਮਲਸਰ ਸਾਹਿਬ, ਜੋ ਉਹਨਾਂ ਦੀ ਪਵਿੱਤਰ ਯਾਰ 17 ਜਨਵਰੀ ਨੂੰ ਬਰਸੀ ਵੀ ਆ ਰਹੀ ਹੈ, ਤੇ ਉਹ ਬਰਸੀ ਤੇ ਵੀ ਵੱਡੇ ਸਮਾਗਮ ਹੋਣੇ ਨਾ। ਇਹ ਨਾਲ ਖੰਡੇ ਵਾਟੇ ਦਾ ਅੰਮ੍ਰਿਤ ਤਿਆਰ ਹੋਣਾ ਹਰ ਸਾਲ ਦੀ ਤਰ੍ਹਾਂ। ਇਹ ਤੁਸੀਂ ਅੱਜ ਤੋਂ ਹੀ ਨਾਂ ਲਿਖਾਉਣੇ ਸ਼ੁਰੂ ਕਰ ਦਿਓ ਮੈਨੇਜਰ ਸਾਹਿਬ ਕੋਲੇ। ਵੱਡੀਆਂ ਲਿਸਟਾਂ ਬਣਨ ਇਹ ਕਿੰਨੇ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਭਾਈ ਸਾਡੇ ਸਰਥੇ ਸਮਾਗਮ ਹੋਇਆ ਸੀ, ਇਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ ਸਮਾਗਮ ਹੋਏ ਸਨ। ਇਹ ਉੱਥੇ ਫਿਰ ਸਮਾਗਮਾਂ ਤੋਂ ਇਤਿਹਾਸ ਸਰਵਣ ਕਰਕੇ ਗੁਰੂ ਨਾਲ ਕਿੰਨੇ ਪ੍ਰਾਣੀ ਜੁੜੇ, ਆ ਕਿੰਨਾ ਆਨੰਦ ਮਾਣ ਰਹੇ ਸੀ। ਕਿੰਨੇ ਸੋਹਣੇ ਰਾਗੀ ਭਾਈ ਜਗਜੀਤ ਸਿੰਘ ਜੀ ਪਪੀਹਾ ਸਾਹਿਬ, ਦੇਖੋ ਪਰਮੇਸ਼ਰ ਦੇ ਨਾਲ ਹੀ ਸਾਰਿਆਂ ਨੂੰ ਜੋੜਤਾ, ਗੁਰਬਾਣੀ ਦੇ ਨਾਲ ਹੀ। ਕਿਸੇ ਨੂੰ ਪਤਾ ਨਹੀਂ ਸੀ ਕਿੱਥੇ ਬੈਠੇ ਆ, ਇੰਨਾ ਆਨੰਦ। ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਸਰਦਾਰ ਅਵਤਾਰ ਸਿੰਘ ਜੀ ਤਾਰੀ ਸਾਹਿਬ, ਜੋ ਅੰਮ੍ਰਿਤਸਰ ਸਾਹਿਬ ਤੋਂ, ਉਹ ਵੀ ਸੇਵਾਵਾਂ ਨਿਭਾ ਰਹੇ ਨਾ। ਤੇ ਹੋਰ ਬਹੁਤ ਸਾਰੇ ਜਥੇ ਪਹਿਲਾਂ ਵੀ ਬੋਲ ਕੇ ਗਏ, ਕਥਾਵਾਚਕ ਗਿਆਨੀ, ਉਹਨਾਂ ਨੇ ਕਥਾ ਸਰਵਣ ਕਰਵਾਈਆਂ। ਤੇ ਨਾਲ ਹੀ ਮੈਂ ਬਹੁਤ ਧੰਨਵਾਦ ਕਰਦਾ
ਸਮੁੱਚੇ ਸੇਵਾਦਾਰਾਂ ਦਾ, ਸਾਰੇ ਸਟਾਫ ਦਾ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹ ਤੁਸੀਂ ਵੀ ਭਾਈ ਸਾਡੀ ਅਰਦਾਸ ਕਰਿਓ ਵੀ ਸਤਿਗੁਰੂ ਮਹਾਰਾਜ ਇਸ ਕਮੇਟੀ ਨੂੰ, ਇਹਨਾਂ ਸੇਵਾਦਾਰਾਂ ਨੂੰ, ਅਹੁਦੇਦਾਰਾਂ ਨੂੰ ਤੁਸੀਂ ਸਮਤ ਬਖਸ਼ ਕੇ ਰੱਖਿਓ। ਇਸੇ ਤਰ੍ਹਾਂ ਇੱਕ ਰਹਿ ਕੇ ਤੇ ਇਹ ਜੋ ਸਿੱਖੀ ਦੀ ਸੇਵਾ ਹੈ ਤੇ ਇਹ ਤਗੜੇ ਹੋ ਕੇ ਸੇਵਾਵਾਂ ਨਿਭਾ ਸਕਣ, ਇਹ ਤੁਸੀਂ ਅਰਦਾਸ ਕਰਨੀ ਹੈ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਸੋ ਮੈਂ ਬਹੁਤ ਧੰਨਵਾਦ ਕਰਦਾ ਬਾਬਾ ਗੁਰਪਾਲ ਸਿੰਘ ਜੀ ਚੋਰਮਾਰ ਵਾਲੇ ਬੈਠੇ ਨਾ, ਕਿੱਡੀ ਵੱਡੀ ਲੰਮੀ ਹਾਜ਼ਰੀ ਲਵਾਈ ਹੈ, ਤੜਕੇ 3 ਵਜੇ ਉੱਠਦੇ ਆ। ਇਹ ਦੇਖੋ ਬਾਬਾ ਪ੍ਰੀਤਮ ਸਿੰਘ ਜੀ ਮਲੜੀ ਵਾਲੇ, ਸੰਤ ਬਾਬਾ ਪੂਰਨਦਾਸ ਜੀ ਅਲੀਕਿਆਂ ਵਾਲੇ, ਸੰਤ ਬਾਬਾ ਸਿਵਾਨੰਦ ਜੀ ਕਿਉਲ ਵਾਲੇ, ਬਾਬਾ ਜੀਰ ਸਿੰਘ ਜੀ ਰੁੱਗੂਆਣਾ, ਰਾਗੀ ਭਾਈ ਅੰਮ੍ਰਿਤਪਾਲ ਸਿੰਘ ਜੀ ਆਪਣੇ ਇਲਾਕੇ ਦੇ ਮੇਨ ਰਾਗੀ ਨੇ, ਤੇ ਇਹ ਰਾਗੀ ਭਾਈ ਅਵਤਾਰ ਸਿੰਘ ਜੀ ਮੰਡੀ ਕਾਲਾਂ ਵਾਲੀ, ਉਹ ਵੀ ਹਾਜ਼ਰੀਆਂ ਭਰ ਰਹੇ ਨੇ। ਸੋ ਮੈਂ ਜ਼ਿਆਦਾ ਸਮਾਂ ਲੈ ਗਿਆ, ਮੈਂ ਸਰਦਾਰ ਗੁਰਪ੍ਰੀਤ ਸਿੰਘ ਲਾਂਡਰਾ ਵਾਲਿਆਂ ਤੋਂ ਵੀ ਮਾਫੀ ਚਾਹੁੰਦਾ। ਮੇਰਾ ਤਾਂ ਸੀ ਨਾ ਇਹ ਲਾਸਟ ਤੇ ਧੰਨਵਾਦ ਕਰ ਦਾਂਗੇ, ਬੜਾ ਆਨੰਦ ਆ ਰਿਹਾ ਸੀ, ਪਰ ਸਾਡੇ ਸਕੱਤਰ ਸਾਹਿਬ ਨੇ ਹੁਕਮ ਕਰਤਾ ਵੀ ਬਾਬਾ ਜੀ ਤੁਸੀਂ ਇੱਕ ਵਾਰੀ ਧੰਨਵਾਦ ਕਰ ਦਿਓ। ਮੈਂ ਆਖਿਆ ਸਾਰੀਆਂ ਸੰਗਤਾਂ ਜੁੜੀਆਂ ਬੈਠੀਆਂ ਤੇ ਆਹ ਸੰਗਤਾਂ ਆਨੰਦ ਮਾਣੀ ਜਾਣ। ਸੋ ਬਹੁਤ ਬਹੁਤ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਮੈਂ, ਤੁਸੀਂ ਸਹਿਯੋਗ ਬਖਸ਼ਦੇ ਰਹਿਣਾ ਹੈ। ਤੇ ਬਾਬਾ ਜਗਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਦੇ ਨਾਲ ਸੇਵਾ ਸਿਮਰਨ ਦੀ ਬਖਸ਼ਿਸ਼ ਕਰਦੇ ਰਹਿਣ। ਇਹੀ ਅਰਦਾਸ ਬੇਨਤੀਆਂ ਤੇ ਬਿੰਦਰ ਸਿੰਘ ਜੀ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਬੜੇ ਗੁਰਮੁਖ ਨੇ, ਤੇ ਉਹ ਦੇਖੋ ਨਾਲ ਦੀ ਨਾਲ ਇੱਥੇ ਵੀਡੀਓ ਕੈਮਰੇ ਸੰਭਾਲ ਲੈ ਨਾ ਆ ਕੇ ਉਹਨਾਂ ਨੇ। ਇਹ ਸਰਦਾਰ ਬਰਿੰਦਰ ਸਿੰਘ ਜੀ ਘੁਮਾਣ, ਜਿਹੜੇ ITR ਸਾਰਾ ਜਿਹੜਾ ਹੈ ਨਾ ਮੀਡੀਆ ਦਾ, ਉਹ ਕਿੱਥੇ ਦੇਸ਼ਾਂ ਵਿਦੇਸ਼ਾਂ ਤੱਕ ਇਹਨਾਂ ਨੇ ਸਾਰਾ ਪਹੁੰਚਾਤਾ। ਇਹਨਾਂ ਨੇ ਵੀ ਦਿਨ ਰਾਤ ਇੱਕ ਕਰ ਰੱਖਿਆ ਇਸ ਕਾਮ ਸੇਵਾ, ਕਿੱਡੀ ਵੱਡੀ ਗੱਲ ਹੈ। ਇਹ ਨਹੀਂ ਦੇਖੋ ਭਾਈ, ਅਗਲਾ ਕਹਿੰਦਾ ਸਰਸੇ ਪ੍ਰੋਗਰਾਮ ਹੈ ਉੱਥੇ ਜਾਵਾਂਗੇ, ਉੱਥੇ ਦੱਸੋ, ਅਰੇ ਪ੍ਰੇਮ ਦੀ ਗੱਲ ਹੈ। ਮੈਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ, ਇੱਥੋਂ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਕੋਟਾਨ ਕੋਟ ਧੰਨਵਾਦ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ ਮਹਾਨ ਅਪਾਰ ਬਖਸ਼ਿਸ਼ ਦੇ ਨਾਲ, ਜਿਨ੍ਹਾਂ ਦੀ ਛਤਰ ਛਾਇਆ ਹੇਠ ਆ ਮਹਾਨ ਗੁਰਮਤਿ ਸਮਾਗਮ ਹੋਏ ਨਾ। ਇਹ ਸਤਿਗੁਰਾਂ ਨੇ ਸਮਾਗਮ ਸਫਲ ਕੀਤੇ, ਮਿਹਰ ਕੀਤੀ ਹੈ, ਕਿਰਪਾ ਕੀਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਸਰਦਾਰ ਗੁਰਪ੍ਰੀਤ ਸਿੰਘ ਜੀ ਮੈਂ ਮਾਫੀ ਚਾਹੁੰਦਾ, ਮੈਂ ਤੁਹਾਡਾ ਅੱਜ ਮੈਂ ਸਾਰਾ ਪ੍ਰੋਗਰਾਮ ਸੁਣ ਕੇ ਜਾਣਾ ਹੈ। ਵਾਹਿਗੁਰੂ, ਮੈਂ ਚਾਹੁੰਦਾ ਨਹੀਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਦੇਖੋ ਬਾਬਾ ਜੀ ਨੇ ਜੋ ਗੱਲਾਂ ਕਹੀਆਂ ਨੇ, ਉਹ ਇਹਨਾਂ ਨੇ ਧੁਰੋਂ ਅੰਦਰੋਂ ਦਿਲ ਦੀ ਡੂੰਘਾਈ ਚੋਂ ਕਹੀਆਂ ਨੇ, ਬਿਲਕੁਲ ਐਵੇਂ ਹੀ ਹੋਈਆਂ ਨੇ ਸਾਰੀਆਂ। ਜੋ ਇਹਨਾਂ ਦੇ ਯਤਨ ਹੋਏ ਜਾਂ ਦਾਸ ਵਰਗਿਆਂ ਨੂੰ ਤੁਹਾਡੇ ਰੂਬਰੂ ਕੀਤਾ, ਵਾਕਈ ਜੋ ਗੱਲਾਂ ਕੀਤੀਆਂ ਨੇ ਇਹਨਾਂ ਨੇ ਬਿਲਕੁਲ, ਭਾਵੇਂ ਆਪਾਂ ਨੂੰ ਭਗਤੀ ਤੌਰ ਤੇ ਕੋਈ ਗੁੱਸਾ ਵੀ ਨਾ ਕਰਿਓ ਕਿ ਜਿਵੇਂ ਬਾਬਾ ਜੀ ਨੇ ਆਖਿਆ ਵੀ ਜੇ ਅਸੀਂ ਭਾਈ ਇੱਦਾਂ ਉਦਮ ਕਰਾਂਗੇ ਤਾਂ ਤੁਸੀਂ ਸੁਣਨ ਆਉਣਾ, ਇਹ ਵੀ ਗੱਲ ਠੀਕ ਹੈ ਇਹਨਾਂ ਦੀ। ਤੇ ਹੋਰ ਵੀ ਆਪਾਂ ਇਹਨਾਂ ਤੋਂ ਅੱਗੇ ਇਹੋ ਜਿਹੇ ਪ੍ਰੋਗਰਾਮ ਲੈਣੇ ਨੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਥੋੜ੍ਹਾ ਥੋੜ੍ਹਾ ਅੱਗੇ ਅੱਗੇ ਹੋ ਜਾਓ, ਹੁਣ ਨਾਲ ਨਾਲ ਹੋ ਜਾਓ, ਤਾਂ ਕਿ ਕਿਉਂਕਿ ਜਿਹੜਾ ਵਕਤਾ ਹੁੰਦਾ ਨਾ ਉਹ ਸਰੋਤਿਆਂ ਨੂੰ ਦੇਖ ਕੇ ਉਧੜਦਾ। ਜਦੋਂ ਸਰੋਤੇ ਅੱਗੇ ਬੈਠੇ ਹੋਣ, ਨੇੜੇ ਨੇੜੇ ਹੋ ਜਾਓ ਹੁਣ ਸਾਰੇ, ਕੋਈ ਗੱਲ ਨਹੀਂ। ਆਪਾਂ ਭਾਈ ਸਾਹਿਬ ਹੋਰਾਂ ਤੋਂ ਜਿੰਨਾ ਚਿਰ ਇਹਨਾਂ ਨੇ ਲਾਉਣਾ, ਜਦ ਤੁਸੀਂ ਬੈਠੇ ਰਹੋਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁਣ ਵੀਰ ਰਸ ਸੁਣੋ ਜਾਂਦੇ ਹੋਏ। ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਆਪਾਂ ਹੋਰ ਕਥਾ ਕਹਾਣੀਆਂ ਸਾਖੀਆਂ ਸੁਣਨੀਆਂ, ਹੁਣ ਵੀਰ ਰਸ ਸੁਣ ਕੇ ਆਪਾਂ ਸਾਰੇ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਭਾਜੀ ਗੇਂਦ ਵਧਾ ਦਿਓ। ਵਾਹਿਗੁਰੂ ਜੀ ਵਾਹਿਗੁਰੂ ਜੀ ਆਓ ਜੀ। ਵਾਹਿਗੁਰੂ ਜੀ ਵਾਹਿਗੁਰੂ ਜੀ ਹਮ ਬਹੁਤ ਆ ਰਹੀ ਭਾਜੀ। ਵਾਹਿਗੁਰੂ ਜੀ ਯਾਦਗਾਰ ਦੇ ਲੱਗਦੇ ਮੇਲੇ ਮੌਤ ਨਾਲ ਜੋ ਹੱਸੇ ਖੇਲੇ ਯਾਦਗਾਰ ਦੇ ਲੱਗਦੇ ਮੇਲੇ ਮੌਤ ਨਾਲ ਜੋ ਹੱਸੇ ਖੇਲੇ ਯਾਦਗਾਰ ਦੇ ਲੱਗਦੇ ਮੇਲੇ ਮੌਤ ਨਾਲ ਜੋ ਹੱਸੇ ਖੇਲੇ ਯਾਦਗਾਰ ਦੇ ਲੱਗਦੇ ਮੇਲੇ ਮੌਤ ਨਾਲ ਜੋ ਹੱਸੇ ਖੇਲੇ ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਏ ਮੌਤੋਂ ਬਾਅਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਯਾਦਗਾਰ ਦੇ ਲੱਗਦੇ ਮੇਲੇ ਦੇਸ਼ ਕੌਮ ਦੇ ਲੇਖੇ ਜਿਹੜੇ ਆਪਣੀ ਜ਼ਿੰਦਗੀ ਲਾ ਜਾਂਦੇ ਤੇ ਬੂਟੇ ਦੀ ਜੜ ਦੇ ਵਿੱਚ ਖੂਨ ਜਿਗਰ ਦਾ ਪਾ ਜਾਂਦੇ ਦੇਸ਼ ਕੌਮ ਦੇ ਲੇਖੇ ਜਿਹੜੇ ਆਪਣੀ ਜ਼ਿੰਦਗੀ ਲਾ ਜਾਂਦੇ ਤੇ ਬੂਟੇ ਦੀ ਜੜ ਦੇ ਵਿੱਚ ਖੂਨ ਜਿਗਰ ਦਾ ਪਾ ਜਾਂਦੇ ਮਹਿਕਾਂ ਵੰਡਦੀ ਹੀ ਫੁੱਲਵਾੜੀ ਰਹੂ ਆਬਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਯਾਦਗਾਰ ਦੇ ਲੱਗਦੇ ਮੇਲੇ ਦੀ ਖਾਤਰ ਲੜਦੇ ਲੜਦੇ ਹੋ ਜਾਂਦੇ ਕੁਰਬਾਨ ਕਦੇ ਪੁਰਜਾ ਕੱਟ ਮਰ ਜਾਂਦੇ ਛੱਡਦੇ ਨਹੀਂ ਮੈਦਾਨ ਕਦੇ ਅਣਖ ਦੀ ਖਾਤਰ ਲੜਦੇ ਲੜਦੇ ਹੋ ਜਾਂਦੇ ਕੁਰਬਾਨ ਕਦੇ ਪੁਰਜਾ ਕੱਟ ਮਰ ਜਾਂਦੇ ਛੱਡਦੇ ਨਹੀਂ ਮੈਦਾਨ ਕਦੇ ਨਿੱਕੀਆਂ ਯਾਦਾਂ ਅਮਰ ਨਿਸ਼ਾਨੀ ਨਿੱਕੀਆਂ ਯਾਦਾਂ ਅਮਰ ਨਿਸ਼ਾਨੀ ਹੈ ਜਾਇਦਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਉਹ ਯਾਦਗਾਰ ਦੇ ਲੱਗਦੇ ਮੇਲੇ ਹੱਸਦੇ ਹੱਸਦੇ ਸਹੇ ਤਸੀਹੇ ਨਾ ਡੋਲੇ ਨਾ ਚਰਕੇ ਨੇ
ਨੀ ਜਿਰੰਬੀਆਂ ਚਰਖੜੀਆਂ ਨੇ ਸਿਦਕ ਸਿੱਖਾਂ ਦੇ ਪਰਖੇ ਨੇ ਹੱਸਦੇ ਹੱਸਦੇ ਸਹੇ ਤਸੀਹੇ ਨਾ ਡੋਲੇ ਨਾ ਚਰਖੇ ਨੇ ਨੀ ਜਿਰੰਬੀਆਂ ਚਰਖੜੀਆਂ ਨੇ ਸਿਦਕ ਸਿੱਖਾਂ ਦੇ ਪਰਖੇ ਨੇ ਹੋ ਨਿੱਕੀਆਂ ਜਾਦਾ ਅਮਰ ਨਿਸ਼ਾਨੀ ਨਿੱਕੀਆਂ ਜਾਦਾ ਅਮਰ ਨਿਸ਼ਾਨੀ ਹੈ ਜਾਇਦਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਯਾਦਗਾਰ ਦੇ ਲੱਗਦੇ ਮੇਲੇ ਕੁਠਾਰੀ ਦੇ ਵਿੱਚ ਜਿਹੜੇ ਸੋਨੇ ਵਾਂਗੂ ਟਲਦੇ ਨੇ ਆਖੇ ਬਿਲਾ ਸੱਥ ਪਰੇ ਵਿੱਚ ਕਿਸੇ ਉਹਨਾਂ ਦੇ ਚੱਲਦੇ ਨੇ ਸਿੱਖ ਕੁਠਾਰੀ ਦੇ ਵਿੱਚ ਜਿਹੜੇ ਸੋਨੇ ਵਾਂਗੂ ਟਲਦੇ ਨੇ ਆਖੇ ਬਿਲਾ ਸੱਥ ਪਰੇ ਵਿੱਚ ਕਿਸੇ ਉਹਨਾਂ ਦੇ ਚੱਲਦੇ ਨੇ ਹਾਮੀ ਭਰਤੀ ਲਾਂਡਾਂ ਵਾਲਿਆ ਹਾਮੀ ਭਰਤੀ ਲਾਂਡਾਂ ਵਾਲਿਆ ਬੜੀ ਸਮਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਯਾਦਗਾਰ ਦੇ ਹੋ ਲੱਗਦੇ ਮੇਲੇ शहादत के कतराए खूं में शिपा इमा होता जुल्म जिसमें डूबे जे वहीं सलाबे तुफा होता शहीदों की कत्लगाह से क्या बेहतर है काबा शहीदों की खाक पे तो खुदा भी कुर्बान होता सजना जो कुछ तेरे मस्तक च नहीं भी लिखिया शहीदां दे उत्ते परमेश्वर दी एडी कृपा ਉਹ ਪਰਮੇਸ਼ਰ ਤੋਂ ਲੈ ਕੇ ਦੇ ਦਿੰਦੇ ਕਿਉਂਕਿ ਸ਼ਹੀਦਾਂ ਦੀ ਬਸਤੀ ਇਹ ਬਣਦੀ ਨਾ ਸਸਤੀ ਇਹ ਬਣਦੀ ਹੈ ਤਾਈਓ ਮਿਟਾਈਏ ਜੇ ਹਸਤੀ ਉਸ ਹਸਤੀ ਨੂੰ ਮਿਲਦਾ ਹੈ ਰੁਤਬਾ ਨਿਰਾਲਾ ਤੇ ਰੁਤਬੇ ਦੇ ਅੰਦਰ ਹੈ ਗੈਰਤ ਦੀ ਮਾਲਾ ਇਹ ਮਾਲਾ ਦੇ ਮਣਕੇ ਨਾ ਹੁੰਦੇ ਬਾਜ਼ਾਰੀ ਖਰੀਦੇਗਾ ਉਹੀ ਜੋ ਸੱਚਾ ਵਪਾਰੀ ਉਹੀ ਜੋ ਸੌਦਾ ਕਰਦਾ ਇਹ ਸੱਚਾ ਖਰੀਦੇਗਾ ਉਹੀ ਜੋ ਜੋਰੀ ਦਾ ਬੱਚਾ ਬੱਚਾ ਜੋ ਬਚਨਾ ਦਾ ਪੂਰਾ ਪ੍ਰੇਮੀ ਮਤੀ ਦਾਸ ਵਾਂਗੂ ਸੁਭਾ ਮਰਦ ਨੇਮੀ ਨਿਮਾਣਾ ਤੇ ਪ੍ਰੀਤਮ ਦਾ ਪਿਆਰਾ ਚੱਲੇ ਧਰਮ ਲਈ ਜੋ ਸੀਸ ਉਤੇ ਆਰਾ ਚੱਲੇ ਤੇ ਮੁਖੋਂ ਅਲਾਏ ਵਾਹਿਗੁਰੂ ਅਲਾਏ ਸੁਰੀਲੀ ਸੁਤੰਤਰ ਜਈ ਸੁਰ ਤੋਂ ਹੋਣਾ ਹੈ ਉਹੀ ਲਿਖਿਆ ਜੋ ਤੁਰ ਵਾਹ ਇਹ ਤੁਰਕੀ ਬਾਣੀ ਸਿੰਘਾਂ ਲਈ ਸਾਬਰ ਇਹ ਬੰਦ ਕਟਾਉਣੋਂ ਵੀ ਹੁੰਦੇ ਨਾ ਨਾਬਰ ਤੇ ਨਾਬਰ ਨਾ ਹੁੰਦੇ ਇਹ ਗੁਰੂ ਦੇ ਪਿਆਰੇ ਤੇ ਜਿਉਂਦਿਆਂ ਦੇ ਭਾਵੇਂ ਕੋਈ ਖੋਪਰੇ ਉਤਾਰੇ ਸੰਗਤ ਜੀ ਸ਼ਹੀਦਾਂ ਦਾ ਰੁਤਬਾ ਬਹੁਤ ਵੱਡਾ ਹੈ ਇਹਦੇ ਵਾਸਤੇ ਆਪਣਾ ਆਪ ਮਕਾਉਣਾ ਪੈਂਦਾ ਵਾਹ ਆਪਣਾ ਆਪ ਮਟਾਉਣਾ ਪੈਂਦਾ ਜੋ ਕੰਢਿਆਂ ਉੱਤੇ ਹੱਸਦੇ ਨੇ ਉਹ ਗੁਲਾਬ ਹੁੰਦੇ ਨੇ ਉਹ ਕੌਮ ਦੇ ਮੁਖੜੇ ਤੇ ਵੱਖਰਾ ਸ਼ਬਾਬ ਹੁੰਦੇ ਨੇ ਪੂਜਦਾ ਹੈ ਤਾਈਓ ਜ਼ਮਾਨਾ ਸ਼ਹੀਦਾਂ ਕਿਉਂ ਜੀ ਇਹਨਾਂ ਦੇ ਲਹੂ ਵਿੱਚੋਂ ਪੈਦਾ ਇਨਕਲਾਬ ਹੁੰਦੇ ਨੇ ਜਿਨ੍ਹਾਂ ਦੀ ਯਾਦ ਦੇ ਅੰਦਰ ਜੁੜ ਕੇ ਬੈਠੇ ਹੋ ਉਹਨਾਂ ਨੇ ਵੱਡੇ ਸਾਕੇ ਕਰਕੇ ਵਿਖਾਏ ਵਾਹਿਗੁਰੂ ਜਿਨ੍ਹਾਂ ਦੀਆਂ ਉਮਰਾਂ ਨਿੱਕੀਆਂ ਪਰ ਨਿੱਕੀ ਉਮਰੇ ਪਾ ਕੇ ਉਹ ਖਿਤਾਬ ਬਾਬਿਆਂ ਦਾ ਉਮਰਾਂ ਨਿੱਕੀਆਂ ਤੇ ਉਹਨਾਂ ਦੇ ਜਜ਼ਬੇ ਹੌਸਲੇ ਬਹੁਤ ਵੱਡੇ ਸੰਗਤ ਜੀ ਆਓ ਸਿਰਸੇ ਦੀ ਪਵਿੱਤਰ ਧਰਤੀ ਤੇ ਸਤਿਗੁਰਾਂ ਦੀ ਗੋਦ ਚ ਸਜੇ ਮੇਰੇ ਤੋਂ ਪਹਿਲਾਂ ਪੰਥ ਦੇ ਮਹਾਨ ਕੀਰਤਨੀ ਜਥ ਕਥਾਵਾਚਕ ਤੇ ਹੋਰ ਪੰਥ ਦੀਆਂ ਮਹਾਨ ਸ਼ਖਸੀਅਤਾਂ ਬੜੀਆਂ ਪਿਆਰੀਆਂ ਰੂਹਾਂ ਹਾਜ਼ਰੀ ਦੇ ਕੇ ਗਈਆਂ ਸਾਡੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਪੰਥ ਦੀ ਮਹਾਨ ਸ਼ਖਸੀਅਤ ਪੰਥ ਦੀ ਮਹਾਨ ਹਸਤੀ ਰੰਗ ਰਤੜੀ ਰੂਹ ਪਿਆਰੇ ਬਾਬਾ
ਬਾਬਾ ਗੁਰਮੀਤ ਸਿੰਘ ਜੀ ਤਰਲੋਕੇ ਵਾਲੇ, ਵਾਹਿਗੁਰੂ ਜਿਨ੍ਹਾਂ ਦੀਆਂ ਵੱਡੀਆਂ ਕਮਾਈਆਂ ਨੇ, ਉਹਨਾਂ ਨੇ ਵੱਡੀਆਂ ਹਾਜ਼ਰੀਆਂ ਕਿਤੇ ਕੈਥਲ ਦੀ ਧਰਤੀ ਤੇ ਦਿੱਤੀਆਂ ਤੇ ਅੱਜ ਸਿਰਸੇ ਦੀ ਧਰਤੀ ਤੇ ਵੱਡੀਆਂ ਹਾਜ਼ਰੀਆਂ ਦੇ ਰਹੇ ਆ ਉਹਨਾਂ ਦੇ ਨਾਲ ਜਿਨ੍ਹਾਂ ਦਾ ਹੱਥ ਕਾਰ ਵੱਲ ਤੇ ਦਿਲ ਯਾਰ ਵੱਲ। ਜੇ ਮਿੱਟੀ ਨੂੰ ਹੱਥ ਪਾਇਆ ਤੇ ਮਿੱਟੀ ਨੂੰ ਵੀ ਸੋਨਾ ਬਣਾ ਦਿੱਤਾ। ਸੰਗਤ ਜੀ, ਉਹ ਖੱਦਰ ਦਾ ਸਾਦਾ ਲਿਬਾਸ ਜਿਹੜੇ ਦਿਨੇ ਰਾਤ ਸੰਗਤਾਂ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ, ਮੇਰੇ ਸਤਿਗੁਰਾਂ ਦੇ ਦਰ ਦੀਆਂ ਸੇਵਾਵਾਂ, ਆਲੀਸ਼ਾਨ ਇਮਾਰਤਾਂ ਪਾਈ ਜੋੜ ਕੇ ਸੇਵਾ ਕਰਦੇ ਆ। ਇਹ ਵੱਡੀਆਂ ਇਮਾਰਤਾਂ ਬਣਾਉਂਦੇ ਆ ਕਾਰ ਸੇਵਾ ਵਾਲੇ ਮਹਾਂਪੁਰਖ ਵਿੱਚ ਦੁਨੀਆ ਸੇਵ ਕਮਾਈਏ ਧੰਦਰ ਕਹਿ ਬੈਸਣ ਪਾਈਏ। ਬਹੁਤ ਵੱਡੀਆਂ ਕਮਾਈਆਂ ਨੇ ਉਹਨਾਂ ਦੀ, ਉਹ ਵੀ ਬੜੇ ਪਿਆਰ ਸਤਿਕਾਰ ਦੇ ਨਾਲ ਜੁੜ ਕੇ ਬੈਠੇ ਨੇ। ਇਸੇ ਤਰ੍ਹਾਂ ਸੰਤ ਬਾਬਾ ਗੁਰਪਾਲ ਸਿੰਘ ਜੀ ਚੌਰ ਮਾਰਵਾੜ ਵਾਲੇ, ਉਹ ਵੀ ਵੱਡੀਆਂ ਹਾਜ਼ਰੀਆਂ, ਬੇਅੰਤ ਖਜ਼ਾਨੇ ਢਾਡੀ ਜਥੇਲੀ ਉਹਨਾਂ ਵੱਲੋਂ ਭੇਜੇ ਗਏ ਆ। ਮਹਾਰਾਜ ਜੀ ਕਿਰਪਾ ਕਰੇ। ਇਸੇ ਤਰ੍ਹਾਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਵੇਖੋ ਹਰਿਆਣੇ ਦੇ ਵਿੱਚ ਵੱਡੇ ਕਾਰਜ, ਵੱਡੇ ਉਪਰਾਲੇ, ਨੌਜਵਾਨੀ ਨੂੰ, ਬੱਚਿਆਂ ਨੂੰ ਅੱਜ ਦੇ ਦਿਨਾਂ ਦਾ ਕ੍ਰਿਸਮਸ ਨੂੰ ਦੁਨੀਆ ਜਾਣਦੀ ਹੈ ਸੰਗਤ ਜੀ। ਪਰ ਜਿਨ੍ਹਾਂ ਨੇ ਇਸ ਦੇਸ਼ ਲਈ ਆਪਣੀ ਜਾਨ ਦੀਆਂ ਬਾਜ਼ੀਆਂ ਲਗਾਈਆਂ, ਉਹਨਾਂ ਦੇ ਦਿਹਾੜੇ ਸਾਨੂੰ ਚੜ੍ਹਦੀ ਕਲਾ 'ਚ ਸ਼ਰਧਾ ਭਾਵਨਾ ਦੇ ਨਾਲ ਮਨਾਉਣੇ ਚਾਹੀਦੇ। ਤੇ ਉਹ ਵੱਡੇ ਉਪਰਾਲੇ ਪਹਿਲੀ ਵਾਰੀ ਹਰਿਆਣੇ ਦੇ ਵਿੱਚ ਸਫਰੇ ਸ਼ਹਾਦਤ ਸਮਾਗਮ ਲਿਖੇ ਗਏ ਆ। ਵਧਾਈ ਦੀ ਪਾਤਰ ਹੈ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ, ਜਿਨ੍ਹਾਂ ਨੇ ਇਹ ਵੱਡੇ ਉਪਰਾਲੇ ਕੀਤੇ ਨੇ। ਤੇ ਇੱਕ ਕ੍ਰੈਡਿਟ ਜਾਂਦਾ ਹੈ ਸਾਡੇ ਭਰਾ ਸਤਿਕਾਰਯੋਗ ਵੀਰ ਬਿਨਰ ਸਿੰਘ ਹੋਰਾਂ ਨੂੰ, ਜਿਨ੍ਹਾਂ ਨੇ ਇਹ ਵੱਡੇ ਕਾਰਜ ਕਰਕੇ ਅੱਜ ਇੱਕ ਨਵੀਂ ਲੀ ਪਾ ਦਿੱਤੀ ਆ। ਸਾਰੀ ਕਮੇਟੀ ਨੇ, ਜਥੇਦਾਰ ਜੀ ਅਸੰਧ ਸਾਹਿਬ, ਉਹਨਾਂ ਦੇ ਵੱਡੇ ਉਪਰਾਲੇ, ਰਮਨੀਕ ਸਿੰਘ ਜੀ ਮਾਨ, ਉਹਨਾਂ ਦੇ ਵੱਡੇ ਉਪਰਾਲੇ, ਸਾਰੀ ਹੀ ਮੈਨੇਜਮੈਂਟ, ਸਾਰੇ ਹੀ ਪ੍ਰਬੰਧਕ ਜਨ ਜਿਨ੍ਹਾਂ ਨੇ ਇਸ ਸਮਾਗਮ ਲਿਖੇ ਆ। ਕਿਉਂਕਿ ਚੇਤੇ ਰੱਖਿਓ, ਕੌਮ ਦੀਆਂ ਨੀਹਾਂ ਕਦੇ ਪੱਕੀਆਂ ਨਾ ਹੁੰਦੀਆਂ, ਜੇ ਨੀਹਾਂ ਚ ਚਿਣੇ ਦੁਲਾਰੇ ਨਾ ਹੁੰਦੇ, ਮੁੰਦਰ ਸ਼ਬਾਲਿਆਂ ਚ ਭਟਕਦੇ ਨਾ ਛੈਣੇ, ਜੇ ਬੱਚੇ ਰਣਜੀਤ ਨਗਾਰੇ ਨਾ ਹੁੰਦੇ, ਹਿੰਦੀ ਨਾ ਹੁੰਦੀ, ਹਿੰਦੂ ਨਾ ਹੁੰਦੇ, ਹਿੰਦੁਸਤਾਨੀ ਅੱਜ ਸਾਰੇ ਨਾ ਹੁੰਦੇ, ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ, ਜੇ ਗੁਰਾਂ ਭਾਰਤ ਤੋਂ ਚਾਰੇ ਪੁੱਤ ਬਾਰੇ ਨੇ। ਵਾਹ ਬਈ ਵਾਹ, ਇਹ ਸੱਚਾਈ ਆ। ਆਦੇਸ਼ ਦੇਸ਼ ਨਾ ਹੁੰਦਾ ਅਗਰ ਮੇਰਾ ਬਾਪੂ ਦਸ਼ਮੇਸ਼ ਨਾ ਹੁੰਦਾ, ਬਾਉ ਮੇਰੇ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਤੂੰ ਵੱਖਰਾ ਹੀ ਪੰਥ ਚਲਾ ਦਿੱਤਾ। ਵਾਹਿਗੁਰੂ ਪਾਣੀ ਵਿੱਚ ਗੁਰਬਾਣੀ ਦਾ ਰਸ ਤੂੰ ਉਸ ਨੂੰ ਅੰਮ੍ਰਿਤ ਬਣਾ ਦਿੱਤਾ। ਕੰਬਦੇ ਪਏ ਸੀ ਚਿੜੀਆਂ ਦੇ ਵਾਂਗ ਲੋਕ, ਉਹਨਾਂ ਨੂੰ ਗਿੱਦੜੋਂ ਸ਼ੇਰ ਬਣਾ ਦਿੱਤਾ। ਇੱਥੇ ਤੇ ਕੋਈ ਇੱਕ ਨਹੀਂ ਵਾਰਦਾ ਕਿਸੇ ਖਾਤਰ, ਵਾਹਿਗੁਰੂ ਇੱਥੇ ਤੇ ਕੋਈ ਇੱਕ ਨਹੀਂ ਵਾਰਦਾ ਕਿਸੇ ਖਾਤਰ, ਪਰ ਧੰਨ ਕਲਗੀਆਂ ਵਾਲਿਆ ਤੂੰ ਤੇ ਪੂਰਾ ਸਰਬੰਸੀ ਕੌਮ ਦੇ ਲੇਖੇ ਲਾ ਦਿੱਤਾ। ਇੱਥੇ ਕੋਈ ਮਾਇਆ ਦਾਨ ਕਰਦਾ, ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨੇ ਪੁੱਤਰਾਂ ਦੇ ਦਾਨੀ, ਉਹਨੇ ਸਰਬੰਸ ਦਾਨੀ। ਲਾਲਾ ਦੌਲਤ ਰਾਏ ਲਿਖਦਾ ਕਹਿੰਦਾ ਜਦੋਂ ਪਰਮੇਸ਼ਰ ਦੀ ਸਿਆਣਪ ਇੱਕ ਥਾਂ ਦੇ ਉੱਤੇ ਇਕੱਤਰ ਹੋਈ, ਪਰਮੇਸ਼ਰ ਦਾ ਰਸ ਇੱਕ ਥਾਂ ਦੇ ਉੱਤੇ ਇਕੱਤਰ ਹੋਇਆ, ਪਰਮੇਸ਼ਰ ਦੀ ਕਲਾ ਇੱਕ ਥਾਂ ਦੇ ਉੱਤੇ ਇਕੱਤਰ ਹੋਈ, ਕਹਿੰਦਾ ਪਰਮੇਸ਼ਰ ਦਾ ਸੁਹੱਪਣ ਇੱਕ ਥਾਂ ਦੇ ਉੱਤੇ ਇਕੱਤਰ ਹੋਇਆ, ਪਰਮੇਸ਼ਰ ਦੀ ਸ਼ਕਤੀ ਇੱਕ ਥਾਂ ਦੇ ਉੱਤੇ ਇਕੱਤਰ ਹੋਈ। ਉਹਨਾਂ ਪੰਜਾਂ ਨੂੰ ਮਿਲਾ ਕੇ ਇੱਕ ਮੁਜੱਸ਼ਮਾ ਬਣਾਇਆ ਗਿਆ। ਕਹਿੰਦਾ ਉਸ ਮੁਜੱਸ਼ਮੇ ਦਾ ਨਾਮ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ। ਤੇ ਕਲਗੀਧਰ ਉਹ ਬਾਜਾਂ ਵਾਲੇ, ਤਾਜਾਂ ਵਾਲੇ, ਤਖਤਾਂ ਵਾਲੇ, ਗਰਜਮੀਆਂ ਆਵਾਜ਼ਾਂ ਵਾਲੇ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ, ਸ਼ਹੀਦ ਪਿਤਾ ਦਾ ਪੁੱਤ, ਸ਼ਹੀਦ ਪੁੱਤਰਾਂ ਦਾ ਬਾਪੂ, ਜਿੰਨਾ ਵਰਗਾ ਜਰਨੈਲ ਕੋਈ ਨਹੀਂ, ਜਿੰਨਾ ਵਰਗਾ ਭਗਤ ਕੋਈ ਨਹੀਂ, ਜਿੰਨਾ ਵਰਗਾ ਦਾਨੀ ਕੋਈ ਨਹੀਂ। ਸੱਚ ਹੈ ਜੀ ਸੰਗਤ ਜੀ, ਉਹ ਮਹਾਬਲੀ ਤਪਸਵੀ ਵੀਰ ਯੋਧਾ, ਪਿਤਾ ਪੰਥ ਦਾ, ਅਕਾਲ ਦਾ ਪੁੱਤ, ਮਾਂ ਗੁਜਰੀ ਦੇ ਦੁੱਧ ਦੀ ਮਹਾ ਸ਼ਕਤੀ, ਮੁੜ ਕੇ ਜੰਮਣਾ ਨਹੀਂ ਕੋਈ ਉਹਦੇ ਨਾਲ ਦਾ ਪੁੱਤ। ਕਲਗੀਧਰ ਜੀ ਕਹਿੰਦੇ ਆ ਅੱਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਗਰਜ ਕੇ ਫਤਿਹ ਗਜਾਵੇ। ਮਹਾਰਾਜ ਕਹਿੰਦੇ ਜਿਹੜਾ ਗੱਜ ਕੇ ਫਤਿਹ ਗਜਾਉਂਦਾ ਨਾ, ਉਹਦੇ ਵੱਲ ਮੇਰਾ ਮੁਖ
ਤੇ ਆਓ ਗੱਲ ਲੰਮੀ ਨਾ ਕਰੀਏ। ਜਿਹੜਾ ਫਤਿਹ ਦੇ ਨਾਲ ਪਿਆਰ ਕਰਦਾ ਉਹਦੀ ਆਤਮਾ ਫਤਿਹ ਪਾ ਜਾਂਦੀ, ਫਤਿਹ ਬੁਲਾਉਣ ਤੋਂ ਕਰੇ ਸੰਕੋਚ, ਜਿਹੜਾ ਉਹਨੂੰ ਫਤਿਹ ਫਤਿਹ ਬੁਲਾ ਜਾਂਦੀ। ਫਤਿਹ ਦੀ ਸਦਾ ਹੀ ਜੱਗ ਤੇ ਜਿੱਤ ਹੁੰਦੀ, ਸਦਾ ਸੰਗਤ ਦੇ ਨਾਲ ਹੀ ਪਾਈ ਦੀਏ। ਜਦੋਂ ਗੁਰ ਦਰਬਾਰ ਆਈਏ ਉਦੋਂ ਢਿੱਲੀ ਨਹੀਂ, ਉਦੋਂ ਗਰਜ ਕੇ ਫਤਿਹ ਗਜਾਈ ਦੀਏ। ਬੈਠੋ ਸੱਜ ਕੇ ਤੇ ਬੋਲਿਓ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਆਓ ਸੰਗਤ ਜੀ, ਜੋ ਅੱਜ ਦੇ ਦਿਹਾੜੇ, ਅੱਜ ਦੀ ਰਾਤ ਸੀ ਜਦੋਂ ਕਲਗੀਧਰ ਨੇ ਆਨੰਦਾਂ ਦੀ ਪੁਰੀ ਨੂੰ ਛੱਡੇ। ਸੰਗਤ ਜੀ, ਕੁਝ ਚੀਜ਼ਾਂ ਸਾਂਭ ਲਈਆਂ, ਜ਼ਿੰਮੇਵਾਰੀਆਂ ਲਾ ਦਿੱਤੀਆਂ। ਵਿਦਵਾਨ ਲਿਖਦੇ ਆ ਬਹੁਤ ਸਾਰਾ ਸਮਾਨ ਪਾਣੀ ਦੇ ਵਿੱਚ ਰੋੜ ਦਿੱਤਾ। 4 ਤੋਪਾਂ ਦਾ ਵੀ ਜ਼ਿਕਰ ਆਉਂਦਾ ਹੈ, ਬਿਜਨੋਕ, ਬੱਗ, ਨਿਹੰਗਣ ਤੇ ਖਾਲਸਾ ਜੀ। 4 ਤੋਪਾਂ ਜਿਹੜੀਆਂ ਪਾਣੀ ਦੇ ਵਿੱਚ ਰੋੜ ਦਿੱਤੀਆਂ। ਤੇ ਕਲਗੀਧਰ ਨਾ ਗੁਰਬਖਸ਼ਦਾਸ ਉਦਾਸੀ ਸਾਧੂ ਜਿਹਦੀ ਸੇਵਾ ਕਿ ਤੂੰ ਸੀਸ ਗੰਜ ਦੇ ਅਸਥਾਨ ਤੇ ਸੇਵਾ ਕਰਨੀ ਆ, ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ ਤੇ ਸੇਵਾ ਕਰਨੀ ਆ। ਅਸੀਂ ਚੱਲੇ ਆ, ਅਰਦਾਸ ਕੀਤੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਕੀ ਆਖਿਆ? ਪਰਮ ਪੂਜ ਗੁਰਦੇਵ ਮਹਾਨ ਹਸਤੀ, ਫਤਿਹ ਸਮਝ ਲੋ ਆਖਰੀ ਵਾਰ ਮੇ। ਜੰਗਾਂ ਜੁੱਧਾਂ ਵਿੱਚ ਜੂਝਣ ਵਾਸਤੇ ਚੱਲਿਆ, ਦਿਓ ਅਸੀਸ ਕੇ ਹੋਵੇ ਨਾ ਹਾਰ ਮੇਰੀ, ਹਾਰ ਮੇਰੀ। ਸੰਗਤ ਜੀ, ਆਨੰਦਾਂ ਦੀ ਪੁਰੀ ਨੂੰ ਛੱਡ ਕੇ ਜਦੋਂ ਤੁਰਨ ਲੱਗੇ ਨਾ, ਆਨੰਦਾਂ ਦੀ ਪੁਰੀ ਭੁੱਭਾ ਮਾਰ ਕੇ ਰੋ। ਕਿਉਂ ਜੀ? ਕਿਤ ਵੱਲ ਜਾ ਰਹੇ ਹੋ? ਹੋਇਆ ਕੀ ਕਸੂਰ ਸਹਿਬਾ, ਅੱਜ ਮੈਥੋਂ ਮੁਖੜਾ ਛੁਪਾ ਰਹੇ ਹੋ। ਮਹਾਰਾਜ ਕਹਿੰਦੇ ਆਨੰਦਾਂ ਦੀਏ ਪੁਰੀਏ, ਤੇਰਾ ਕੋਈ ਵੀ ਕਸੂਰ ਨਹੀਂ, ਪਰ ਸਾਡਾ ਇੱਥੇ ਰਹਿਣਾ ਹੁਣ ਉਸ ਮਾਲਕ ਨੂੰ ਮਨਜ਼ੂਰ ਨਹੀਂ। ਮੁੜ ਕਦ ਵਾਪਸ ਆਵੋਗੇ ਬਿਰਹੋਂ ਦੇ ਕੁੱਠਿਆਂ ਨੂੰ, ਮੁੜ ਕਦ ਗਲ ਲਾਵੋ। ਮਹਾਰਾਜ ਕਹਿੰਦੇ ਅਸਾਂ ਹੁਣ ਮੁੜ ਕੇ ਨਾ ਆਉਣਾ ਏ। ਸਿੱਖੀ ਵਾਲੀ ਸ਼ਾਨ ਉਤੋਂ ਆਪਾਂ ਘੋਲ ਕਮਾਉਣਾ, ਪਰ ਸਮਾਂ ਆਵੇਗਾ ਆਨੰਦਾਂ ਦੀ ਪੁਰੀ ਦੇ ਚੱਪੇ ਚੱਪੇ ਦੇ ਵਿੱਚ ਕੇਸਰੀ ਨਿਸ਼ਾਨ ਚ। ਵਾਹ ਵਾਹ, ਸੱਚ ਹੈ। ਸੰਗਤ ਜੀ, ਪਰਿਵਾਰ ਜਦੋਂ ਤੁਰਿਆ ਨਾ, ਸਭ ਤੋਂ ਅੱਗੇ ਭਾਈ ਜਵਾਹਰ ਸਿੰਘ ਜੀ ਅਰੋੜਾ, ਭਾਈ ਧੰਨਾ ਸਿੰਘ ਜੀ ਤੇ ਨਾਲ ਡਿਊਟੀ ਲਾਈ ਭਾਈ ਮਨੀ ਸਿੰਘ ਜੀ ਤੇ ਖਾਲਸਾ ਜੀ। ਉਹ ਅੱਗੇ ਹੋ ਕੇ ਤੁਰੇ, ਗੁਰੂ ਕੇ ਮਹਿਲ ਤੁਰੇ। ਵਿਚਕਾਰ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰੀ ਜੀ। ਜਦੋਂ ਆਨੰਦਾਂ ਦੀ ਪੁਰੀ ਤੋਂ ਤੁਰਨ ਲੱਗੇ ਨਾ, ਵੱਡੇ ਸਾਹਿਬਜ਼ਾਦੇ ਆਪਣੇ ਛੋਟੇ ਭਰਾਵਾਂ ਨੂੰ ਗਲ ਦੇ ਨਾਲ ਲਾ ਕੇ ਮਿਲੇ। ਗਲਵਕੜੀ ਚ ਲੈ ਲਿਆ ਕਿ ਵੀਰਿਓ, ਕੀ ਪਤਾ ਮੁੜ ਕੇ ਸਾਡਾ ਮਿਲਾਪ ਹੋਣਾ ਹੀ ਨਹੀਂ। ਤੇ ਪਿੱਛੇ ਵੱਡੇ ਲਾਲ ਬਾਬਾ ਉਦੈ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ ਤੇ ਹੋ ਗੁਰੂ ਕੇ ਜਾਣ ਤੋਂ ਪਿਆਰੇ ਸਿੰਘ, 5 ਪਿਆਰੇ ਕਲਗੀਧਰ ਜੀ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਤੁਰਦੇ, ਜਿੱਥੇ ਜੀਵਨ ਦੇ 32 ਸਾਲ ਗੁਜ਼ਾਰੇ ਕਲਗੀਧਰ। ਅੱਜ ਉਸ ਧਰਤੀ ਨੂੰ ਛੱਡਣਾ ਪੈ ਗਿਆ। ਕਹਿੰਦੇ ਪਰਿਵਾਰ ਤੁਰਿਆ ਜਾ ਰਿਹਾ ਏ, ਮੰਦਰ ਮੁਨਾਰੇ ਛੱਡ ਕੇ ਦਾਤਾਰ ਜਾ ਰਿਹਾ ਏ। ਨਹੀਂ ਆਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਗਲੀਆਂ ਦੇ ਕੱਖ ਵੈਰੀ, ਆਪਣਾ ਕੋਈ ਨਜ਼ਰ ਨਹੀਂ ਆਉਂਦਾ। ਧੋਖਾ ਕਦਮ ਕਦਮ ਤੇ ਪਰ ਹੱਸਦਾ ਤੇ ਗਾਉਂਦਾ। ਇਹ ਰਤਨ ਰੁਲਦਿਆਂ ਦਾ ਗਮ ਖਾਰ ਜਾ ਰਿਹਾ ਏ। ਨਹੀਂ ਆਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਰਸਤੇ ਦੇ ਵਿੱਚ ਵੀ ਜੰਗ ਹੋਈ। ਬਾਬਾ ਉਦੈ ਸਿੰਘ ਵਰਗੇ ਯੋਧੇ ਚੱਖੀਆਂ ਪਿੰਡ ਦੀ ਜੂਹ ਤੇ ਸ਼ਹਾਦਤਾਂ ਦੇ ਜਾਮ ਪੀਂਦੇ। ਸਰਸਾ ਦੇ ਕੰਢੇ ਤੇ ਬੜਾ ਭਾਰੀ ਜੰਗ ਉੱਥੇ ਵੀ ਹੁੰਦਾ। ਸੰਗਤ ਜੀ, ਸਰਸਾ ਦੇ ਕੰਢੇ ਤੇ ਜੰਗ ਹੋਇਆ। ਉਹ ਸਰਸਾ ਦਾ ਪਾਣੀ ਜਿਹੜਾ ਚੜ ਕੇ ਆਇਆ ਹੋਇਆ ਤੇ ਪਿੱਛੋਂ ਵੈਰੀ ਚੜ ਕੇ ਆਇਆ ਹੋਇਆ। ਪਰਿਵਾਰ 3 ਹਿੱਸਿਆਂ 'ਚ ਵੰਡਿਆ ਜਾਂਦਾ। ਅੱਜ ਜ਼ਿਕਰ ਕਰਨ ਲੱਗਾ, जोगी अल्लाह यार खां लिखदा है, बस हिंद में एक तीर्थ है यात्रा के लिए। वाहिगुरु
ਕਹਿੰਦਾ ਮੇਰੀ ਨਿਗਾਹ ਦੇ ਵਿੱਚ ਇੱਕੋ ਹੀ ਤੀਰਥ ਜਿਹਦੀ ਯਾਤਰਾ ਕਰਨੀ ਚਾਹੀਦੀ, ਬਸ ਹਿੰਦ में एक तीर्थ है यात्रा के लिए कटाए बाप ने बेटे जहां खुदा के लिए। जिथे शहीदियां होइयां हक लई, शहीदियां होइयां सच लई, शहीदियां होइयां धर्म लई। कहंदे चमकौर दी गढ़ी जोगी अल्लाह यार खां कहंदा कुछ लेट गए खाक पे जी पोश बिछा, कुछ पहरा देने लगे तलवार उठाकर, गोविंद भी शाबाश हुए खेमे में जाकर, देखा तो वहां बैठे हैं गर्दनों को झुकाकर। आवाज आ रही है वाहे गुरु वाहे गुरु वाहे गुरु वाहे गुरु वाहे गुरु है मुंह से निकल, वाहे गुरु तू ही तू ही तू है मुंह से निकलता, मुंह से निकलता। डेढ़ घड़ी रात गई जिक्रे खुदा, खेमे से निकल आए सरकार हवा में, कदमों से टहलते थे मगर दिल था दुआ में। बोले ऐ खुदावंद हूँ खुश तेरी रज़ा में। करतार से कहते थे गोया रूबरू होकर, कल जाऊंगा चमकौर से मैं सुरखरू होकर। तंबू चों बाहर निकले, आके की वेखदे ने महाराज दे जान तो प्यारे सिंह, जिन्हां दे सरसा दे कंढे ते लड़दियां दाड़े दे विच मिट्टी कट्टा पिया होया कलगीधर जी अपने हजूरीए नाल साफ करदे। संगत जी उन्हां दे शरीरां ते जख्म होए पए आ, कलगीधर जी उन्हां दे जख्म साफ करी जांदे। ए मेरा दया सिंघे, ए मेरा संगत सिंघे, ए मेरा मोहकम सिंघे, ए मेरा मार सिंघे। ते जोगी अल्लाह यार खां लिखदा है चूमा कभी हलकूम, वाहिगुरु कदे सिंघां दा गला चुमदे आ, वाह वाह। चूमा कभी हलकूम, कभी दहन चूमने बैठे, कभी दहन चूमने बैठे, कदे मत्था चुमदे। सच है। चूमा कभी हलकूम, कभी दहन चूमने बैठे, जब पांव थी आए तो चरण चूमने बैठे। जद चरना दे कोल आ गए ना, धन है गुरु गोबिंद सिंह साहब सच्चे पातशाह जेड़ा अपने सिंघां दे चरण चुम रहे। वाहिगुरु एक अज वाले ने जेड़े अपनियां दासियां दे चरण ते चुमदे फिरदे आ, वाहिगुरु ते रीसां करदे आ गुरु गोबिंद सिंह दी। पर सच जानियो साडे बापू दी चुद्दी दी नोक दे बराबर भी नहीं। कलगीਆਂ बारा ओ इको ही आ, बह प्रगटियो मर्द अगमड़ा बरियाम अकेला। बाहु बाहु गोबिंद सिंह आपे गुरचेला, आपे गुरचेला, आपे गुरु आपे चेला भी बने। पंज प्यारियां तो अमर दी दात हाथ जोड़ के मंगी कि दया राम जी दया सिंह बन गई, मेरे उत्ते भी कृपा करो, मैनू भी गोबिंद राय तो गोबिंद सिंह बना। वाह वाह। ते खालसा जी हुण चमकौर दी गढ़ी दे अंदर ना लंघदे लंघदे निगाह पैगी बाबे अजीत सिंह वल, निगाह पैगी बाबे जुझार सिंह वल। दिल विच ख्याल आया जब आनंदपुर से तुरे थे तब चार थे, आज दो है, कल ये भी ना होंगे। शुक्र करूंगा उस अकाल का अगर ये भी ना हो। वाहिगुरु इन्हां ने भी कल नूं भांडे तुर जाना, इन्हां ने भी लाड़ी मौत दे नाल लावां ले लेणियां। अज दी रात मेरे को परौणे, अज दी रात इन्हां नूं गोदी दा निग दे दियां, इस करके नहीं कि मेरे लाल ने, इस करके इन्हां ने कल नूं शहादतां दे जाम पीने आ। अज दी रात इन्हां नूं गोदी दा प्यार दियां। एक पट दे उत्ते बाबे अजीत सिंह दा सिर रख लिया, दूजे पट दे उत्ते बाबे जुझार सिंह दा सिर रख लिया। चमकौर दी कच्ची गढ़ी दे नाल कलगीधर जी कुछ गल्लां करदे आ। शहर दी उडारी है, शहर दी कल्पना है। उन्हां लाइनां नूं आओ लांडरां वालियां दा ढाडी जथा इउं
ढली अद्धी रात जो बखत पिछले बाजा वाले तंबू बिचों बाहर निकले। ढली अद्धी रात जो बखत पिछले बाजा वाले तंबू बिचों बाहर निकले। बाजा वाले तंबू बिचों बाहर निकले। कैर दियां दुखां दे पहाड़ ढहणगे, कैर दियां दुखां दे पहाड़ ढहणगे। कल नूं ना लाल मेरे पास रहणगे, कल नूं ना लाल मेरे पास रहणगे। कल नूं ना लाल मेरे पास रहणगे, कल नूं ना लाल मेरे पास रहणगे, कल नूं ना लाल मेरे पास रहणगे। देश वास्ते पिता नूं वारिया, हसदी आनंदपुरी नूं उजाड़िया। दुखी देश वास्ते पिता नूं वारिया, हसदी आनंदपुरी नूं उजाड़िया, हसदी आनंदपुरी नूं उजाड़िया। महकदे दो फुੱਲ भी टुट पैणगे, महकदे दो फुੱਲ भी टुट पैणगे। कल नूं ना लाल मेरे पास रहणगे, कल नूं ना लाल मेरे पास रहणगे। छोटे साहिबजादे सरसां ते भुल गए, नाले वड्डी माता विच दुखां रुल गए। छोटे साहिबजादे सरसां ते भुल गए, नाले वड्डी माता विच दुखां रुल गए, नाले वड्डी माता विच दुखां रुल गए। पता नहीं तसीहे केड़े केड़े सहणगे, पता नहीं तसीहे केड़े केड़े सहणगे। कल नूं ना लाल मेरे पास रहणगे, कल नूं ना लाल मेरे पास रहणगे। वेख सुतियां दे, वेख वेख सुतियां दे मुख रज दे। हो कहण दिला दो महीने परौने अज दे,
ਕਹਿਣ ਦਿਲਾਂ ਤੋਂ ਮੈਨੇ ਪਰਾਉਣੇ ਅੱਜ ਦੇ। ਹੋ ਵੇਖ ਵੇਖ ਸੁੱਤਿਆਂ ਦੇ ਮੁਖ ਰੱਜਦੇ, ਕਹਿਣ ਦਿਲਾਂ ਤੋਂ ਮੈਨੇ ਪਰਾਉਣੇ ਅੱਜ ਦੇ, ਕਹਿਣ ਦਿਲਾਂ ਤੋਂ ਮੈਨੇ ਪਰਾਉਣੇ ਅੱਜ ਦੇ। ਅੱਜ ਦੀ ਰਾਤ ਇੱਥੇ ਖੱਟ ਲੈਣਗੇ, ਅੱਜ ਦੀ ਰਾਤ ਇੱਥੇ ਖੱਟ ਲੈਣਗੇ, ਕੱਲ ਨੂੰ ਨਾ ਲਾਲ ਮੇਰੇ ਪਾਸ ਰਹਿਣਗੇ, ਕੱਲ ਨੂੰ ਨਾ ਲਾਲ ਮੇਰੇ ਪਾਸ ਰਹਿਣਗੇ। ਉਹ ਕੱਲ ਨੂੰ ਨਾ ਲਾਲ, ਕੱਲ ਨੂੰ ਨਾ ਲਾਲ, ਕੱਲ ਨੂੰ ਨਾ ਲਾਲ ਮੇਰੇ ਪਾਸ ਰਹਿਣਗੇ, ਕੱਲ ਨੂੰ ਨਾ ਲਾਲ ਮੇਰੇ ਪਾਸ ਰਹਿਣਗੇ, ਕੱਲ ਨੂੰ ਨਾ ਲਾਲ ਮੇਰੇ ਪਾਸ ਰਹਿਣਗੇ। ਉਹ ਕੱਲ ਨੂੰ ਨਾ ਲਾਲ ਮੇਰੇ ਪਾਸ ਰਹਿਣਗੇ। हाँ जिस खित्ते में हम कहते थे आना ये वही है, जिस जहां पे कल को लुट के है जाना ये वही है, जिस जहां पे कल को बच्चों को कटाना ये वही है। मट्टी भी कह रही है ठिकाना ये वही। संगत जी आ जेड़े दिन अज तो शुरू हो चुके हैं ना, ये सारे औकड़ा भरे समय सी। उस वेले मुसीबतां किवें ਸਿੰਘਾਂ ने कटियां, किवें सरसा दे कंढे ते निक्के लाल मां नूं पुछ रहे सी, दादी जी घर हुण कितनी को दूर। मां तुर तुर के पैर ने रह गए, मां फतेह सिंह दे पैरां विच छाले। वाहिगुरू मां तुर तुर के पैर ने रह गए, छोटे दे छाले पै गए। सर्दी दा जोर है किन्नी को बाट दादी जी तुरने नूं। मां हुण ते तुरिया भी नहीं जांदा, कंधे वज वज के खून वगी जा रहा सी। जामे लीरो लीर सी, भुखण भाणे 7 महीने दा घेरा आनंदगढ़ दे किले नूं किड्डियां वड्डियां उन्हां मुसीबतां कटियां, पर उन्हीं अमृत वेला निकलिया। वाहिगुरू चाहे चमकौर दी गड़ी, चाहे सरसा दा कंडा, चाहे कुम्मे माशकी दी झुग्गी, चाहे गंगू राम रसोईए दा घर, ते चाहे थाना मरंडा, ते चाहे फिर 143 फुट उच्चा ठंडा बुर्ज। जे कोई आसरा सी ना ते गुरु नानक दी बाणी दा आसरा। ठंडियां शीत हवावां वग रहीआं, माता गुजरी ते साहिबजादियां दा सीना चीर के लंघ रही। पर जे कोई निग है बच्चियां नूं दादी मां दी गोद दा, जे कोई आसरा है ओ गुरु नानक दी बाणी। वाहिगुरू जेड़े शिरां दे उत्ते आरे भी चल जांदे आ, शरीर दो फाड़ हो जांदे आ, पर दोनों हिस्सियां चों भी आवाजां आउंदियां, जिन्नी नाम ते आया गए मसक्कत कहाल, नानक दे मुख उजले केती छुट्टी छुट्टी नाल। साडे बहुत ही सत्कारयोग ਸਕੱਤਰ ਸਾਹਿਬ बहुत चढ़दी गला वाले ने, जदों भी उन्हां नूं वेखदे आ ना, उन्हां दे बोल सुनदे आ, हमेशा ही चढ़दी गला च रहना। सरदार बहादुर सरदार भरपूर सिंह जी कदे कदे इदां दे कमेटियां नूं सकੱਤਰ मिलदे आ। संगत जी दिने रात, क्योंकि असीं ते आपो अपने घरां नूं चले जाना, इन्हां ने कल दियां भी सारियां सेवावां सांभणियां, सारी रात सफर, दिने भी सफर, सेवा दे विच लगे रहिंदे। ये बड़ियां कमाईयां ने, साहिबजादियां दे दर तों बड़ियां बरकतां प्राप्त कर रहे हैं। मैं उन्हां दी भी चढ़दी कला दी अरदास महाराज दे चरनां च करदा। आओ इक्को नगमा, क्योंकि तुसीं बहुत लंबे समय तो जुड़ के बैठे हो, हाजरियां दे रहे हो। संगत जी चमकौर गढ़ी दे अंदर जदों अमृत वेला होया ना, ਸਿੰਘਾਂ ਦੀਆਂ समाधियां लगियां, नितनेम दीयां बाणियां दे जाप होए, दसम दीयां बाणियां दे जाप होए, आसा दी वार दा कीर्तन होया। कलगीधर ਸਿੰਘਾਂ ਨੂੰ ਕਹਿੰਦੇ आ ਸਿੰਘੋ ਅੱਜ ਉਹ ਵੇਲਾ आ गया, मेरा कल्ला कल्ला सिंह 1.25 लाख दे नाल जूझे। मैं किया सी 1.25 लाख से एक लड़ाऊं, तबे गोबिंद सिंह नाम कहूं। मैं किया सी
मैं इन गरीब सिखण को देऊं पातशाही, ये याद करे हमारी गुरियाई। पातशाहियां मैं दे दियां, कुछ लुका के नहीं रखे। एक सीस दे उत्ते कल गया, ये भी थोड़े विचों किसी एक दे सीस ते सजा देंगा। पर अज बापू दी चिट्टी पग नूं दाग ना लग जाए। सिंह सीस नवा के कहन लगे, लवो लख वारी इम्तिहान दाता, असी ते पहला चढ़ा के सीस भेटा, किता खंडे दा अमृत है पान दाता। महाराज जी ए सीस अमानत सतगुर दी, ए थां थां ते झुकाया नहीं जाना। ए झुकदा है गुरु ग्रंथ अगे, ए झुकदा है गुरु पंथ अगे। ते खालसा जी कहंदे महाराज ए सीस तुहाडा, जिथे मर्जी वरतो। उधर ते ਸਿੰਘਾਂ ਦੇ ਨਾਲ ਗੱਲਾਂ ਹੋ ਰਹੀਆਂ, उधर मलेर कोटले वाला नार खां कहंदे इन्हां ने पौड़ी ला ली। और पौड़ी दे उत्ते चढ़िया महाराज जफरनामे च जिक्र करदे आ, चुदीदम के नाहर बेआमद बे जंग, चशीदा यके तीवन भेद रंग। महाराज कहते जदों ओ पौड़ी ते चढ़िया ना, महाराज ने चाढ़िया तंबी ते तीर, कहंदे तीर जदों छड्डिया ना ते नारखा दी गिच्ची चों कढता। दूजा गनीखा आया, ओ भी गड्डी चाढ़िया, तीजा खवाजा मरदूद। महाराज कहंदे दरेगा अगर रुए उदीद में भैया तीर ला चार बख्शीद में। कहंदे अफसोस मैं एक तीर ओनू भी बख्श दिंदा। होया की जदों महाराज गरजे ना, ओ नाले ते महाराज दी काट सुन के नाले आप डिग्गा ते नाले पौड़ी ले गए। वाह जदों पौड़ी डिगी ना, उधर बज गई नगारियां ते चुप। दोवें दल भिड़न वास्ते तैयार हो गए। सब तो पहला भाई हिम्मत सिंह जी अमृत तीजे नंबर ते छकिया, पर चमकौर दी गड़ी च जूझण वास्ते सब तो पहला आ गए। ए परिवार कदे धन श्री गुरु हरकृष्ण साहब सच्चे पातशाह जी छज्जू झीवर दे सिर दे उत्ते छटी टका के ओ तो गीता दे अर्थ करवाउंदे। ते फिर उसे परिवार दे विचों भाई हिम्मत सिंह जी जगन्नाथपुरी तो जिथे प्रचार करन वास्ते ओ छज्जू नूं भेजिया सी, उसे परिवार चों जदों कलगीधर ने 5 सिरां दी मंग कीती, जगन्नाथपुरी तो भाई हिम्मत राय जी आए। संगत जी जिन्हां तीजे नंबर ते अमृत छकिया, ते फिर चमकौर दी गड़ी च सब तो पहला जूझे। लड़दियां शहादतां दे जाम पी गए ना। सामने खड़ा कलगियां वाले दा नूरे नजर, कलगियां वाले दा लखते जिगर, धन बाबा बाबा अजीत सिंह जी अपने बापू दे कोल आ गए। पिताजी नाम का अजीत हूँ, जीता नहीं जाऊंगा, अगर जीता भी गया तो जीता नहीं आऊंगा। दे दो आज्ञा पिताजी, मैं जंग नू जावा। जिवें धन बाबा अजीत सिंह जी मैदाने जंग विच जाण दी आज्ञा मंगदे आ, उस वेले दा सीन और ढाडी वीरां तो इंज सुन। देवो पिताजी, हो मैनू आज्ञा देवो पिताजी, मैं जंग नू जावां। हो आज्ञा देवो पिताजी, मैं जंग नू जावां। हो मल के खून दा मल के नावा। मल के खून दा मल के नावा, मैं पटना मल के खून दा मल के नावा।
ਲੋਕ ਵੀ ਆਉਂਦੇ ਨਾਰੀਆਂ ਮੈਂ ਮੌਤ ਵੀ ਆਵਾਂ ਮੈਂ ਮੌਤ ਵੀ ਆਵਾਂ ਉਹ ਲੋਕ ਵੀ ਆਉਂਦੇ ਨਾਰੀਆਂ ਲੋਕ ਵੀ ਆਉਂਦੇ ਨਾਰੀਆਂ ਮੈਂ ਮੌਤ ਵੀ ਆਵਾਂ ਉਹ ਲੋਕ ਵੀ ਆਉਂਦੇ ਨਾਰੀਆਂ ਮੈਂ ਮੌਤ ਵੀ ਆਵਾਂ ਮੈਂ ਛੱਡ ਛੱਡ ਤੀਰ ਕਰੁੰਡੀਏ ਜੀ ਮੈਂ ਛੱਡ ਛੱਡ ਤੀਰ ਕਰੁੰਡੀਏ ਹਾਂ ਅੱਗ ਦਲਾਂ ਨੂੰ ਲਾਵਾਂ ਤੀਰ ਕਰੁੰਡੀ ਅਕਲਾਂ ਨੂੰ ਲਾਵਾਂ ਮੈਂ ਛੱਡ ਤੀਰ ਕਰੁੰਡੀ ਅਕਲਾਂ ਨੂੰ ਲਾਵਾਂ ਹੋ ਕਰ ਬੈਰੀ ਦੇ ਟੱਕਰੇ ਕੁੱਤਿਆਂ ਨੂੰ ਪਾਵਾਂ ਹੋ ਕਰ ਬੈਰੀ ਦੇ ਟੱਕਰੇ ਕੁੱਤਿਆਂ ਨੂੰ ਪਾਵਾਂ ਹੋ ਕਰ ਬੈਰੀ ਦੇ ਟੱਕਰੇ ਕੁੱਤਿਆਂ ਨੂੰ ਪਾਵਾਂ ਮੈਂ ਪਹਿਲਾਂ ਫਤਿਹ ਪਾ ਕੇ ਜੀ ਮੈਂ ਪਹਿਲਾਂ ਫਤਿਹ ਪਾ ਕੇ ਫਿਰ ਫਤਿਹ ਬੁਲਾਵਾਂ ਮੈਂ ਪਹਿਲਾਂ ਫਤਿਹ ਪਾ ਕੇ ਫਿਰ ਫਤਿਹ ਬੁਲਾਵਾਂ ਹੋ ਜੋ ਭੁੱਖੀਆਂ ਨੇ ਕਲ ਜੁਗਣਾ ਉਹਨਾਂ ਮਾਸ ਖਵਾਵਾਂ ਜੋ ਭੁੱਖੀਆਂ ਨੇ ਕਲ ਜੁਗਣਾ ਉਹਨਾਂ ਮਾਸ ਖਵਾਵਾਂ ਜੋ ਭੁੱਖੀਆਂ ਨੇ ਕਲ ਜੁਗਣਾ ਉਹਨਾਂ ਮਾਸ ਖਵਾਵਾਂ ਜੀ ਮੇਰਾ ਨਾਮ ਅਜੀਤ ਸਿੰਘ ਪਿਤਾ ਜੀ ਹਾਂ ਨਾ ਜਿੱਤਿਆ ਜਾਵਾਂ ਮੇਰਾ ਨਾਮ ਅਜੀਤ ਸਿੰਘ ਪਿਤਾ ਜੀ ਨਾ ਜਿੱਤਿਆ ਜਾਵਾਂ ਮੇਰਾ ਨਾਮ ਅਜੀਤ ਸਿੰਘ ਪਿਤਾ ਜੀ ਨਾ ਜਿੱਤਿਆ ਜਾਵਾਂ ਨਾ ਜਿੱਤਿਆ ਜਾਵਾਂ ਹੋ ਨਾ ਜਿੱਤਿਆ ਜਾਵਾਂ ਜਿੱਤਿਆ ਜਾਵਾਂ ਹੋ ਜੋ ਵੀ ਕਹਿੰਦੇ ਉਹ ਬੋਲ ਪਗਾ ਦਿੰਦੇ ਫੜਾ ਫੋਕੀਆਂ ਸੂਰਮੇ ਮਾਰਦੇ ਨਹੀਂ ਕੌਮੀ ਮੰਦਰ ਦੀ ਕਰਨ ਬੁਨਿਆਦ ਪੱਕੀ ਤੇ ਨਿਰੇ ਰੇਤ ਦੇ ਮਹਿਲ ਉਸਾਰਦੇ ਨਹੀਂ ਆਵੇ ਚੈਨ ਨਾ ਉਹਨਾਂ ਦੀ ਆਤਮਾ ਨੂੰ ਕਰਜਾ ਜਦੋਂ ਤੱਕ ਸਿਰਾਂ ਉਤਾਰਦੇ ਨਹੀਂ ਸੂਰੇ ਸਿਰਾਂ ਦੀ ਬਾਜ਼ੀ ਲਗਾ ਜਾਂਦੇ ਪਰ ਬਾਜੀ ਅਣਖ ਦੀ ਕਦੇ ਵੀ ਹਾਰਦੇ ਨਹੀਂ ਬਸ 5 ਮਿੰਟ ਹੀ ਆ ਇੱਕੋ ਸ਼ਬਦ ਮੈਨੂੰ ਕਿਉਂਕਿ ਲਾਈਵ ਟੈਲੀਕਾਸਟ ਹੋ ਰਹੇ ਬਹੁਤ ਵੱਡੇ ਇਹ ਵੀ ਉਪਰਾਲੇ ਨੇ ਪੂਰੇ ਵਰਲਡ ਦੇ ਵਿੱਚ ਲਾਈਵ ਟੈਲੀਕਾਸਟ ਸੰਗਤਾਂ ਜੁੜੀਆਂ ਹੋਈਆਂ ਨੇ ਬੇਅੰਤ ਮੈਸੇਜ ਬੇਅੰਤ ਕਾਲਸ ਰੋਜ਼ ਆਉਂਦੀਆਂ ਨੇ ਕਿ ਭਾਈ ਸਾਹਿਬ ਆ ਸੁਣਾਇਓ ਸਾਡੇ ਭਰਾ ਜਸਪ੍ਰੀਤ ਸਿੰਘ ਜੀ ਕਰਨਾਲ ਧੋਨੀ ਸਿੰਘ ਤੋਂ ਉਹਨਾਂ ਦਾ ਅੱਜ ਮੈਸੇਜ ਆਇਆ ਅਖੀਰ ਦੇ ਵਿੱਚ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਤੇ ਉਹ ਕਹਿ ਕੇ ਫਿਰ ਸਮਾਪਤੀ ਆ ਸਟੇਜ ਸਕੱਤਰ ਸਾਹਿਬ ਤੋਂ 2 ਮਿੰਟ ਮੰਗਦੇ ਆ ਬਹੁਤ ਜਦੋਂ ਵੀ ਮਿਲਦੇ ਆ ਬਹੁਤ ਚੜ੍ਹਦੀ ਕਲਾ ਚ ਸੰਗਤ ਜੀ ਬੜੀਆਂ ਮਹਾਰਾਜ ਦੀਆਂ ਮਿਹਰਾਂ ਇਸੇ ਤਰ੍ਹਾਂ ਬਾਬਾ ਗੁਰਮੀਤ ਸਿੰਘ ਜੀ ਤਰਲੋਕੇ ਵਾਲੇ ਦੇਖੋ ਆਪਣੇ ਇਲਾਕੇ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਵੱਡੀਆਂ ਸੇਵਾਵਾਂ ਜੋ ਹਰ ਇੱਕ ਮੈਂਬਰ ਨੂੰ ਨਿਭਾਉਣੀਆਂ ਚਾਹੀਦੀਆਂ ਉਹ ਨਿਭਾ ਰਹੇ ਆ ਤੇ ਵੱਡੇ ਚੌਂਕੜੇ ਨੇ ਚੌਂਕੜੇ ਵੀ ਇਬਾਦਤਾਂ ਦੇ ਨਾਲ ਹੀ ਲੱਗਦੇ ਆ ਇਬਾਦਤਾਂ ਵੀ ਵੱਡੀਆਂ ਨੇ ਬੰਦਗੀ ਵੀ ਹੈ ਭਗਤੀ ਦੇ ਵਿੱਚੋਂ ਹੀ ਸ਼ਕਤੀ ਪੈਦਾ ਹੁੰਦੀ ਹੈ ਪਿਆਰੀਆਂ ਰੂਹਾਂ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ ਰੋਮ ਜਿਨ੍ਹਾਂ ਦਾ ਸਿਮਰਦਾ ਹੈ ਅਕਾਲ ਨੂੰ ਉਹ ਬੈਠੇ ਨੇ ਤੇ ਫੇਰ ਹੌਸਲਾ ਹੋਰ ਬਣ ਜਾਂਦਾ
ਜਦੋਂ ਐਸੀਆਂ ਰੂਹਾਂ ਬੈਠੀਆਂ ਹੋਣ ਨਾ ਤੇ ਮਰਜ ਮੇਰਾ ਕਰੇ। ਏਦਾਂ ਹੀ ਇਹ ਪਿਆਰ ਮੁਹੱਬਤ ਬਣੀ ਰਵੇ। ਸੰਗਤ ਜੀ, ਬਾਬਾ ਅਜੀਤ ਸਿੰਘ ਲੈ ਕੇ ਆ ਗਿਆ ਕਲਗੀਧਰ ਤੋਂ ਮੈਦਾਨੇ ਜੰਗ ਦੇ ਵਿੱਚ, ਕਦੇ ਤੇ ਤੀਰ ਛੱਡ ਦੇ। ਕਹਿੰਦੇ ਛੁੱਟੇ ਜਦੋਂ ਸੱਪ ਵਾਂਗੂ ਛੂਕ ਦਾ ਕਮਾਨੋ ਤੀਰ ਜਾਵੇ ਲੱਖਾਂ ਵੈਰੀਆਂ ਦੇ ਸਿੰਨਿਆਂ ਨੂੰ ਚੀਰਦਾ, ਜਿਹਨੂੰ ਲੱਗ ਜਾਵੇ ਕਾਵੇ ਝੱਟ ਧਰਤੀ ਤੇ ਉੱਠ ਕੇ ਨਾ ਮੰਗੇ ਘੁੱਟ ਪੀਣ ਨੂੰ ਉਹ ਨੀਰ ਦਾ। ਕੋਮਲ ਕਹਿੰਦਾ ਤਾਕਤ ਨਹੀਂ ਕਲਮ ਚ ਲਿਖਣੇ ਦੀ, ਕਰਾਂ ਕੀ ਬਿਆਨ ਸਾਹਿਬਜ਼ਾਦੇ ਵਾਲੇ ਤੀਰ ਦਾ। ਕਦੇ ਤੀਰ ਦੇ ਨਾਲ ਜ਼ਾਲਮ ਗੱਡੀ ਚਾੜੇ, ਕਦੇ ਨੀਜੇ ਬਰਸ਼ੇ ਦੇ ਨਾਲ ਜ਼ਾਲਮ ਗੱਡੀ ਚਾੜੇ, ਕਦੇ ਤੇਗ ਦੇ ਨਾਲ ਜ਼ਾਲਮ ਗੱਡੀ ਚਾੜੇ। ਜਦੋਂ ਸਾਰੇ ਸ਼ਸਤਰ ਟੁੱਟ ਗਏ ਨਾ, ਤੀਰ ਮੁੱਕ ਗਏ, ਬਾਬਾ ਅਜੀਤ ਸਿੰਘ ਮੈਦਾਨੇ ਜੰਗ ਦੇ ਵਿਚਕਾਰ ਖੜ ਗਏ। ਦੁਸ਼ਟੋ, ਤੁਸੀਂ ਮੇਰੇ ਤੇ ਵਾਰ ਕਰਨਾ, ਵੇਖਿਓ ਵਾਰ ਮੇਰੀ ਪਿੱਠ ਤੇ ਨਾ ਕਰ ਦਿਓ। ਸਾਹਮਣੇ ਖੜਾ ਮੇਰਾ ਬਾਪੂ ਕਲਗੀਆਂ ਵਾਲਾ ਅਨੰਦਾਂ ਦੀ ਪੁਰੀ ਤੇ ਉਹ ਮੇਰੀ ਛਾਤੀ ਮਣਿਆ ਕਰਦਾ। ਅੱਜ ਉਹਨੇ ਵੇਖਣਾ ਹੀ ਅਜੀਤ ਸਿੰਘ ਨੇ ਕਿੰਨੇ ਕੁ ਵਾਰ ਸਾਰੇ ਵਾਹਿਗੁਰੂ ਵਾਰ ਮੇਰੀ ਛਾਤੀ ਤੇ ਕਰੇ। ਜ਼ਾਲਮ ਤੀਰ ਛੱਡਦੇ ਆ ਬਾਬੇ ਅਜੀਤ ਸਿੰਘ ਵੱਲ, ਤੀਰ ਆ ਕੇ ਬਾਬੇ ਅਜੀਤ ਸਿੰਘ ਦੀ ਛਾਤੀ ਵਿੱਚ ਵੱਜ। ਵਾਹਿਗੁਰੂ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਯੋਧਾ ਸ਼ਹਾਦਤਾਂ ਦੇ ਜਾਮ ਪਿੰਦਾ ਤੇ ਸੱਚਖੰਡ ਨੂੰ ਉਡਾਰੀ ਮਾਰ। ਪਰ ਸਾਹਮਣੇ ਕਲਗੀਆਂ ਵਾਲੇ ਖੜੇ ਤੇ ਕੋਲ ਪਿਆਰੇ ਬਾਬਾ ਦਇਆ ਸਿੰਘ ਜੀ ਖੜੇ, ਬਾਬਾ ਧਰਮ ਸਿੰਘ ਜੀ ਖੜੇ ਆ, ਭਾਈ ਮਾਨ ਸਿੰਘ ਜੀ ਖੜੇ ਆ। ਸਾਹਿਬਜ਼ਾਦੇ ਨੂੰ ਸ਼ਹੀਦ ਹੁੰਦਿਆਂ ਤੱਕਿਆ, ਅੱਖਾਂ ਵਿੱਚ ਹੰਝੂ ਆ ਗਏ। ਕਲਗੀਧਰ ਜੀ ਕਹਿੰਦੇ, ਸਿੰਘੋ ਅੱਜ ਤੇ ਬਹੁਤ ਵੱਡਾ ਇਹ ਦਿਨ ਹੈ। ਅੱਜ ਤੇ ਮੈਂ ਸੁਰਖਰੂ ਹੋਣ ਲੱਗਾ। ਅੱਜ ਤੇ ਮੈਂ ਕਦੇ ਸ਼ਹੀਦ ਪਿਤਾ ਦਾ ਪੁੱਤ ਬਣਿਆ ਤੇ ਅੱਜ ਸ਼ਹੀਦ ਪੁੱਤਰਾਂ ਦਾ ਪਿਓ ਬਣਨ ਲੱਗਾ। ਕੋਈ ਜਕਾਰਾ ਤੇ ਗਜਾ ਦਿਓ। ਸਤਿ ਸ੍ਰੀ ਅਕਾਲ। ਸਿੰਘਾਂ ਦੇ ਗਲੇ ਭਰ ਗਏ। ਕਹਿੰਦੇ, ਸੱਚੇ ਪਾਤਸ਼ਾਹ ਜੀ, ਬਾਬਾ ਅਜੀਤ ਸਿੰਘ ਸ਼ਹੀਦ ਹੋ ਗਿਆ, ਸਾਤੋਂ ਜਕਾਰੇ ਨਹੀਂ ਗਜਾਏ। ਕਲਗੀਧਰ ਜੀ ਖੁਦ 5 ਜਕਾਰੇ ਗਜਾਉਂਦੇ ਆ। 5 ਅਕਾਲ ਪੁਰਖ ਦਾ ਸ਼ੁਕਰ ਮਨਾਉਂਦੇ ਆ ਕਿ ਮਹਾਰਾਜ ਵੱਡੀ ਕਿਰਪਾ ਕੀਤੀ ਆ, ਅੱਜ ਵੱਡੀ ਰਹਿਮਤ ਕੀਤੀ ਆ, ਅੱਜ ਮੈਨੂੰ ਸ਼ਹੀਦ ਪੁੱਤਰਾਂ ਦਾ ਪਿਓ ਬਣਾ ਦਿੱਤਾ। ਬਾਬਾ ਜੁਝਾਰ ਸਿੰਘ ਜੀ ਜੂਝੇ, ਉਹ ਵੀ ਸ਼ਹੀਦ ਹੋਏ। ਕਲਗੀਧਰ ਨੇ ਫੇਰ 5 ਜਕਾਰੇ ਗਜਾਏ। ਚਮਕੌਰ ਦੀ ਗੜੀ ਦੇ ਵਿੱਚ 5 ਪਿਆਰਿਆਂ ਚੋਂ 3 ਪਿਆਰੇ ਵਾਰ ਦਿੱਤੇ, ਬੇਅੰਤ ਸਿੰਘ ਵਾਰ ਦਿੱਤੇ ਤੇ ਖਾਲਸਾ ਜੀ ਵੱਡੇ ਤੋਂ ਲਾਲ ਵਾਰ ਦਿੱਤੇ। ਸਭ ਕੁਝ ਵਾਰ ਕੇ ਕਹਿੰਦੇ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛਟੇਰਾ। ਅੱਖਾਂ ਸਾਹਮਣੇ ਹੋ ਗਿਆ ਉਹ ਵੇਰਾ ਵੇਰਾ, ਉਂਗਲ ਫੜ ਕੇ ਲੈ ਗਿਆ ਉਹਨੂੰ ਵੀਰ ਵਡੇਰਾ। ਤਦ ਹੱਥ ਬੰਨ ਬੋਲੇ ਪਾਤਸ਼ਾਹ, ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਪੰਥ ਵਸੇ ਮੈਂ ਉਜੜਾ ਮਨ ਚਾਓ ਕਨੇਰਾ। 5 ਪਿਆਰਿਆਂ ਦਾ ਹੁਕਮ ਮੰਨ ਕੇ ਤਾੜੇ ਦਾ ਖੜਾਕ ਕਰਕੇ ਜ਼ਾਲਮ ਨੂੰ ਬੰਗਾਰ ਕੇ ਲਲਕਾਰ ਕੇ ਚਮਕੌਰ ਦੀ ਗੜੀ ਤੋਂ ਮਾਛੀਵਾੜੇ ਦੇ ਜੰਗਲ ਵੱਲ ਨੂੰ ਜਾਂਦੇ। ਇਤਿਹਾਸ ਦੇ ਬਹੁਤ ਲੰਮੇਰਾ ਕਿਵੇਂ ਉਹਨਾਂ ਯੋਧਿਆਂ ਦਾ ਬੀਬੀ ਹਰਸ਼ਰਨ ਕੌਰ ਨੇ ਸੰਸਕਾਰ ਕੀਤਾ। ਬਾਬੇ ਅਜੀਤ ਸਿੰਘ ਦੀ ਲਾਸ਼ ਨਹੀਂ ਸੀ ਲੱਭਦੀ, ਵਾਹਿਗੁਰੂ ਲੱਭਦੀ ਰਹੀ ਤੇ ਬਾਬਾ ਅਜੀਤ ਸਿੰਘ ਦੀ ਲਾਸ਼ ਨਜ਼ਰ ਨਹੀਂ ਸੀ ਆਉਂਦੀ। ਵਾਹਿਗੁਰੂ ਇੱਕ ਜਗ੍ਹਾ ਜ਼ਾਲਮਾਂ ਦਾ ਬਹੁਤ ਵੱਡਾ ਢੇਰ ਲੱਗਿਆ ਹੋਇਆ ਸੀ ਤੇ ਉੱਥੇ ਬਾਬੇ ਅਜੀਤ ਸਿੰਘ ਦੀ ਲਾਸ਼ ਮਿਲਦੀ ਆ। ਛਾਤੀ ਦੇ ਵਿੱਚ ਤੀਰ ਵੱਜੇ ਹੋਏ ਨੇ। ਪਤਾ ਲੱਗਦਾ ਹੈ ਲੱਖਾਂ ਨੂੰ ਮੌਤ ਦੇ ਘਾਟ ਉਤਾਰ ਕੇ ਬਾਬਾ ਅਜੀਤ ਸਿੰਘ ਜੀ ਸ਼ਹਾਦਤਾਂ ਦੇ ਜਾਮ ਪਏ। ਤੇ ਚਮਕੌਰ ਗੜੀ ਦੀ ਅਖੀਰਲੀ ਸ਼ਹੀਦ ਹੈ ਬੀਬੀ ਹਰਸ਼ਰਨ ਕੌਰ, ਜਿਹੜੀ ਯੋਧਿਆਂ ਦਾ ਸੰਸਕਾਰ ਕਰਦੀ। ਜ਼ਾਲਮ ਉਹਨੂੰ ਚੁੱਕ ਕੇ ਅੱਗ ਦੇ ਵਿੱਚ ਸੁੱਟ ਦਿੰਦੇ। ਖੈਰ ਬਹੁਤ ਲੰਮੇਰਾ ਇਤਿਹਾਸ ਹੈ, ਘੰਟੇ ਅਵਧੀ ਇਤਿਹਾਸ ਗਾਇਆ ਜਾ ਸਕਦਾ, ਬੋਲਿਆ ਜਾ ਸਕਦਾ। ਪਰ ਮੈਂ ਜ਼ਿਕਰ ਕਰਾਂ ਉਹ ਰਾਤ ਜਦੋਂ ਕਲਗੀਧਰ ਦਾ ਜਾਮਾ ਲੀਰੋ ਲੀਰ ਸੀ, ਉਹਨਾਂ ਦੇ ਚਰਨਾਂ ਵਿੱਚ
ਕੰਡੇ ਵੱਜ ਵੱਜ ਕੇ ਖੂਨ ਵਗੀ ਜਾ ਰਿਹਾ ਸੀ। ਨਾ ਚਰਨਾਂ 'ਚ ਜੋੜਾ ਤੇ ਨਾ ਨੀਲਾ ਘੋੜਾ, ਨਾ ਹੱਥ ਤੇ ਬਾਜ, ਨਾ ਸੀਸ ਤੇ ਤਾਜ। ਮਾਛੀਵਾੜੇ ਦੇ ਜੰਗਲ 'ਚ ਪਹੁੰਚ ਕੇ ਕੰਡਿਆਂ ਦੀਆਂ ਸੇਜਾਂ ਉੱਤੇ ਸੌਂ ਗਿਆ। ਉਹ ਮਹਿਲਾਂ ਵਿੱਚ ਸੌਣ ਵਾਲਿਆ, ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆ ਗਈ? ਕਹਿੰਦੇ ਟਿੰਡ ਦਾ ਸਰਾਣਾ ਲਾ ਕੇ ਕੰਡਿਆਂ ਦੀਆਂ ਸੇਜਾਂ ਉੱਤੇ ਸੁੱਤਾ ਤੇ ਕੀ ਗਾਉਂਦਾ? ਆਓ ਸਾਰੇ ਗਾਈਏ ਜੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿੰਦੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ। ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਸਰਾਹੀ ਖੰਜਰ ਪਿਆਲਾ, ਸੂਲ ਸਰਾਹੀ ਖੰਜਰ ਪਿਆਲਾ, ਸੂਲ ਸਰਾਹੀ ਖੰਜਰ ਪਿਆਲਾ। ਬਿੰਗ ਕਸਾਈਆਂ ਦਾ, ਬਿੰਗ ਕਸਾਈਆਂ ਦਾ ਸੈਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਪੱਠ ਖੇੜਿਆਂ ਦਾ, ਹੋ ਪੱਠ ਖੇੜਿਆਂ ਦਾ, ਪੱਠ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ
बड़े जख्म थे उसके पांव पे कांटों के, लगता है असूलों पे चला होगा। संगत जी कलगीधर जी दी पवित्र कमाई का ध्यान धरो ते आखो सतनाम श्री वाहिगुरू। अज दे दीवाना अंदर इन्नियां को हाजरियां प्रवान करियो। कल नूं जगाधरी दी धरती ते हाजरी भरन वास्ते आवांगे ते परसों नूं तरावड़ी गुरुद्वारा सीसगंज साहब जिथे भाई देवा राम गुरु तेग बहादुर साहब जी दे आउण दियां अरदासां करदा सी, पर जदों बाबा जेता जी सीस लैके आए ना ते भुब्बा मार के रो पिया, सच्चे पातशाह जी मैं ते अरदासां करदा सी तुसी मेरे घर आओ, जे आए भी ते किस हालत दे विच आए। बहुत बैरागमई समा उत्थे बनदा है। उत्थे भी 23 दसंबर नूं हाजरी भरांगे, लाइव टैलीकास्ट होणगे। जिहड़े नहीं पहुंच सकदे ਉਹ ਲਾਈਵ ਟੈਲੀਕਾਸਟ ਜ਼ਰੂਰ ਵੇਖਿਓ। ਸਮੁੱਚੇ ਹੀ ਮੀਡੀਏ ਦਾ, ਸਾਊਂਡ ਵਾਲੇ ਵੀਰਾਂ ਦਾ, ਵੀਡੀਓ ਵਾਲੇ ਵੀਰਾਂ ਦਾ ਧੰਨਵਾਦ, ਕਿਉਂਕਿ ਵੀਰ ਬਰਿੰਦਰ ਸਿੰਘ ਜੀ ਸਾਰੀ ਉਹਨਾਂ ਦੀ ਟੀਮ ਬਹੁਤ ਵੱਡੇ ਕਾਰਜ ਕਰ ਰਹੀ ਆ। ਤੇ ਸਾਡੇ ਸਤਿਕਾਰਯੋਗ ਸਕੱਤਰ ਸਾਹਿਬ ਜਥੇਦਾਰ ਜੀ ਭਰਪੂਰ ਸਿੰਘ ਜੀ, ਇਹਨਾਂ ਦੇ ਬਹੁਤ ਵੱਡੇ ਉਦਮ ਨੇ, ਉਪਰਾਲੇ ਨੇ। ਹਰ ਸਟੇਜ ਤੇ ਵੱਡੀਆਂ ਜ਼ਿੰਮੇਵਾਰੀਆਂ, ਇਹ ਜ਼ਿੰਮੇਵਾਰੀਆਂ ਸਾਂਭਣੀਆਂ ਹਰ ਇੱਕ ਦੇ ਹਿੱਸੇ ਨਹੀਂ ਹੁੰਦੀਆਂ। ਇਹ ਮਹਾਰਾਜ ਸੇਵਾ ਆਪ ਲੈਂਦੇ ਨੇ, ਆਪ ਆਪਣੇ ਪਿਆਰਿਆਂ ਨੂੰ ਚੁਣਦੇ ਨੇ। ਮਹਾਰਾਜ ਮਿਹਰਾਂ ਕਰੇ ਇਦਾਂ ਹੀ ਚੜ੍ਹਦੀ ਕਲਾ 'ਚ ਸੇਵਾਵਾਂ ਨਿਭਾਉਂਦੇ ਰਹਿਣ। ਇਹਨਾਂ ਦੇ ਚਿਹਰੇ ਦੇ ਉੱਤੇ ਵੀ ਕਦੇ ਗਮੀ ਜਾਂ ਮੈਂ ਉਦਾਸੀ ਦਾ ਚਿੰਨ੍ਹ ਨਹੀਂ ਵੇਖਿਆ, ਚੜ੍ਹਦੀ ਕਲਾ ਹੀ ਵੇਖੀ ਆ, ਚੜ੍ਹਦੀ ਕਲਾ 'ਚ ਰਹਿੰਦੇ ਆ। ਮਹਾਰਾਜ ਮਿਹਰਾਂ ਕਰੇ। ਜਥੇਦਾਰ ਜੀ ਬਾਬਾ ਜੀ ਬਾਬਾ ਗੁਰਮੀਤ ਸਿੰਘ ਜੀ ਸਮੁੱਚੇ ਹੀ ਮਹਾਂਪੁਰਖ, ਕਾਰ ਸੇਵਾ ਵਾਲੇ ਮਹਾਂਪੁਰਖ, ਜਿਨ੍ਹਾਂ ਦੀਆਂ ਵੱਡੀਆਂ ਕਮਾਈਆਂ, ਸਾਰੇ ਮਹਾਂਪੁਰਖਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਕੁਟਾਨ ਕੁਟਾਨ ਸ਼ੁਕਰ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਗੁਰੂ ਕੇ ਵਜ਼ੀਰਾਂ ਦਾ, ਗੁਰੂ ਕੇ ਕੀਰਤਨੀਆਂ ਦਾ, ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਜਥੇ ਦਾ ਜਿੰਨਾ ਵੀ ਆਪਾਂ ਧੰਨਵਾਦ ਸ਼ੁਕਰੀਆ ਕਰ ਸਕੀਏ ਉਹ ਘੱਟ ਹੈ, ਕਿਉਂਕਿ ਜਿਹੜੇ ਸੂਰਮੇ ਹੁੰਦੇ ਆ ਨਾ ਉਹ ਥੋੜ੍ਹੇ ਹੁੰਦੇ ਆ। ਅੱਜ ਤੁਸੀਂ ਸਾਰੇ ਸੂਰਮਿਆਂ ਦੀ ਕਤਾਰ 'ਚ ਆ ਗਏ। ਮੈਂ ਬਾਬਾ ਜੀ ਨੂੰ ਬੇਨਤੀ ਕਰ ਰਿਹਾ ਸੀ ਕਿ ਬਾਬਾ ਜੀ ਤੁਸੀਂ ਨਿਭਾਤੀ ਜੋ ਕਹੀ ਸਟੇਜ 'ਤੇ ਉਹ ਨਿਭਾਤੀ। ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਜਗਤਾਰ ਸਿੰਘ ਜੀ, ਦੇਖੋ ਸਾਰਾ ਦਿਨ ਇਹਨਾਂ ਨੇ ਕੰਮ ਵੀ ਕਰਾਉਣੇ ਹੁੰਦੇ ਹੈ, ਨਾਮ ਵੀ ਜਪਾਉਣਾ ਹੁੰਦਾ, ਆਪਾਂ ਨੂੰ ਵੀ ਜਪਾ ਕੇ ਗਏ ਹੈ। ਪਰ ਆ ਬੈਠੇ ਆ ਚੌਂਕੜਾ ਮਾਰੀ ਨਾਲ ਹੀ ਸਾਡੇ ਮਾਲਕ ਸਿੰਘ ਜੀ ਬਹਾਵਦੀਨ ਜੀ। ਮੈਂ ਕਹਿੰਦਾ ਵੀ ਮੈਂ ਕੁਰਬਾਨ ਜਾਨਾ ਸਾਰੀਆਂ ਰੂਹਾਂ ਤੋਂ। ਬਾਬਾ ਗੁਰਪਾਲ ਸਿੰਘ ਜੀ ਅਤੇ ਸਾਡੇ ਮਾਨਯੋਗ ਸੰਤ ਬਾਬਾ ਗੁਰਮੀਤ ਸਿੰਘ ਤਲੋਕੇ ਵਾਲੇ ਜਿਹੜੇ ਹਰਿਆਣਾ ਕਮੇਟੀ ਦੇ ਮੀਤ ਪ੍ਰਧਾਨ ਨੇ, ਔਰ ਕਰਤੇ ਜਿਵੇਂ ਦੱਸਿਆ ਗੱਤਕਾ ਕੋਚ ਰੱਖ ਲਿਆ ਅਤੇ ਹੋਰ ਸਾਜ਼ ਵੀ ਲਿਆ ਕੇ ਬੱਚਿਆਂ ਨੂੰ ਇੱਥੇ ਆਪਾਂ ਸਿਖਲਾਈਆਂ ਦਿਆ ਕਰਾਂਗੇ। ਸੋ ਉਹਨਾਂ ਦੇ ਨਾਲ ਉਹਨਾਂ ਦੇ ਸੁਪਰਡੈਂਟ ਸਾਹਿਬ ਜਿਹੜੇ ਬੜੇ ਵਧੀਆ ਉੱਥੇ ਬਾਬਿਆਂ ਦੇ ਪ੍ਰੋਗਰਾਮਾਂ ਦੇ ਵਿੱਚ ਸਟੇਜ ਸੰਚਾਲਕ ਵੀ ਹੁੰਦੇ ਨੇ। ਅਤੇ ਮੈਂ ਸਮੁੱਚੀ ਜਿੰਨੀ ਇੱਥੇ ਸੰਗਤ ਆਈ ਹੈ, ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਹੁਣ 5 ਮਿੰਟ ਹੀ ਆਪਾਂ ਬੈਠ ਕੇ ਮਹਾਰਾਜ ਨੂੰ ਇਹ ਵਧਾਈ ਲੈ ਕੇ ਆਪਾਂ ਜਾਣਾ ਹੈ ਅਤੇ 5 ਮਿੰਟਾਂ 'ਚ ਹੀ ਆਨੰਦ ਸਾਹਿਬ ਹੋ ਜੂ। ਇੱਕ ਉਸ ਤੋਂ ਪਹਿਲਾਂ ਸਾਡੇ ਇਸੇ ਤੁਹਾਡੇ ਸ਼ਹਿਰ ਦੇ ਇੱਥੇ ਆਓ ਜੀ, ਇੱਥੇ ਇੱਧਰ ਆ ਜੀ। ਇੱਥੇ ਉਹਨਾਂ ਨੇ ਇੱਕ 2 ਮਿੰਟ ਦੀ ਇੱਕ ਕਵਿਤਾ ਲਿਖੀ ਹੈ, ਭਾਵਨਾ ਹੁੰਦੀ ਹੈ ਡੋਡੀ ਸਾਹਿਬ ਦੀ। ਦੇਖੋ ਜਿਵੇਂ ਤੁਸੀਂ ਸ਼ਰਧਾ ਨਾਲ ਬੈਠੇ ਹੋ, ਉਹ ਵਿਚਾਰੇ ਜਦੋਂ ਦੇ ਅਸੀਂ ਸਟੇਜ ਚਲਾ ਰਹੇ ਹਾਂ ਉਦੋਂ ਦੇ ਆ ਕੇ ਬੈਠੇ ਹੈ। ਇੱਥੇ ਪਈ ਹੈ ਤੁਹਾਡੀ, ਅਤੇ ਇਹਨਾਂ ਨੇ ਆਖਿਆ ਵੀ ਮੈਨੂੰ ਸਿਰਫ 2 ਮਿੰਟ ਲਈ ਇਹਨਾਂ ਦੀ ਭਾਵਨਾ ਹੈ। ਔਰ ਕਰੋ ਬਠਲਾ ਸਾਹਿਬ ਸ਼ੁਰੂ ਕਰੋ। ਹੈ ਨਹੀਂ ਜੀ ਇੱਥੇ ਵੀਰ ਜੀ, ਹੈਗੀ ਪੇਪਰ ਨਹੀਂ ਹੈਗਾ ਇੱਥੇ ਤੁਹਾਡੇ ਕੋਲ ਹੋਏਗਾ। ਦੇਖੋ ਦੇ ਦਿਓ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਕਮਾਈ ਕਰਦੇ ਨੇ ਕਿ ਸਾਡੇ ਪੁੱਤ ਰੋਟੀ ਖਾ ਸਕਣ, ਪਰ ਤੂੰ ਦਾਤਿਆ ਪੁੱਤ ਹੀ ਵਾਰ ਦਿੱਤੇ ਕਿ ਲੋਕ ਰੋਟੀ ਖਾ ਲੈਣ। ਵਾਹਿਗੁਰੂ। ਇੱਕ ਓਂਕਾਰ ਸਤਿਨਾਮ ਵਾਹਿਗੁਰੂ। ਬਾਜਾ ਵਾਲਾ ਪ੍ਰੀਤਮ ਮੇਰਾ, ਖੇਡਾਂ ਕਈ ਖਿਡਾਰ ਗਿਆ,
ਵਿੱਚ ਪਟਣਾ ਅਵਤਾਰ ਧਾਰ ਕੇ ਬੇੜਾ ਡੁੱਬਦੀ ਹਿੰਦਾ ਤਾਰ ਗਿਆ। ਬਾਜਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਖਿਡਾਰ ਗਿਆ। ਵਿੱਚ ਪਟਣਾ ਅਵਤਾਰ ਧਾਰ ਕੇ ਬੇੜਾ ਡੁੱਬਦੀ ਹਿੰਦਾ ਤਾਰ ਗਿਆ। ਭਾਰਤ ਦੇ ਅੰਬਰਾਂ ਦੇ ਵਿੱਚ ਉਹਦਾ ਬਾਜ ਉਡਾਰੀ ਮਾਰ ਗਿਆ। ਤਖਤੋਂ ਤਾਜਾਂ ਵਾਲਾ ਇੱਕ ਦਿਨ ਛੱਡ ਕੇ ਸੀ ਘਰ ਬਾਹਰ ਗਿਆ। ਭਾਰਤ ਦੇ ਅੰਬਰਾਂ ਵਿੱਚ ਉਹਦਾ ਬਾਜ ਉਡਾਰੀ ਮਾਰ ਗਿਆ। ਤਖਤਾਂ ਤਾਜਾਂ ਵਾਲਾ ਇੱਕ ਦਿਨ ਛੱਡ ਕੇ ਸੀ ਘਰ ਬਾਹਰ ਗਿਆ। ਸਰਸਾ ਕੰਡੇ ਖੇਰੂ ਖੇਰੂ ਹੋ ਉਸ ਦਾ ਪਰਿਵਾਰ ਗਿਆ। ਸਰਸਾ ਕੰਡੇ ਖੇਰੂ ਖੇਰੂ ਹੋ ਉਸ ਦਾ ਪਰਿਵਾਰ ਗਿਆ। ਫੁੱਲਾਂ ਤੋਂ ਵੀ ਕੋਮਲ ਬੱਚੇ ਨੀਹਾਂ ਵਿੱਚ ਖਿਲਾਰ ਗਿਆ। ਫੁੱਲਾਂ ਤੋਂ ਵੀ ਕੋਮਲ ਬੱਚੇ ਨੀਹਾਂ ਵਿੱਚ ਖਿਲਾਰ ਗਿਆ। ਜਿਹੜੇ ਰਾਹ ਅਜੀਤ ਗਿਆ ਸੀ, ਜਿਹੜੇ ਰਾਹ ਅਜੀਤ ਗਿਆ ਸੀ, ਉਸੇ ਰਾਹ ਜੁਝਾਰ ਗਿਆ। ਕੰਡੇ ਫੁੱਟੇ ਨੰਗੇ ਪੈਰੀ ਸ਼ਾਹ ਨੀਲੇ ਦਾ ਸਵਾਰ ਗਿਆ। ਕੰਡੇ ਫੁੱਟੇ ਨੰਗੇ ਪੈਰੀ ਸ਼ਾਹ ਨੀਲੇ ਦਾ ਸਵਾਰ ਗਿਆ। ਜਿੱਧਰ ਨੂੰ ਗਿਆ ਸੋ ਝੁਕਦਾ ਸਭ ਸੰਸਾਰ ਗਿਆ। ਜਿੱਧਰ ਨੂੰ ਵੀ ਗਿਆ ਸੋ ਝੁਕਦਾ ਸਭ ਸੰਸਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਬਾਠਲਾ ਜੀ ਦਾ ਬਹੁਤ ਬਹੁਤ ਧੰਨਵਾਦ। ਦੇਖੋ ਕਿੰਨੀ ਭਾਵਨਾ ਨਾਲ ਇਹਨਾਂ ਨੇ ਕਵਿਤਾ ਤਿਆਰ ਕੀਤੀ ਹੋਣੀ, ਲਿਖੀ ਹੋਣੀ, ਕਿੰਨੀ ਇੰਤਜ਼ਾਰ ਕੀਤੀ। ਸਤਿ ਸ੍ਰੀ ਅਕਾਲ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ। ਮੈਂ ਹੁਣ ਸਾਰੀ ਸੰਗਤ ਦਾ ਲਾਸਟ ਤੇ ਧੰਨਵਾਦ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ। ਬਾਬਾ ਸਾਡੇ ਗੁਰਮੀਤ ਸਿੰਘ ਜੀ ਜਿਹੜੇ ਸਾਡੇ ਪ੍ਰਧਾਨ ਨੇ। ਦੇਖੋ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਸਰਦਾਰ ਜਥੇਦਾਰ ਭੁਪਿੰਦਰ ਸਿੰਘ ਜੀ ਅਸੰਧ ਵਾਲੇ ਜਿਹੜੇ ਹੁਣ ਪ੍ਰਧਾਨਗੀ ਕਰ ਰਹੇ ਨੇ, ਉਹਨਾਂ ਦੇ ਨਾਲ ਬਾਬਾ ਜੀ ਮੀਤ ਪ੍ਰਧਾਨ ਨੇ ਹਰਿਆਣਾ ਕਮੇਟੀ ਦੇ, ਔਰ ਨਾਲ ਹੀ ਚੇਅਰਮੈਨ ਨੇ ਆਪਣਾ ਧਾਰਮਿਕ ਕੰਮਾਂ ਦੇ ਸਾਰੇ ਸਾਨੂੰ ਸਾਰੀ ਗਾਈਡਲਾਈਨ ਇਹਨਾਂ ਨੇ ਦਿੱਤੀ ਹੈ। ਨਾਲ ਸਾਡੇ ਰਮਨੀਕ ਸਿੰਘ ਜੀ ਮਾਨ, ਸਰਦਾਰ ਮੋਹਨਜੀਤ ਸਿੰਘ ਜੀ ਜਿਹੜੇ ਪਾਣੀਪਤ ਤੋਂ ਕੱਲ੍ਹ ਵੱਡਾ ਪ੍ਰੋਗਰਾਮ ਕਰਾਇਆ ਉਹਨਾਂ ਨੇ, ਔਰ ਅੱਜ ਵੀ ਲਾਈਵ ਤੇ ਦੇਖ ਦੱਸ ਰਹੇ ਸੀ ਕਿ ਤੁਹਾਡੇ ਵੀ ਰੌਣਕਾਂ ਲੱਗੀਆਂ ਹੋਈਆਂ ਹਨ। ਇਸੇ ਤਰ੍ਹਾਂ ਸਾਡੇ ਮਾਨਯੋਗ ਮੈਂਬਰ ਸਾਹਿਬਾਨ ਬਿੰਦਰ ਸਿੰਘ ਤੇ ਨਾਲ ਗੁਰਬਖਸ਼ ਸਿੰਘ ਜੀ, ਗੱਲ ਕੀ ਸਮੁੱਚੀ ਸਾਡੀ ਕਮੇਟੀ ਦੇ ਮੈਂਬਰ ਧੰਨਤਾ ਦੇ ਯੋਗ ਨੇ। ਸੋ ਇਸੇ ਤਰ੍ਹਾਂ ਜਿਵੇਂ ਬਾਬਾ ਜੀ ਨੇ ਵਿਸ਼ਵਾਸ ਦਵਾਇਆ, ਗਾਂ ਨੂੰ ਵੀ ਇਸ ਤਰ੍ਹਾਂ ਪ੍ਰੋਗਰਾਮ ਆਉਂਦੇ ਰਹਿਣਗੇ। ਅਤੇ ਇੱਕ ਇਹ ਜ਼ਰੂਰ ਹੈ ਭਈ 31 ਦਸੰਬਰ ਨੂੰ ਜੋ ਇੱਥੇ ਪ੍ਰੋਗਰਾਮ ਹੋਣ ਜਾ ਰਿਹਾ ਇਸ ਸਾਲ ਦੀ ਤਰ੍ਹਾਂ, ਉਹ ਵੀ ਸਾਡੇ ਵੀਰ ਵੱਲੋਂ ਜੋ ਕਰਵਾਏ ਜਾ ਰਹੇ ਨੇ, ਉਹ 'ਚ ਵੀ ਆਪਾਂ ਨੇ ਆਉਣਾ। ਆਨੰਦ ਸਾਹਿਬ ਦਾ ਪਾਠ ਹੋਵੇਗਾ, ਫਿਰ ਉਪਰੰਤ ਅਰਦਾਸ ਹੋਵੇਗੀ। ਮਹਾਰਾਜ ਆਪਣੇ ਸੁੱਖ ਆਸਣ 'ਤੇ ਬਿਰਾਜਮਾਨ ਹੋਣਗੇ ਅਤੇ ਆਪਾਂ ਖੁਸ਼ੀਆਂ ਲਵਾਂਗੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।